उम्र घट है पर तजर्बे कई लै लेने जिंदगी दे विच बहुत वड्डे वड्डे आगुआं दे नाल बैणी उठनी ते नाल दी नाल मुकाबले भी होए ने। ठीक है गल के छोटी उम्र च काफ़ी कुछ मैं देखा है क्योंकि मेरे जिहड़ी बजुर्ग सीगे सरदार करतार सिंह पाड़ा दादा जी सीगे मेरे जी उन्हां जिले दे विच सब तो वह जेलां कट्टियां होईयां बेसिकली अकाली दल सीगे अकाली दल बादल दे विच जी। चलो मैं हुण नां नहीं लैणा कि कई चलदा रहिंदा पार्टियां च कई लीडरां ने विच पै के इन्हां दा नां कटाता रात रात रातों रात असीं सवेरे 9 सैक्टर वाली कोठी उन्हां दी गए हाँ तो जांदियां नूं सुखबीर बादल जी वड्डे बाल साहब उन्हां दी अखां नहीं मिलियां साडे नाल। 2009 जिहड़ा वो दो साल का टन्योर सीगा ना दैट वॉज वेरी मतलब यू कैन से के उस तो औखा समा साडे परिवार लई शायद कदे ना मतलब अनफॉर्चुनेट के मेरे सारे ब्रदर्स ते मेरे ते मेरे फैमिली मैंबर्स ते चाचा जी ताया जी उन्हां दे बच्चियां ते मेरे जिहड़े नाल तुरदे सी उन्हां ते परचे होने एफ आई आर मान लिया जावे भी वो भी कहते नहीं होंगे कि पोलीटिकल कतल करने वाली गल आम तौर पर शब्द वरत ले जाते हाँ पोलीटिकल कतल करना चाहते थे कि परिवार कदे भी जदों कि राइज किया तो इन्हों दोबारा नपना औखा हो जाऊगा क्योंकि असं लोगों च रहने वाले बंदे हैं। कैप्टन अमरिंदर सिंह जी का भी फोन प्रताप बाजवा जी का भी टैलीफोन भी जे तुम साढ़े नाल लड़ो तो फिर मैं जितदा फिर भी मेरा परिवार नहीं सी मनता मैं आई वॉज द ओनली वन कि जिन्हें स्टैंड लिया कि मैं पार्टी छड के कांग्रेस ज्वाइन कर एक अनसैसरी घर सुते पे सवेरे कहना जी परचा हो गया थोड़े तो मैं क्या जी मैं अखी देख के नहीं घर बह सकता। किस किस तरीके के परचे किए गए उस वे परचे तो मतलब 307 452 354 जनानी के कपड़े पाड़े चैनी चोरी का मेरे ब्रदर छोटे ते अच्छा मतलब मैं हूँ कई यहोजे मैं दस नहीं सकता। रंधावा साहब त्रिपत बाजवा जी मैडम अरना चौधरी जी ईवन कैप्टन संदीप संधु कैप्टन अमरिंदर सिंह ये सारे मेरे साढ़े परिवार के गेंद सीगे सब तो पहला डांगा मैं खाणी सर थाणियां दे विच मेरी फोटो देख सकते उत्थे ना देख सकते कोई इहो जिहा थाणा नहीं दिल्ली या चंडीगढ़ जिथे साढ़े तिना भरावां की फोटो ना हो मतलब 5 मिनट वास्ते मेरा फैसला सीगा उस दिन कि जे टिकट मिल गई वैल एंड गुड नहीं जिन्हों भी मिलेगी मैं मदद करके राजनीति छड़ देनी। राजनीति दे विच मेरा टर्निंग पॉइंट यह है कि साढ़े तो एफ आई आर हुई है मैं तां राजनीति च आया अदरवाइज आई एम नॉट ए पॉलिटिशियन। लीडर दे नाल बहुत सारे शब्द जुड़ गए ठग जुड़ गया चोर जुड़ गया मौका प्रस्त हो गया जां दगेबाज हो गया जां कहिंदे कि जुबान दे नहीं पक्के हुंदे बहुत सारे शब्द जुड़ गए चाहे वो तुसीं अज भगवंत मान जी ते कटाक्ष करदे हो चाहे दूजे पार्टियां वाले ने हायर किए कैप्टन अमरिंदर ते करदे हो चाहे प्रकाश सिंह बादल ते मैं कई प्रकाश सिंह बादल सुखबीर बादल जी उन्हां दे मैसेज ते देखदा जिहड़ा जो चलदा आ बड़ा अपसैट करदा उह चीज़ां यार किसी की फैमिली बारे ना इदां लिखो पार्टियां बाहरों बंदे हायर करदियां ने आई टी सैक्टर दे विच उहदा एक प्रोपर सैटअप हर पार्टी ने रख्या हुंदा और उन्होंने एको ही काम होंगे कि जदों कोई विरोधी पोस्ट पाँगा धड़ा धड़ गलत कमेंट करो आम तौर पर समझ लिया जाता ना कि पॉलिटिशियन की जिंदगी बड़ी आसान है भी पैसा गड्डिया शोहरत बहुत कुछ हैगा इन्हों को पर मैं लगता कि सब तो व्डा यही है कि असी अपने परिवार लिए जो समा कटना होंगे वो शायद वह नहीं निकल पाता उस तरीके थोड़े परिवार के भी यही गिला रहा रात घर आया आन के मदर के पैरी हाथ लाया केंद्र तेन MLA कादा बना लिया तेरा तो मैं मूँह हफ्ते दह दिन बाद देख दी परिवार ध्यान बढ़ती है जिम्मे जिक्र किया कि भरा की नौकरी गई जी होर भी परचे हुए उस वेले जहन के चलता होंगे किसी परचे करके थ्रैट करके जी इदा ही लीडर बनते हो तो जेडे असामा बिन लदेन वाले तो जेडे आ गैंगस्टर फिर तो ये लीडर बन जाए जे थ्रैट किया ही बनना किसी के परचे करना किसी गुंडागर्दी करके बनना ये कदे भी नहीं हो सकता। आइडियोलॉजी कितने रह जाती है सियासतदान की सब तो वड्डा सवाल है कि अज इस पार्टी से यदि बल्ले बल्ले कल उस पार्टी से वो बल्ले बल्ले करना अपना फिर आइडियोलॉजी तो रही नहीं जो किसी पार्टी जाते हो डाउनफॉल च होदू जाओ तो थोड़े तो एक प्रैशर हो एक रीज़न करके पर्टिकुलर रीज़न करके जाओ तो वह तो असं मजबूरन गए अदरवाइज मैं कदे भी अकाली दल नहीं छड़ता असं क्या ठीक है अकाली रह के खत्म तो राजनीति छड़ी क्योंकि 7 तो 12 तो 17 तक तो फिर अकाली सी अकाली गवर्नमेंट सी बिल्कुल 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 असं ठीक सी मैंने सूँ यह भी कहा सुखबीर ने
कि तैनू स्टेट मिनिस्टर का अहुदा देना है तो तैनू यूथ का प्लैनिंग बोर्ड का चेयरमैन या वट एवर, पर जो परचे हो गए फिर ये चीज़ा छोटिया हो जाए। पॉलिटिशियन कहते कि जो पॉलिटिशियन बन जाते जो नहीं होंगे उदो पैसा इन्ना नहीं होंगे, पर जो पॉलिटिशियन बन जाते फिर कोठिया गड्डिया कारा बहुत कुछ आ जाता है। राज कितों सच्चे पातशाह की इन्नी कृपा सी कि साढ़े को पहला भी चलो रब की कृपा, हनुमान चौंक च मेरिया बिल्डिंगा ने बैंक किराए पर ने, अच्छा लागे सेल न किराए पर दिखाई हुई व्डिया बिल्डिंगा जिड़िया जो अभी जमे नहीं उदू तो। रही गल कि बनया कितों, वो मेरी वाइफ लख रुपया तनखा लेंगे टीचर, छोटा ब्रदर वो वाइफ टीचर आ लख रुपया तनखा वो लै रहे, फादर साहब पेंशन लै रहे, मैनू भी कोई डेढ़ दो लख आ। फिर मेरी बिल्डिंग आ मेरे घर के पिछे ही ट्रेंड में दिती हुई, तो पौने एक चार लख रुपया महीना किराया वह आता और दो ढाई लख मेरी हनुमान चौंक वाली बिल्डिंग का आता। फिर उस तो बाद शहर के शॉप्स ने उन्हों का आता, गडाउन ने उन्हों का आता, बिल्कुल मतलब कोई पेट्रोल पंप आ मेरा उतों भी डेढ़ दो लख रुपया महीना आता। बहुत वधिया किया जिहड़ी अपने बेटे नूं मैं ये एम ए दी सिप देती है ना, बहुत वधिया किया कि लोग जो चेयर मिल जाती है ना फिर अपने बेटे नूं देने भी कई इतराज करते। जो असीं कांग्रेस ज्वाइन की है थोड़े दिन ही अजे ज्वाइन किए हुए थे, उस तो बाद यूथ कांग्रेस की इलैक्शन आ गई, तो उदों मैं इन्ना स्ट्रगल किया कि मैं घर घर पिंड पिंड फार्म ਕਰਨ ਜਾਣਾ ਜੀ, ਫੋਟੋਸਟੇਟ ਮਸ਼ੀਨ ਵੀ ਕੋਲ ਹੋਣੀ। ਉਹ ਦਿਨਾਂ ਦੇ ਵਿੱਚ ਇੱਥੋਂ ਅਕਾਲੀ ਦਲ ਦੀ ਦੁਬਾਰਾ ਸਰਕਾਰ ਰਿਪੀਟ ਹੋਈ ਜੀ, ਲੋਕਾਂ 'ਚ ਸਹਿਮ ਦਾ ਮਾਹੌਲ ਸੀ। ਗੱਲ ਇਹ ਸੀਗੀ ਕਿ ਮੈਂ ਔਨ ਜੋਬ ਸੀਗਾ ਬੈਂਕ ਦੇ ਵਿੱਚ, ਬੈਂਕ ਦੇ ਵਿੱਚ ਈਵਨ ਕੈਮਰਾਜ਼ ਲੱਗੇ ਹੋਏ ਸੀਗੇ, ਮੈਂ ਕੈਮਰਾਜ਼ ਦੇ ਫਰੰਟ 'ਚ ਉੱਥੇ ਬੈਠਾ ਹੋਇਆ ਸੀਗਾ, ਲੇਕਿਨ ਮੈਨੂੰ ਸ਼ਾਮ ਨੂੰ ਪਤਾ ਲੱਗਿਆ ਕਿ ਐਫ ਆਈ ਆਰ ਮੇਰਾ ਨਾਮ ਆ। ਮਤਲਬ ਇੰਨਾ ਧੱਕਾ ਸਾਡੇ ਨਾਲ ਹੁੰਦਾ ਰਿਹਾ। ਇੱਕੋ ਗੱਡੀ ਦੇ ਵਿੱਚ ਸਵਾਰ ਆ ਸਾਰੇ ਔਰ ਸਾਨੂੰ ਖੁਸ਼ੀ ਆ ਕਿ ਉੱਥੇ ਡਰਾਈਵਿੰਗ ਸੀਟ 'ਤੇ ਸਾਡੇ ਵੱਡੇ ਬ੍ਰਦਰ ਬੈਠੇ ਹੋਏ ਨੇ, ਅਤੇ ਜਿੱਥੇ ਉਹ ਗੱਡੀ ਮੰਜ਼ਿਲ 'ਤੇ ਪਹੁੰਚੇਗੀ ਅਸੀਂ ਸਾਰਿਆਂ ਨੇ ਪਹੁੰਚ ਜਾਣਾ, ਬਾਰੀਆਂ ਖੋਲ੍ਹ ਕੇ ਇਕੱਠੇ ਉਤਰਾਂਗੇ, ਜਿਸ ਮੰਜ਼ਿਲ 'ਤੇ ਉਤਰਾਂਗੇ ਐਸਾ ਕੋਈ ਨਹੀਂ ਆ ਕਿ ਡਰਾਈਵਿੰਗ ਸੀਟ 'ਤੇ ਮੈਂ ਹੋਣਾ ਚਾਹੀਦਾ ਜਾਂ ਛੋਟਾ ਹੋਣਾ ਚਾਹੀਦਾ। ਤਿੰਨ ਕੋਠੀਆਂ ਤਿੰਨ ਭਰਾ ਪਾ ਲਓ, ਅਸੀਂ ਤਿੰਨੇ ਬਹਿ ਗਏ, ਤਿੰਨੇ ਆਪਦੀ ਵਾਈਫ ਵੀ ਬਹਿ ਗਈਆਂ, ਮੈਂ ਵੱਡਾ ਸੀਗਾ, ਅਸੀਂ ਫੈਸਲਾ ਕੀਤਾ ਮੈਂ ਕਿਹਾ ਆਪਾਂ ਤਿੰਨਾਂ ਨੇ ਇਕੱਠੇ ਰਹਿਣਾ, ਤੁਸੀਂ ਜੇ ਤੁਹਾਡੇ 'ਚ ਜੇ ਕੋਈ ਵੱਖ ਕਹਿੰਦੀ ਵੀ ਨਹੀਂ ਵੱਖਰੀ ਕੋਠੀ ਪਾਉਣੀ ਆ ਤਾਂ ਤੁਸੀਂ ਤਿੰਨੋਂ ਵੱਖ ਹੋ ਜਾਓ, ਅਸੀਂ ਇਕੱਠੇ ਰਹਿਣਾ। ਅਸੀਂ ਉਹ ਘਰੇ ਉਹ ਕਹਿੰਦੇ ਜਿੱਥੇ ਤੁਸੀਂ ਅਸੀਂ ਉੱਥੇ ਰਹਿਣਾ, ਅਸੀਂ ਵੱਖ ਕਿਉਂ ਜਾਣਾ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਪੋਗਲ ਪ੍ਰੋਗਰਾਮ ਸਫ਼ਰ ਜ਼ਿੰਦਗੀ ਲੈ ਕੇ ਹਾਜ਼ਰ ਹਾਂ। ਦੋਸਤੋ, ਅੱਜ ਇੱਕ ਅਜਿਹੇ ਵਿਅਕਤੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣੀ ਹੈ ਜਿਹਨੇ ਬਹੁਤ ਘੱਟ ਉਮਰ ਦੇ ਵਿੱਚ ਆਪਣੇ ਆਪ ਨੂੰ ਸਾਬਤ ਕਰਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਕੇ ਆਪਣਾ ਲੋਹਾ ਮਨਵਾਇਆ। ਸਾਡੇ ਨਾਲ ਬਰਿੰਦਰਮੀਤ ਸਿੰਘ ਪਾੜਾ ਹੋਣਗੇ, MLA ਨੇ ਗੁਰਦਾਸਪੁਰ ਤੋਂ, ਅਤੇ ਕਿਸ ਤਰੀਕੇ ਨਾਲ ਚੋਣ ਅਖਾੜੇ ਦੇ ਵਿੱਚ ਉਤਰੇ, ਕਿਸ ਤਰੀਕੇ ਦਾ ਜ਼ਿੰਦਗੀ ਦਾ ਹੁਣ ਤੱਕ ਦਾ ਤਜ਼ਰਬਾ ਰਿਹਾ, ਕਿਉਂਕਿ ਉਮਰ ਘੱਟ ਹੈ ਪਰ ਤਜ਼ਰਬੇ ਕਈ ਲੈ ਲੈਂਦੇ ਨੇ ਜ਼ਿੰਦਗੀ ਦੇ ਵਿੱਚ, ਬਹੁਤ ਵੱਡੇ ਵੱਡੇ ਆਗੂਆਂ ਦੇ ਨਾਲ ਬਹਿਣੀ ਉੱਠਣੀ ਅਤੇ ਨਾਲ ਦੀ ਨਾਲ ਮੁਕਾਬਲੇ ਵੀ ਹੋਏ ਨੇ, ਤਾਂ ਕਿਸ ਤਰੀਕੇ ਦਾ ਇਹ ਸਫ਼ਰ ਹੁਣ ਤੱਕ ਦਾ ਰਿਹਾ, ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪਾੜਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਗੁਰਦਾਸਪੁਰ ਆਉਣ 'ਤੇ ਬਹੁਤ ਬਹੁਤ ਸਵਾਗਤ ਜੀ। ਪਾੜਾ ਸਾਹਿਬ, ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਕਿ ਸਫ਼ਰ ਬੇਸ਼ੱਕ ਹਲੇ ਬਹੁਤ ਕੁਝ ਦੇਖਣਾ, ਹਲੇ ਬਹੁਤ ਸ਼ੁਰੂਆਤੀ ਪੋਲੀਟਿਕਸ ਦੇ ਵਿੱਚ ਅਸੀਂ ਕਹਿੰਦੇ ਕਿ ਬਹੁਤ ਘੱਟ ਸਮਾਂ ਆ, ਪਰ ਮੈਨੂੰ ਲੱਗਦਾ ਕਿ ਤਜ਼ਰਬੇ ਬਹੁਤ ਜ਼ਿਆਦਾ ਹੋ ਗਏ। ਇਹ ਹੁਣ ਤੱਕ ਦਾ ਸਫ਼ਰ, ਦੋ ਵਾਰ ਦੀ MLA ਦੀ ਚੋਣ, ਇਹ ਕਿਸ ਤਰੀਕੇ ਦਾ ਸਫ਼ਰ ਰਿਹਾ ਹੁਣ ਤੱਕ ਦਾ? ਦੇਖੋ, ਇਹ ਠੀਕ ਆ ਗੱਲ ਕਿ ਛੋਟੀ ਉਮਰ 'ਚ ਕਾਫੀ ਕੁਛ ਮੈਂ ਦੇਖਿਆ ਆ, ਕਿਉਂਕਿ ਮੇਰੇ ਜਿਹੜੀ ਬਜ਼ੁਰਗ ਸੀਗੇ ਸਰਦਾਰ ਕਰਤਾਰ ਸਿੰਘ ਪਾੜਾ, ਦਾਦਾ ਜੀ ਸੀਗੇ ਮੇਰੇ ਜੀ, ਉਹਨਾਂ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਜੇਲ੍ਹਾਂ ਕੱਟੀਆਂ ਹੋਈਆਂ ਬੇਸਿਕਲੀ, ਉਹ ਅਕਾਲੀ ਦਲ ਸੀਗੇ, ਅਕਾਲੀ ਦਲ ਬਾਦਲ ਦੇ ਵਿੱਚ ਜੀ, ਔਰ ਉਹਨਾਂ ਨੇ ਬਹੁਤ ਜੇਲ੍ਹਾਂ ਵੀ ਕੱਟੀਆਂ, ਅਤੇ ਉਹਨਾਂ ਤੋਂ ਛੋਟੇ ਜਿਹੜੇ ਸੀਗੇ ਸਰਦਾਰ ਨਰਿੰਦਰ ਸਿੰਘ ਜੀ, ਮੇਰੇ ਦਾਦਾ ਜੀ ਤੋਂ ਛੋਟੇ, ਉਹ SGPC ਮੈਂਬਰ ਰਹੇ ਨੇ ਔਰ ਉਹਨਾਂ ਨੇ ਵੀ ਨਾਲ ਜੇਲ੍ਹਾਂ ਕੱਟੀਆਂ ਨੇ ਜੀ, ਔਰ ਉਹ ਦੇਖਦੇ ਦੇਖਦੇ ਜਦੋਂ ਉਹਨਾਂ ਦਾ ਸਫ਼ਰ ਦੇਖਿਆ, ਜਿਵੇਂ ਉਹਨਾਂ ਨੇ ਮਤਲਬ ਜਦੋਂ MLA ਸੀਗੇ, ਹੀ ਵਾਜ਼ ਇਲੈਕਟਡ ਇਨ 97, ਉਸ ਤੋਂ ਪਹਿਲਾਂ ਵੀ ਦੋ ਇਲੈਕਸ਼ਨਾਂ ਲੜੀਆਂ ਉਹਨਾਂ, ਔਰ ਉਹਨਾਂ ਦਾ ਇੱਕ ਬੜਾ ਸਾਦਗੀ ਵਾਲਾ ਜੀਵਨ ਸੀਗਾ। ਜਦੋਂ 97-2002 'ਚ MLA ਸੀਗੇ, ਅਤੇ ਉਸ ਵੇਲੇ ਵੀ ਨਾ ਉਹਨਾਂ ਨੇ ਸਵੇਰੇ ਉਹਨਾਂ ਨੂੰ ਸਾਰੀ ਗੁਰਬਾਣੀ ਕੰਠ ਸੀਗੀ,
और वह सवेरे 2 बजे उठ जाना, 1 बजे उठ जाना, फिर उन्हें सौना नहीं, रजाई की बुकल मार के सारा दिन रात दिने गड्डी कोई उदा च गाना नहीं ला सकता। जे इतों गुर चंडीगढ़ में जाना तो उन्होंने पाठ करते जाना, तो उन्हों का डेली रूटीन सीगा कि सवेरे उन्होंने 13-14 किलोमीटर सैर करनी जी। और जो गुरदासपुर ने सिंह सभा गुरद्वारा जेल रोड से फिर उन्होंने सैर करके 1 घंटा उत्थे आके पाठ करना, नाल दी नाल कीर्तन सरवण करना, तो उत्थे जोड़े पालच करने जो MLA सीगे। वो रूटीन नहीं उन्हें कदे तोड़िया। और जे चंडीगढ़ आते सुखना लेक तो उन्होंने पूरा राउंड तुहानू पता किड्डा वड्डा वो राउंड ला के फिर उन्हें आना फिर गुरद्वारा साहब जाना, मतलब रूटीन नहीं सी टुटता उन्हों का। जे रात 1 बजे कितों आए आ तो आंदे नहा धो के बुकल मार के फिर पाठ शुरू हो जाना। सो ये जदों इस तरह उन्होंने छोटे सरदार नरेंद्र सिंह जी सीगे वो तो किसी हद का खांदे भी नहीं सीगे, इन्ने कट्टर सीगे। तो ये जिंदगी दे सफर दे विच मैं घर च सब तो वड्डा पोतरा, उन्हों का ग्रैंडसन सब तो वड्डा सीगा, तो मेरे फादर साहब ताया जी चाचा जी वो सारे उदों जो दादा जी सी 97 दे विच नाल साथ देंदे रहे, असी छोटे सीगे उदों। बट किते ना किते जो परिवार दे विच एक चंगा देखण नूं मिले फिर वो अगे ट्रैवल करदा, तुहाडी आपणे आप ही आ जांदा, अगली जनरेशन च ट्रैवल करदियां ने वो चीज़ां जी जी। सो उस तों बाद अनफॉर्चुनेटली दादा जी दे ब्रेन हैमरेज हो गई 2002 3 च जी, ते 6 च उन्हां दी डैथ हो गई। और फिर उस तो बाद घर असी फैसला किया कि बड़ी स्ट्रगल करके एक राजनीतिक सफर उन्होंने बनाया, अपना नाम बनाया, तो सानू सारिया नू उन्हां दी जिहड़ी लैगेसी अगे लैके जानी चाहिए है सेवा वाली जी। तो घर ताया जी चाचा जी फादर साहब मेरे फुफड़ जी दोनों सारे बह के फैसला किया कि मेरे फादर साहब वालों भी ये इंट्रस्ट काफ़ी रखते और बड़े जशीले और बड़े मेहनती ने, तो इन्हों अगे लाता। और उस तो बाद 2007 दे विच फादर साहब की टिकट फाइनल हो गई सी अकाली दल बादल च। अच्छा जी। और लिस्ट दे विच नाम ही पै गया इन्हां दा, 12वें नंबर ते नाम सी, 26 बंदियां दी लिस्ट सीगी जी। जदों पता लग्गिया कि असीं सवेरे वधाई देण चले तो सानूं इह पता लग्गिया कि चलो मैं हुण नाम नहीं लैणा, भी कई चलदा रहिंदा पार्टियां च, कई लीडरां ने विच पै के इन्हां दा नाम कटाता रात रात रातों रात रातों रात। असीं सवेरे 9 सैक्टर वाली कोठी उन्हां दी गए हाँ, तो जांदियां नूं सुखबीर बादल जी वड्डे बाल साहब उन्हां दी अखां नहीं मिलियां साडे नाल। अच्छा। बिल्कुल अखां अंदर बाहर निकलदिआं निकलदे अंदर दौड़ गए भी कि इन्हां नूं फेस किवें करांगे, क्योंकि असीं बहुत स्ट्रगल कीती सी उन्हां दे नाल। और उत्थे फिर मैनूं जिहड़े मेरा शुभ चिंतक सी उन्हां दा कोई फैमिली मैंबर, उन्हां ने मैनूं दस्सिया कि पाड़ा साहब इते रात दा फेर फिर हो गया। अच्छा। असीं कहा जी माड़ी नाल गए सीगे, मैं नाल सीगा, तो मैं कहा जी माड़ी गल आ, 9 सैक्टर वाली कोठी च असी जिनी देर बाहर खड़े रहे सुखबीर सिंह बादल साहब बाहर नहीं निकले। और फिर चलो असी की करना, जो फैसला ही हो गया फिर असी घर आ गए वापस, नाल बंदे सी गड्डियां गई सी, जो घर आए उदों भी फादर साहब के अगेंस्ट 8-9-10 जाने सीगे ते इकल्ले सी एक बने जी, फिर भी टिकट लै गए सी। पर जो वापस आए तो बड़ा मन नूं सीगा, तो एक अकाली दल का जिहड़ा वो पिछों पिछोकड़ सीगा, असी ये घर फैसला किया कि पार्टी नहीं छड़नी और पार्टी च रहांगे जी। जे किस्मत च कोई चीज़ नहीं हैगी तो बंदे नूं समझ जाना चाहिए भी ठीक आ, जो असी जिन्ना भी जोर लाउणा सी, जिन्ना पैसा खर्च करना सी, जिन्ना टाइम वेस्ट करना सी हो गया। बट उस तो बाद जदों घर आए तो फैसला असी घर बह गए आराम नाल, फिर इलैक्शन दे दौरान जिहड़े कांग्रेस चों ये अपने बाबे अली साहब गए इधर अकाली दल, इन्हां नूं टिकट मिल गई सी उदों, ते उदों ये आए साडे कोल साडे घरे जी। ते चलो किसे बारे आपां कोई गल नहीं करदे, जो हालात सी उहदे मुताबक असीं आपदे घरे बैठे रहे। फिर 2 साल पार्टी च रहे, पार्टी नहीं छड्डी, अकाली दल च ही रहे। इन 2009 जिहड़ा वो 2 साल दा टेन्योर सीगा ना, दैट वॉज वैरी, मतलब यू कैन से कि उस तो औखा समा साढ़े परिवार लिए शायद कदे ना क्रूशियल समा मान सकते हैं भी जिहदे विच बड़ा निगार देख लिया सी। यू कैनोट से क्रूशियल, मतलब इट वॉज वैरी, मतलब अनफॉर्चुनेट कि मेरे सारे ब्रदरस ते मेरे ते मेरे फैमिली मैंबरस ते चाचा जी ताया जी उन्हां दे बच्चियां ते मेरे जिहड़े नाल तुरदे सी उन्हां ते परचे होने FIRs, और यू कैन इमेजिन कि किन्नी क FIRs होईआं होणगीआं और किस तरह दीआं होईआं होणगीआं। उस तो बाद असी 2009 दे विच ना ये फैसला किया कि असी राजनीति करनी। मान लिया जाए भी वह भी
ਕਹਿੰਦੇ ਨਹੀਂ ਹੁੰਦੇ ਕਿ ਪੋਲੀਟੀਕਲ ਕਤਲ ਕਰਨ ਵਾਲੀ ਗੱਲ, ਆਮ ਤੌਰ ਤੇ ਸ਼ਬਦ ਵਰਤ ਲਿਆ ਜਾਂਦਾ ਕਿ ਪੋਲੀਟੀਕਲ ਕਤਲ ਕਰਨਾ ਚਾਹੁੰਦੇ ਸੀਗੇ ਕਿ ਇਹ ਪਰਿਵਾਰ ਕਦੇ ਵੀ ਜਦੋਂ ਕਿਤੇ ਰਾਈਜ਼ ਕੀਤਾ ਤੇ ਇਹਨਾਂ ਨੂੰ ਦੁਬਾਰਾ ਨੱਪਣਾ ਔਖਾ ਹੋ ਜਾਊਗਾ, ਕਿਉਂਕਿ ਅਸੀਂ ਲੋਕਾਂ 'ਚ ਰਹਿਣ ਵਾਲੇ ਬੰਦੇ ਹਾਂ ਤੇ ਓਬਵੀਅਸਲੀ ਜਿਹੜਾ ਵਿਰੋਧੀ ਹੁੰਦਾ ਉਹਨੂੰ ਡਰ ਉਹਦੇ ਤੋਂ ਹੀ ਹੁੰਦਾ, ਭਾਵੇਂ ਉਹ ਲੀਡਰ ਬਣਿਆ ਹੋਵੇ ਚਾਹੇ ਨਾ ਬਣਿਆ ਹੋਵੇ। ਚਲੋ ਅਸੀਂ ਆਪਦੇ ਘਰ ਫੈਸਲਾ ਕੀਤਾ ਵੀ ਰਾਜਨੀਤੀ ਨਹੀਂ ਕਰਨੀ, ਛੱਡੋ ਪਰੇ ਕੀ ਰੱਖਿਆ। ਪਰ ਜਦੋਂ ਅਸੀਂ 2 ਸਾਲ ਇਹ ਰੱਖਿਆ ਵੀ ਰਾਜਨੀਤੀ ਅਸੀਂ ਘਰੇ ਆਪਦਾ ਕਾਰੋਬਾਰ, ਪਰਮਾਤਮਾ ਦੀ ਕਿਰਪਾ ਆ, ਤੇ ਫਾਦਰ ਸਾਹਿਬ ਉਦੋਂ ਜੋਬ ਕਰਦੇ ਸੀਗੇ ਰਣਜੀਤ ਸਾਗਰ ਡੈਮ ਤੇ। ਅੱਛਾ ਜੀ। ਹੀ ਵਾਜ਼ ਰਿਟਾਇਰਡ ਇਨ 2013। ਓਕੇ। ਤੇ ਨਾਲ ਦੀ ਨਾਲ ਉਹ ਰਾਜਨੀਤੀ ਵੀ ਕਰਦੇ ਸੀ। ਉਹ ਜਦੋਂ ਇਹ ਗੱਲ 9 ਦੇ ਵਿੱਚ ਫਿਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਟਿਕਟ ਮਿਲਦੀ ਹੈ MP ਦੀ, ਔਰ ਉਹ ਸਾਡੇ ਪਿੱਛੇ ਚੜ੍ਹ ਗਏ ਸਾਰੇ ਕਿ ਇਹ ਪਰਿਵਾਰ ਨੂੰ ਨਾਲ ਜੋੜੋ ਤੇ ਬੜਾ ਵੱਡਾ ਫਾਇਦਾ ਹੁੰਦਾ। ਕੈਪਟਨ ਅਮਰਿੰਦਰ ਸਿੰਘ ਜੀ ਦਾ ਵੀ ਫੋਨ, ਪ੍ਰਤਾਪ ਬਾਜਵਾ ਜੀ ਦਾ ਵੀ ਟੈਲੀਫੋਨ ਵੀ ਜੇ ਤੁਸੀਂ ਸਾਡੇ ਨਾਲ ਲੜੋ ਤੇ ਫਿਰ ਮੈਂ ਜਿੱਤਦਾ। ਫਿਰ ਵੀ ਮੇਰਾ ਪਰਿਵਾਰ ਨਹੀਂ ਸੀ ਮੰਨਦਾ। ਮੈਂ ਆਈ ਵਾਜ਼ ਦਾ ਓਨਲੀ ਵਨ ਕਿ ਜਿਹਨੇ ਸਟੈਂਡ ਲਿਆ ਕਿ ਮੈਂ ਪਾਰਟੀ ਛੱਡ ਕੇ ਕਾਂਗਰਸ ਜੁਆਇਨ ਕਰ ਲਈ। ਮੇਰੇ ਇਕੱਲੇ ਮੇਰਾ ਫੈਸਲਾ ਸੀਗਾ ਜੀ, ਔਰ ਮੈਂ ਘਰੇ ਲੜਿਆ ਵੀ। ਘਰੇ ਮੇਰੇ ਮਦਰ, ਮੇਰੇ ਤਾਇਆ ਜੀ, ਫਾਦਰ ਸਾਹਿਬ ਇਹ ਸਾਰੇ ਲਿਟਰਲੀ ਰੋਏ ਵੀ ਕਿ ਇੱਕ ਪਾਰਟੀ ਨਾਲ ਮਤਲਬ ਜਨਮਾਂ ਦਾ ਰਿਸ਼ਤਾ ਸੀ, ਜਨਮਾਂ ਦਾ ਰਿਸ਼ਤਾ ਸੀਗਾ ਕਿ ਕਿੱਥੋਂ ਜੁੜੇ, ਕਿਸ ਤਰ੍ਹਾਂ ਜੇਲ੍ਹਾਂ ਕੱਟੀਆਂ ਵੱਡੇ ਬਾਲ ਸਾਹਿਬ ਨਾਲ, ਕਿਸ ਤਰ੍ਹਾਂ ਸਟਰਗਲ ਕੀਤੀ, ਅੱਜ ਉਹ ਪਾਰਟੀ ਕਿਵੇਂ ਛੱਡੀ, ਅਸੀਂ ਰਾਜਨੀਤੀ ਛੱਡ ਦਿੰਦੇ ਹਾਂ। ਮੈਂ ਕਿਹਾ ਜੀ ਮੈਂ 2 ਸਾਲ ਇਸੇ ਕਰਕੇ ਤੁਹਾਡੀ ਮੰਨੀ ਹੈ ਕਿ ਅਸੀਂ ਰਾਜਨੀਤੀ ਛੱਡੀ, ਅਸੀਂ ਆਪਦੇ ਕਾਰੋਬਾਰ ਕਰਾਂਗੇ, ਆਪਣਾ ਕੰਮ ਕਰਾਂਗੇ, ਮਿਹਨਤ ਕਰਾਂਗੇ। ਰਾਜਨੀਤੀ ਕੋਈ ਜ਼ਰੂਰੀ ਥੋੜ੍ਹਾ, ਹਰ ਬੰਦੇ ਨੇ ਰਾਜਨੀਤੀ ਕਰਨੀ। ਬਿਲਕੁਲ। ਪਰ ਉਹਦੇ ਵਿੱਚ ਜਦੋਂ ਪਰਚੇ ਹੋਣੇ ਸ਼ੁਰੂ ਹੋ ਗਏ, ਫਿਰ ਮੈਂ ਇਹਨਾਂ ਨੂੰ ਕੁਐਸਚਨ ਘਰਦਿਆਂ ਨੂੰ ਕੀਤਾ ਕਿ ਫਿਰ ਇਹ ਸਾਡੀ ਕੀ ਸੇਫਟੀ ਆ ਕਿ ਇੱਕ ਅਨਸੈਸਰੀ ਘਰ ਸੁੱਤੇ ਪਏ, ਸਵੇਰੇ ਕਹਿਣਾ ਜੀ ਪਰਚਾ ਹੋ ਗਿਆ ਤੁਹਾਡੇ 'ਤੇ। ਮੈਂ ਕਿਹਾ ਜੀ ਮੈਂ ਅੱਖੀਂ ਦੇਖ ਕੇ ਨਹੀਂ ਘਰ ਬਹਿ ਸਕਦਾ। ਆਪਾਂ ਇਹ ਤੋਂ ਅੱਗੇ ਵਧੀਆ, ਮੈਨੂੰ ਲੱਗਦਾ ਕਿ ਪਰਚਿਆਂ ਦਾ ਥੋੜ੍ਹਾ ਜਿਹਾ ਜ਼ਿਕਰ ਕਰ ਲਈਏ। ਹਾਂ, ਕਿਸ ਕਿਸ ਤਰੀਕੇ ਦੇ ਪਰਚੇ ਕੀਤੇ ਗਏ ਉਸ ਵੇਲੇ? ਪਰਚੇ ਦੇ ਮਤਲਬ 307, 452, 353, ਜਨਾਨੀ ਦੇ ਕੱਪੜੇ ਪਾੜੇ, ਚੈਨੀ ਚੋਰੀ ਦਾ ਮੇਰੇ ਬ੍ਰਦਰ ਛੋਟੇ ਤੇ। ਅੱਛਾ। ਮਤਲਬ ਮੈਂ ਹੁਣ ਉਹ ਕਈ ਇਹੋ ਜਿਹੇ ਮੈਂ ਦੱਸ ਨਹੀਂ ਸਕਦਾ ਕਿ ਇਹੋ ਜਿਹੇ ਪਰਚੇ ਸਾਡੇ ਤੇ, ਕੋਈ ਛੱਡਿਆ ਨਹੀਂ। ਔਰ ਉਹਨਾਂ ਦੀ ਸਰਕਾਰ ਦੇ ਵਿੱਚ ਨਾਲ ਦੀ ਨਾਲ ਉਹ ਕੈਂਸਲ ਵੀ ਹੋਏ, ਸਾਰੇ ਪਰਚੇ ਕੈਂਸਲ ਹੋਏ ਉਹਨਾਂ ਦੀ ਗਵਰਨਮੈਂਟ 'ਚ, ਕਿਉਂਕਿ ਸਾਰੇ ਫੇਕ ਸੀਗੇ। ਆਪਾਂ ਤਾਂ ਕਦੀ ਕਿਸੇ ਨੂੰ ਇਹ ਵੀ ਨਹੀਂ ਸੀ ਪਤਾ ਕਿ ਵਰਿੰਦਰ ਕੌਣ ਆ, ਬਲਜੀਤ ਮੇਰਾ ਬ੍ਰਦਰ ਕੌਣ ਆ, ਕਿਉਂਕਿ ਕਦੀ ਬਾਹਰ ਅਸੀਂ ਬਹੁਤਾ ਫਿਰੇ ਨਹੀਂ ਸੀਗੇ। ਸਾਡਾ ਆਪਣਾ ਕੰਮ ਸੀਗਾ ਆਪਣੇ ਕੰਮ ਨਾਲ ਮਤਲਬ ਰੱਖਣਾ। ਉਸ ਤੋਂ ਬਾਅਦ ਜੀ ਆਪਾਂ ਤੁਸੀਂ ਫੈਸਲਾ ਲੈ ਲਿਆ ਕਾਂਗਰਸ ਜੁਆਇਨ ਕਰਨ ਦਾ 2009 'ਚ ਮੈਂ ਫੈਸਲਾ ਲੈ ਲਿਆ, ਔਰ ਘਰਦਿਆਂ ਨੂੰ ਕੰਪਲਸਰੀ ਮੇਰਾ ਮੰਨਣਾ ਪਿਆ। ਰੋਂਦੇ ਸੀਗੇ, ਮੈਂ ਕਿਹਾ ਰੋਂਦੇ ਰਹੋ, ਮੈਂ ਜਾ ਰਿਹਾ, ਤੁਸੀਂ ਜਾਣਾ ਨਹੀਂ ਜਾ ਰਿਹਾ। ਚਲੋ ਫਿਰ ਫੈਸਲਾ ਜਦੋਂ ਘਰੇ ਹੋ ਜੇ ਫਿਰ ਜਾਣਾ ਹੀ ਪੈਂਦਾ ਸਾਰਿਆਂ ਨੂੰ ਸਾਡਾ, ਕਿਉਂਕਿ ਅੱਜ ਵੀ ਅਸੀਂ ਸਾਰੇ ਇਕੱਠੇ ਇਕੱਠੇ, ਤਾਇਆ ਜੀ, ਚਾਚਾ ਜੀ, ਫਾਦਰ ਸਾਹਿਬ, ਅਸੀਂ ਤੁਸੀਂ ਸਵੇਰ ਤੋਂ ਲੈ ਕੇ ਸਾਰੇ ਨਾਲ, ਅਸੀਂ ਜਿੱਥੇ ਵੀ ਕੋਈ ਗੱਲ ਹੁੰਦੀ ਇੱਕ ਆਵਾਜ਼ 'ਤੇ। ਮੇਰੇ ਜਿਹੜੇ ਦਾਦਾ ਜੀ ਤੋਂ ਛੋਟੇ ਸਰਦਾਰ ਨਰਿੰਦਰ, ਉਹਨਾਂ ਦੇ 2 ਬੇਟੇ ਆ, ਸਰਦਾਰ ਮਨਜਿੰਦਰ ਸਿੰਘ ਅਤੇ ਸਰਦਾਰ ਇੰਦਰਜੀਤ ਸਿੰਘ, ਅਸੀਂ ਸਾਰੇ ਇਕੱਠੇ ਹਾਂ, ਇੱਕ ਆਵਾਜ਼ 'ਤੇ ਜਾਣ ਦਿੰਦੇ ਇੱਕ ਦੂਜੇ 'ਤੇ। ਸੋ ਇਹੀ ਸਾਡੀ ਇੱਕ ਕਹਿ ਲਓ ਕਿ ਸਟਰੈਂਥ ਆ। ਔਰ ਜਦੋਂ ਇਹ ਗੱਲਾਂ ਹੋਈਆਂ 2009 'ਚ ਅਸੀਂ ਜੁਆਇਨ ਕਰ ਗਏ ਪਾਰਟੀ, ਬਾਜਵਾ ਸਾਹਿਬ ਜਿੱਤ ਗਏ, ਫਿਰ ਸਾਡੀ ਸਟਰਗਲ ਸ਼ੁਰੂ ਹੋ ਗਈ। ਬਿਕੋਜ਼ ਕਾਂਗਰਸ ਇੱਕ ਨੈਸ਼ਨਲ ਪਾਰਟੀ ਸੀਗੀ ਅਤੇ ਇਟਸ ਵੈਰੀ ਡਿਫੀਕਲਟ ਟੂ ਅਸਟੈਬਲਿਸ਼ ਯੂਅਰ ਸੈਲਫ ਇਨ ਅ ਨੈਸ਼ਨਲ ਪਾਰਟੀ ਐਂਡ ਮਤਲਬ ਪ੍ਰੂਵ ਕਰਨਾ ਆਪਣੇ ਉਹ ਲੀਡਰ। ਇੱਥੇ ਗੁਰਦਾਸਪੁਰ ਦੇ ਵਿੱਚ 21-22 ਲੀਡਰ, ਉਹਨਾਂ ਦੇ ਨਾਲ ਤੁਸੀਂ ਨਵੀਂ ਪਾਰਟੀ 'ਚ ਜਾ ਕੇ ਆਪਣੇ ਆਪ ਨੂੰ ਅਪਰੂਵ ਕਰਨਾ, ਇਟ ਵਾਜ਼ ਵੈਰੀ ਡਿਫੀਕਲਟ ਟਾਈਮ। ਫਿਰ ਇਨ ਬਿਟਵੀਨ 2011 'ਚ ਆਫਟਰ 1.5 ਈਅਰ ਇਲੈਕਸ਼ਨ ਆ ਗਈ ਯੂਥ ਕਾਂਗਰਸ ਦੀ। ਮੈਂ ਐਵੇਂ ਕਹਾਂ ਉਹਦੇ ਵਿੱਚ ਸਾਰੀ ਮਿਹਨਤ ਮੇਰੇ ਤੋਂ ਸਭ ਤੋਂ ਛੋਟਾ ਬ੍ਰਦਰ ਬਲਜੀਤ ਉਹਨੇ ਕੀਤੀ। ਆਈ ਵਾਜ਼ ਨੋਟ ਇੰਟਰਸਟਡ, ਕਿਉਂਕਿ ਬੜਾ ਡਿਫੀਕਲਟ ਕੰਮ ਸੀਗਾ ਉਹ, ਮਤਲਬ ਯੂਥ ਦੀ ਇਲੈਕਸ਼ਨ ਲੜਨੀ, ਬਿਲਕੁਲ ਨਵੀਂ ਪਾਰਟੀ 'ਚ ਆ ਕੇ ਲੜਨੀ, ਸਾਡੇ ਨਾਲ ਕੋਈ ਨਹੀਂ ਸੀਗਾ। ਅਤੇ ਬਲਜੀਤ ਨੇ ਬੜੀ ਮਿਹਨਤ ਕੀਤੀ, ਘਰਾਂ ਘਰਾਂ 'ਚ ਜਾ ਕੇ ਚੁੱਲ੍ਹਿਆਂ 'ਤੇ ਬਹਿ ਕੇ ਉਹ ਡੈਲੀਗੇਟਸ ਬਣਾਏ, ਫੋਰਮ ਭਰੇ, ਵੋਟਰ ਬਣਾਏ। 11 ਦੇ ਵਿੱਚ ਫਿਰ ਮੈਂ ਬਲਾਕ ਦੀ ਇਲੈਕਸ਼ਨ ਲੜੀ ਗੁਰਦਾਸਪੁਰ ਕੌਂਸਟੀਚੁਐਂਸੀ ਦੀ, ਔਰ ਮੈਂ ਬੜੇ ਵੱਡੇ ਮਾਰਜਨ ਨਾਲ ਜਿੱਤਿਆ। ਫਿਰ 4 ਸਾਲ ਯੂਥ ਕਾਂਗਰਸ 'ਚ ਕੰਮ ਕਰਕੇ ਆਪਣੇ ਆਪ ਨੂੰ ਪ੍ਰੂਵ ਕੀਤਾ, ਪਾਰਟੀ ਦੀ ਅੱਖਾਂ 'ਚ ਆ ਗਿਆ। 2015 'ਚ ਯੂਥ ਦੀਆਂ ਇਲੈਕਸ਼ਨਸ ਫਿਰ ਆ ਗਈਆਂ, ਫਿਰ ਮੇਰਾ 12 ਬੰਦਿਆਂ ਦੇ ਨਾਂ ਚੁਣੇ ਗਏ ਜਿਹੜੇ ਬੈਸਟ ਪਰਫੋਰਮੈਂਸ ਸੀਗੇ, ਅਤੇ ਔਰ ਉਹ ਪੰਜਾਬ ਦੇ ਪ੍ਰਧਾਨਗੀ ਦੀ ਇਲੈਕਸ਼ਨ ਉਹ 12 ਬੰਦੇ ਲੜ ਸਕਦੇ ਸੀ। ਅੱਛਾ। ਜਿਹਦੇ 'ਚ ਮੈਨੂੰ ਕਿਸੇ ਤੋਂ ਪਤਾ ਲੱਗਦਾ 3ਜੇ ਦਿਨ ਕਿ ਤੂੰ, ਤੇਰੀ ਸਿਲੈਕਸ਼ਨ ਹੋ ਚੁੱਕੀ ਆ ਪੰਜਾਬ ਪ੍ਰਧਾਨਗੀ ਲਈ, ਅਤੇ ਮੈਨੂੰ ਬੜੀ ਖੁਸ਼ੀ ਹੋਈ ਅਤੇ ਵਧਾਈਆਂ ਆਉਣ। ਮੈਂ ਕਿਹਾ ਯਾਰ ਮੈਨੂੰ ਪਤਾ ਨਹੀਂ, ਫਿਰ ਜਦੋਂ ਮੈਨੂੰ ਪਤਾ ਲੱਗਿਆ ਬੜੀ ਖੁਸ਼ੀ ਹੋਈ। ਪਰ ਮੈਂ ਉਦੋਂ ਲੋਕ ਸਭਾ ਦੇ ਵਾਸਤੇ ਲੜੀ, ਲੋਕ ਸਭਾ ਦੀ ਪ੍ਰਧਾਨਗੀ ਦੀ ਲੜੀ। ਹਾਂ, ਔਰ ਉਸ ਸਮੇਂ ਵੀ ਜਿੰਨੇ ਵੀ ਇੱਥੇ 9 ਹਲਕੇ ਸੀਗੇ, 9 ਦੇ 9 ਲੀਡਰ ਮੇਰੇ ਖਿਲਾਫ਼ ਸੀ।
ਓਬਵੀਅਸਲੀ ਜਦੋਂ ਸਾਡਾ ਬਾਹਰੀ ਪਾਰਟੀ ਤੋਂ ਆਏ ਹੁੰਦੇ ਆ ਪ੍ਰਭਾਵ ਇੱਕ ਬਾਹਰੀ ਪਾਰਟੀ ਤੋਂ ਆਏ ਸੀਗੇ ਇੱਕ ਸਾਡਾ ਇੰਨਾ ਤਾਲਮੇਲ ਨਹੀਂ ਸੀਗਾ ਰੰਧਾਵਾ ਸਾਹਿਬ ਤ੍ਰਿਪਤ ਬਾਜਵਾ ਜੀ ਮੈਡਮ ਅਰਨਾ ਚੌਧਰੀ ਜੀ ਈਵਨ ਕੈਪਟਨ ਸੰਦੀਪ ਸੰਧੂ ਕੈਪਟਨ ਅਮਰਿੰਦਰ ਸਿੰਘ ਇਹ ਸਾਰੇ ਮੇਰੇ ਸਾਡੇ ਪਰਿਵਾਰ ਦੇ ਗੇਂਦ ਸੀਗੇ ਮੈਂ ਇਹ ਨਹੀਂ ਕਹਿ ਸਕਦਾ ਗੇਂਦ ਸੀਗੇ ਉਹ ਕੰਪੀਟੀਸ਼ਨ ਹੁੰਦਾ ਇੱਕ ਵੇਖੋ ਉਹਨਾਂ ਦਾ ਆਪਣਾ ਇੱਕ ਕੈਂਡੀਡੇਟ ਸੀਗਾ ਜਿਨ੍ਹਾਂ ਦੇ ਮਗਰੋਂ ਮੈਂ ਉਹਨਾਂ ਨੂੰ ਕਈ ਵਾਰ ਹੱਸਣਾ ਹੁੰਦਾ ਮੈਂ ਕਿਹਾ ਮੈਨੂੰ ਖੁਸ਼ੀ ਆ ਕਿ ਤੁਸੀਂ ਆਪਦਾ ਕੈਂਡੀਡੇਟ ਚਾਹੇ ਉਹ ਹਾਰਿਆ ਚਾਹੇ ਜਿੱਤਿਆ ਤੁਸੀਂ ਪਿੱਛੇ ਖੜੇ ਦੋ ਦੋ ਵਜੇ ਤੱਕ ਤੁਸੀਂ ਉਹਨਾਂ ਦੀ ਮਦਦ ਕੀਤੀ ਪਰ ਜਿੱਥੇ ਪਰਮਾਤਮਾ ਦੀ ਬਾਂਹ ਨੇਕ ਨੀਅਤ ਨਾਲ ਤੁਰੇ ਹੋਵੋ ਅਤੇ ਉਦੋਂ 568 ਵੋਟਾਂ ਪੋਲ ਹੋਈਆਂ ਸੀਗੀਆਂ ਅਤੇ 161 ਦੀ ਲੀਡ ਨਾਲ ਮੈਂ ਉਦੋਂ ਵੀ ਜਿੱਤ ਗਿਆ ਔਰ ਬੜੀ ਪਰਮਾਤਮਾ ਦੀ ਕਿਰਪਾ ਹੋਈ ਔਰ ਦੈਟ ਵਾਸ ਦਾ ਡੇ ਕਿ ਮੇਰੇ ਵਰਕਰ ਮੈਨੂੰ ਕਾਂਗਰਸ ਭਵਨ ਤੋਂ ਮੋਢਿਆਂ 'ਤੇ ਚੁੱਕ ਕੇ ਘਰ ਲੈ ਕੇ ਅਤੇ ਰੋਂਦੇ ਆਏ ਸੀ ਐਵਰੀਬਡੀ ਵਾਸ ਕਰਾਇੰਗ ਮਤਲਬ ਖੁਸ਼ੀ ਦੇ ਸੀਗੇ ਉਹ ਵੀ ਇੰਨੀ ਸਟਰਗਲ ਕਰਕੇ ਕਿ ਤੁਸੀਂ ਫਿਰ ਅਸੀਂ ਜਿੱਤ ਗਏ ਔਰ ਫਿਰ ਉਸ ਤੋਂ ਬਾਅਦ ਮੇਰੀ ਇੱਕ ਜਰਨੀ ਸ਼ੁਰੂ ਹੋਈ ਵੀ ਹੁਣ ਅਸੀਂ ਆ ਗਏ ਹਾਂ ਮੰਨ ਲਈਏ ਕਿ ਉਹ ਟਰਨਿੰਗ ਪੁਆਇੰਟ ਸੀ ਉਹ ਟਰਨਿੰਗ ਪੁਆਇੰਟ ਸੀਗਾ ਲੋਕ ਸਭਾ ਵਾਲਾ ਹਾਂ ਜਦੋਂ ਕਾਂਗਰਸ ਵਾਲੇ ਵੀ ਸਾਰੇ ਅਗੇਂਸਟ ਸੀ ਯਾਨੀ ਕਿ ਅਗੇਂਸਟ ਕਹਿ ਲਓ ਚੁਣੌਤੀ ਦੇ ਰਹੇ ਸੀਗੇ ਪਰਮਾਤਮਾ ਨੇ ਸੁੱਖ ਰੱਖੀ ਤੇ ਆਪਾਂ ਲੜਾਂਗੇ ਔਰ ਉਹ 2 ਸਾਲ ਦਾ ਜਿਹੜਾ ਲੋਕ ਸਭਾ ਦੀ ਟਨਿਓਰ ਸੀਗਾ ਬਹੁਤ ਮਿਹਨਤ ਕੀਤੀ ਮਤਲਬ ਰਾਜਾ ਵੜਿੰਗ ਜੀ ਸੀਗੇ ਉਦੋਂ ਆਲ ਇੰਡੀਆ ਪ੍ਰੈਜ਼ੀਡੈਂਟ ਤੇ ਮੈਂ ਥਾਣੇ ਦੇ ਵਿੱਚ ਅਸੀਂ ਤਿੰਨੇ ਬ੍ਰਦਰਸ ਹਮੇਸ਼ਾ ਨਾਲ ਹੁੰਦੇ ਸੀਗੇ ਸਭ ਤੋਂ ਪਹਿਲਾਂ ਡਾਂਗਾਂ ਮੈਂ ਖਾਣੀਆਂ ਸਰ ਥਾਣਿਆਂ ਦੇ ਵਿੱਚ ਮੇਰੀ ਫੋਟੋ ਦੇਖ ਸਕਦੇ ਉੱਥੇ ਨਾਂ ਦੇਖ ਸਕਦੇ ਕੋਈ ਇਹੋ ਜਿਹਾ ਥਾਣਾ ਨਹੀਂ ਦਿੱਲੀ ਜਾਂ ਚੰਡੀਗੜ੍ਹ ਜਿੱਥੇ ਸਾਡੇ ਤਿੰਨਾਂ ਭਰਾਵਾਂ ਦੀ ਫੋਟੋ ਨਾ ਹੋਵੇ ਕਿਉਂਕਿ ਮੈਂ ਲੋਕ ਸਭਾ ਬਣ ਗਿਆ ਬ੍ਰਦਰ ਹਲਕੇ ਦਾ ਬਣ ਗਿਆ ਅਤੇ ਜਿਹੜਾ ਮੇਰੇ ਤੋਂ ਛੋਟਾ ਸੀਗਾ ਉਹ ਜਨਰਲ ਸੈਕਟਰੀ ਪੰਜਾਬ ਆ ਹੁਣ ਇਸ ਵਕਤ ਵਾਈਸ ਪ੍ਰੈਜੀਡੈਂਟ ਬਣ ਗਿਆ ਸੋ ਆਪਾਂ ਸਟਰਗਲ ਕਰਕੇ ਅਹੁਦੇ ਲਏ ਆ ਇਹ ਇਲੈਕਸ਼ਨ ਲੜ ਕੇ ਲਏ ਆ ਔਰ ਜਦੋਂ ਉਹ 2 ਸਾਲ ਮਿਹਨਤ ਕਰਕੇ ਮੇਰੀ ਲੋਕ ਸਭਾ ਆਲਮੋਸਟ ਹਰ ਵਾਰ ਪਹਿਲੇ ਨੰਬਰ 'ਤੇ ਆਉਂਦੀ ਰਹੀ ਹੈ ਅਤੇ ਫਿਰ 17 ਦੇ ਵਿੱਚ 21 ਕੈਂਡੀਡੇਟ ਸੀਗੇ ਜਿਨ੍ਹਾਂ ਨੇ ਗੁਰਦਾਸਪੁਰ ਤੋਂ MLA ਦੀ ਟਿਕਟ ਅਪਲਾਈ ਕੀਤੀ ਜੀ ਔਰ ਉਦੋਂ ਉਹਨਾਂ ਨੇ ਬੜਾ ਫੇਅਰ ਸਰਵੇ ਪਾਰਟੀ ਨੇ ਉਸ ਸਮੇਂ ਕਰਾਏ ਸੀ ਜਿਹਦੀ ਬਦੌਲਤ 80 ਸੀਟਾਂ ਅਸੀਂ ਜਿੱਤੇ ਸੀ ਅਤੇ ਉਦੋਂ ਵੀ ਮਨ 'ਚ ਸੀਗਾ ਕਿਤੇ ਨਾ ਕਿਤੇ ਕਿ ਗੁਰਦਾਸਪੁਰ ਨੂੰ ਇਹ ਗੱਲ ਕਹਿ ਕੇ ਕਿ ਹਿੰਦੂ ਸੀਟ ਆ ਸ਼ਹਿਰੀ ਪਾਸੇ ਪਠਾਨਕੋਟ ਏਰੀਆ ਜਾਂ ਗੁਰਦਾਸਪੁਰ ਜੇ ਕਹਿ ਦਿੰਦੇ ਪ੍ਰਭਾਵ ਹੈਗਾ ਹਿੰਦੂ ਸੀਟ ਬਿਲਕੁਲ ਗੁਰਦਾਸਪੁਰ ਸ਼ਹਿਰ ਨੂੰ ਜਦੋਂ ਨਾਂ ਆਉਂਦਾ ਸੀ ਨਾ ਤਾਂ ਇਹ ਕਹਿੰਦੀ ਸੀ ਹਿੰਦੂ ਸੀਟ ਆ ਅਤੇ ਇਹ ਸੀਟ ਆਪਾਂ ਚੇਂਜ ਨਹੀਂ ਕਰ ਸਕਦੇ ਮੈਂ 40 ਦਿਨ ਦਿੱਲੀ ਰਿਹਾ ਉਸ ਸਮੇਂ ਪੂਰੇ 40 ਦਿਨ ਮੈਂ ਘਰ ਨਹੀਂ ਆਇਆ 17 ਦੀ ਜਦੋਂ ਟਿਕਟ ਮਿਲਦੀ ਹੈ ਉਸ ਸਮੇਂ ਮੇਰੀ ਦੇਖੋ ਓਨੈਸਟਲੀ ਰੰਧਾਵਾ ਸਾਹਿਬ ਤ੍ਰਿਪਤ ਬਾਜਵਾ ਅਰਨਾ ਚੌਧਰੀ ਰਾਜਾ ਵੜਿੰਗ ਸਾਰਿਆਂ ਨੇ ਮੇਰੀ ਮਦਦ ਕੀਤੀ ਮਦਦ ਉਹਨਾਂ ਨੇ ਇਸ ਕਰਕੇ ਕੀਤੀ ਕਿ ਜਦੋਂ ਵੀ ਉਹ ਮੇਰੀ ਕੋਈ ਇੱਥੇ ਪਰਿਵਾਰ ਦੀ ਉਹ ਰਿਪੋਰਟਿੰਗ ਹੁੰਦੀ ਸੀ ਸਰਵੇ ਹੁੰਦਾ ਸੀਗਾ ਉਹਦੇ 'ਚ ਮੇਰਾ ਸਾਡੇ ਪਰਿਵਾਰ ਦਾ ਨਾਂ ਸਭ ਤੋਂ ਉੱਪਰ ਆਉਂਦਾ ਸੀ ਔਰ ਉਸ ਤੋਂ ਬਾਅਦ ਜਦੋਂ ਦਿੱਲੀ ਆਪਾਂ 40 ਦਿਨ ਬੈਠੇ ਉੱਥੇ ਨਾ ਮੈਂ ਸਾਰਿਆਂ ਨੂੰ ਮਿਲਿਆ ਬਟ ਕਿਤੇ ਨਾ ਕਿਤੇ ਇੱਕੋ ਗੱਲ ਟਰੈਵਲ ਕਰ ਰਹੀ ਸੀਗੀ ਕਿ ਤੈਨੂੰ ਇਹ ਚੀਜ਼ ਖਤਮ ਕਰ ਰਹੀ ਆ ਸਾਰੇ ਕਹਿੰਦੇ ਆ ਕਿ ਮੁੰਡਾ ਬੜਾ ਮਿਹਨਤੀ ਆ ਪਰ ਇਹ ਕਿਤੇ ਨਾ ਕਿਤੇ ਚੀਜ਼ ਖਰਾਬ ਕਰ ਰਹੀ ਹੈ ਕਿ ਹਿੰਦੂ ਸੀਟ ਆ ਮੈਂ ਫਿਰ ਰਿਕੁਐਸਟ ਕਰਕੇ ਮੈਡਮ ਅੰਬਿਕਾ ਸੋਨੀ ਜੀ ਦਾ ਟਾਈਮ ਲਿਆ ਮੈਂ ਕਿਹਾ ਜੀ ਮੈਮ ਆਈ ਜਸਟ ਵਾਂਟ ਟੂ ਮੀਟ ਯੂ ਫੋਰ 5 ਮਿੰਟਸ ਮਤਲਬ ਉਹ 5 ਮਿੰਟ ਵਾਸਤੇ ਮੇਰਾ ਫੈਸਲਾ ਸੀਗਾ ਉਸ ਦਿਨ ਕਿ ਜੇ ਟਿਕਟ ਮਿਲ ਗਈ ਵੈਲ ਐਂਡ ਗੁੱਡ ਨਹੀਂ ਜਿਹਨੂੰ ਵੀ ਮਿਲੇਗੀ ਮੈਂ ਉਹਦੀ ਮਦਦ ਕਰਕੇ ਰਾਜਨੀਤੀ ਛੱਡ ਦੇਣੀ ਮਤਲਬ ਕਿਤੇ ਫਿਰ ਤੁਸੀਂ ਅੱਗੇ ਟਰੈਵਲ ਕਰੋ ਯਾਰ ਆਪਣੀ ਲਾਈਫ ਨੂੰ ਅੱਗੇ ਲੈ ਕੇ ਜਾਓ ਮੈਂ ਇਹ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੁੰਦਾ ਮੈਂ ਨੌਜਵਾਨਾਂ ਨੂੰ ਵੀ ਸਾਰਿਆਂ ਨੂੰ ਸਟਰਗਲ ਕਰੋ ਉਸ ਲੈਵਲ ਤੱਕ ਕਰੋ ਜਿਸ ਤੱਕ ਤੁਸੀਂ ਬੀਅਰ ਕਰ ਸਕਦੇ ਹੋ ਜੇ ਇੱਕ ਹੱਦ ਤੱਕ ਤੁਹਾਨੂੰ ਇਹ ਪਤਾ ਲੱਗ ਜਾਂਦਾ ਕਿ ਇੱਥੇ ਨਹੀਂ ਗੱਲ ਬਣ ਸਕਦੀ ਦੈਨ ਡੋਂਟ ਵੇਸਟ ਯੂਰ ਟਾਈਮ ਗੋ ਹੈਡ ਤੁਸੀਂ ਅਗਲਾ ਆਪਦਾ ਗੋਲ ਰਹੋ ਜ਼ਿੰਦਗੀ ਦੇ ਵਿੱਚ ਇੱਕ ਚੱਲਣਾ ਸਿੱਖੋ ਡੋਂਟ ਸਟਕ ਸਮਵੇਅਰ ਕਿ ਠੀਕ ਆ ਜੀ ਮੈਂ ਤਾਂ ਇੱਥੇ ਖਤਮ ਹੋਣਾ ਇੱਥੇ ਮਰਨਾ ਇੱਥੇ ਮੈਂ ਜੇ ਮਿਲ ਗਈ ਨਹੀਂ ਤਾਂ ਮੈਂ ਤਾਂ ਮਰ ਜੂੰਗਾ ਇਹੋ ਜਿਹਾ ਕਦੇ ਕੋਈ ਵੀ ਬੰਦਾ ਨਾ ਇਹ ਸੋਚੇ ਇਸ ਤੋਂ ਉੱਪਰ ਬਹੁਤ ਕੁਛ ਆ ਜ਼ਿੰਦਗੀ ਦੇ ਵਿੱਚ ਰਾਜਨੀਤੀ ਦੇ ਵਿੱਚ ਮੇਰਾ ਟਰਨਿੰਗ ਪੁਆਇੰਟ ਇਹ ਆ ਕਿ ਸਾਡੇ 'ਤੇ FIRs ਹੋਈਆਂ ਮੈਂ ਤਾਂ ਰਾਜਨੀਤੀ 'ਚ ਆਇਆ ਅਦਰਵਾਈਜ਼ ਆਈ ਐਮ ਨੋਟ ਅ ਪੋਲੀਟੀਸ਼ੀਅਨ ਉਸ ਹਾਲਾਤਾਂ ਨੇ ਮੈਨੂੰ ਰਾਜਨੀਤਿਕ ਬਣਾਇਆ ਉਹਨਾਂ ਹਾਲਾਤਾਂ ਕਰਕੇ ਸਾਡੇ ਮੇਰੇ ਬ੍ਰਦਰ ਦਾ ਪਾਸਪੋਰਟ ਜਮ੍ਹਾਂ ਰਹੇ 10 ਸਾਲ ਸਿਆਸਤ ਤਾਂ ਘਰ ਛੱਡਦੀ ਸੀ ਤੁਸੀਂ ਸਾਰਾ ਕੁਝ ਛੱਡ ਕੇ ਘਰੇ ਬਹਿ ਗਏ ਸੀ ਆਪਣਾ ਕਾਰੋਬਾਰ ਸ਼ੁਰੂ ਕਰਤਾ ਸੀਗਾ ਮਤਲਬ ਸਾਡੇ ਪਾਸਪੋਰਟ ਤੱਕ ਜਮ੍ਹਾਂ ਹੋ ਗਏ 10 ਸਾਲ ਮਤਲਬ ਅਸੀਂ ਬਾਹਰ ਵੀ ਨਹੀਂ ਜਾ ਸਕਦੇ ਫੈਮਿਲੀ ਨਾਲ ਅਸੀਂ ਆਪਦਾ ਕੋਈ ਫੈਸਲਾ ਨਹੀਂ ਹੀ ਲੈ ਸਕਦੇ ਕਿ ਅਸੀਂ ਬਾਹਰ ਜਾ ਕੇ ਮੂਵ ਕਰਨਾ ਜਾਂ ਅਸੀਂ ਇੱਥੇ ਕੋਈ ਕਰੋ ਮਤਲਬ ਹਰ ਬੰਨਿਓ ਬਲੌਕ ਕਰ ਦਿੱਤਾ ਹਾਂ ਬਲੌਕ ਕਰ ਛੱਡਿਆ ਸੀਗਾ ਪਰ ਚਲੋ ਉਸੇ ਸਮੇਂ ਨੇ ਫਿਰ ਇੱਕ ਫੈਸਲਾ ਘਰੇ ਕੀਤਾ ਕਿ ਭਾਈ ਮੈਂ ਤਾਂ ਕਰੂੰ ਰਾਜਨੀਤੀ ਹੁਣ ਚਾਹੇ
ਦਿਨ ਇੱਧਰ ਚੜੇ ਇੱਧਰ ਚੜੇ, ਇੱਕ ਵਾਰ ਜਿਹੜਾ ਸਾਡੇ ਨਾਲ ਧੱਕੇ ਹੋਏ ਆ ਇਹ ਜਵਾਬ ਦੇਣਾ ਬਣਦਾ। ਉਹ 5 ਮਿੰਟ ਜਿਹੜੇ ਸੀ ਅੰਬਿਕਾ ਸੋਨੀ ਦੇ ਨਾਲ, ਮੈਂ ਉਹਦੇ ਤੇ ਆਉਣਾ 5 ਮਿੰਟਾਂ ਦੇ ਵਿੱਚ ਕੀ ਇਦਾਂ ਦਾ ਕਿਹਾ ਕਿ 5 ਮਿੰਟ ਨਾਲ ਜਦੋਂ ਮੈਂ ਉਹਨਾਂ ਨੂੰ ਮਿਲਿਆ ਤੇ ਇੱਕ ਅੰਦਰ ਸੀਗਾ ਕੌਨਫੀਡੈਂਸ, ਤੇ ਤੁਹਾਨੂੰ ਪਤਾ ਬੜੇ ਸੀਨੀਅਰ ਲੀਡਰ ਨੇ ਤੇ ਇਕੱਲੇ 1-on-1 ਅਸੀਂ ਬੈਠੇ, ਉਹਨਾਂ ਨੇ ਮੈਨੂੰ 5 ਮਿੰਟਸ ਦਿੱਤੇ ਤੇ ਮੈਂ ਇੱਕ 2 ਪੇਜ ਦਾ ਨਾ ਉਹ ਲੈ ਕੇ ਡਾਟਾ ਬਣਾ ਕੇ ਲੈ ਕੇ ਗਿਆ ਸੀ ਗੁਰਦਾਸਪੁਰ ਦਾ। ਉਹ ਮੈਨੂੰ ਬੈਠਦੇ ਕਹਿੰਦੇ ਕਿ ਬੇਟਾ ਆਈ ਨੋ ਕਿ ਤੂੰ ਬੜਾ ਮਿਹਨਤੀ ਆ, ਬੜਾ ਸਟਰਗਲ ਕਰਦਾ ਆ, ਬਟ ਆਈ ਐਮ ਸੋਰੀ ਇਹ ਹਿੰਦੂ ਸੀਟ ਆ ਤੇ ਇਹ ਚੇਂਜ ਨਹੀਂ ਹੋ ਸਕਦੀ, ਕੋਈ ਅਗਲ ਬਗਲ 'ਚ ਕੋਈ ਸੀਟ ਹੋਰ ਦੇਖ ਲਾ, ਉੱਥੇ ਤੈਨੂੰ ਦੇ ਦਿਆਂਗੇ। ਮੈਂ ਮੈਮ ਨੂੰ ਕਿਹਾ, ਮੈਮ ਜਿੱਥੇ ਮੇਰੇ ਗ੍ਰੈਂਡਫਾਦਰ ਜੇਲ੍ਹਾਂ ਕੱਟੀਆਂ, ਜਿੱਥੋਂ ਅਸੀਂ MLA ਰਹੇ, ਜਿੱਥੋਂ ਸਾਡਾ ਰਾਜਨੀਤਿਕ ਸਫ਼ਰ ਸ਼ੁਰੂ ਹੋਇਆ, ਜੇ ਮੈਨੂੰ ਤੁਸੀਂ ਉੱਥੇ ਕੰਸਿਡਰ ਨਹੀਂ ਕਰਦੇ ਤਾਂ ਮੈਨੂੰ ਕੋਈ ਹੋਰ ਟਿਕਟ ਦੀ ਸੀਟ ਤੂੰ ਮਿਲ ਸਕਦੀ ਹੈ? ਮੈਂ ਕਿਹਾ ਨਹੀਂ, ਇਹ ਇੱਦਾਂ ਨਹੀਂ ਹੋ ਸਕਦਾ ਮੈਮ। ਅਤੇ ਮੈਂ ਕਿਹਾ ਜੀ ਤੁਸੀਂ ਸਾਰਾ ਕੁਛ ਛੱਡ ਦਿਓ, ਪਹਿਲੀ ਗੱਲ ਤਾਂ ਇਹ ਆ ਕਿ ਜੇ ਤੁਸੀਂ ਇਹ ਸਮਝੋ ਕਿ ਇਹ ਹਿੰਦੂ ਸੀਟ ਆ, ਜਾਂ ਤੁਸੀਂ ਹਿੰਦੂ ਜਾਂ ਸਿੱਖ ਦੇ ਬੇਸਿਸ 'ਤੇ ਇਹ ਸੀਟ ਦੀ ਡਿਸੀਜ਼ਨ ਕਰਦੇ ਹੋ ਤਾਂ ਆਈ ਐਮ ਨੋਟ ਦਾ ਕੈਂਡੀਡੇਟ ਆਫ ਯੂਅਰ ਪਾਰਟੀ। ਅਸੀਂ ਸੈਕੂਲਰ ਗੱਲ ਕਰੀਏ, ਅਸੀਂ ਇਹ ਦੇਖੀਏ ਕਿ ਵਾਕਿਆ ਹੀ ਇੱਥੇ ਕੋਈ ਹਿੰਦੂ ਜਾਂ ਸਿੱਖ ਵਾਲਾ ਪੰਜਾਬ 'ਚ ਗੱਲ ਹੈਗੀ ਹੈ। ਮੈਂ ਬੜੀ ਸਟੇਟ ਫਾਰਵਰਡ ਉਹਨਾਂ ਨਾਲ ਗੱਲ ਕੀਤੀ, ਬਿਲਕੁਲ। ਔਰ ਬ੍ਰਦਰ ਨੇ ਤੇ ਅਸੀਂ ਸਾਰਿਆਂ ਨੇ ਬਹਿ ਕੇ 2 ਪੇਜ ਦਾ ਡਾਟਾ ਬਣਾਇਆ। ਮੈਂ ਕਿਹਾ ਜੀ ਤੁਸੀਂ ਇਟ ਵਿਲ ਜਸਟ ਟੇਕ 3 ਮਿੰਟਸ, ਤੁਸੀਂ ਇਹਨੂੰ ਪੜ੍ਹ ਲਓ, ਇਸ ਤੋਂ ਬਾਅਦ ਆਪਦਾ ਫੈਸਲਾ ਦੇ ਦਿਓ, ਮੈਂ ਤੁਹਾਡੇ ਨਾਲ ਇਹ ਕਮਿਟਮੈਂਟ ਕਰ ਲੂੰਗਾ ਕਿ ਤੁਸੀਂ ਫਿਰ ਵੀ ਕਹੋ ਕਿ ਨਹੀਂ ਬੇਟਾ ਇਹ ਨਹੀਂ ਹੋ ਸਕਦਾ ਅਤੇ ਤੁਸੀਂ ਇਹ ਟਿਕਟ ਨਹੀਂ ਚੇਂਜ ਕਰਨੀ, ਬਟ ਇਹਨੂੰ ਪੜ੍ਹ ਲਓ, ਇਹ ਡਾਟਾ ਪੜ੍ਹ ਲਓ, ਉਸ ਤੋਂ ਬਾਅਦ ਤੁਸੀਂ ਮੈਨੂੰ ਕਹਿ ਦਿਓ। ਮੈਂ ਇਹ ਕਮਿਟਮੈਂਟ ਪਹਿਲਾਂ ਦੇ ਰਿਹਾ ਤੁਹਾਨੂੰ ਕਿ ਮੈਂ ਇੱਕ ਇੱਕ ਮਿੰਟ ਆਪਦਾ ਤੁਹਾਡਾ ਜਿਹੜਾ ਵੀ ਕੈਂਡੀਡੇਟ ਹੋਊਗਾ ਉਹਦੇ ਲਈ ਲਾਊਂਗਾ, ਉਸ ਤੋਂ ਬਾਅਦ ਰਾਜਨੀਤੀ ਛੱਡੂੰਗਾ, ਇਹ ਤੁਹਾਡਾ ਵਾਅਦਾ ਰਿਹਾ। ਮੈਂ ਵਾਅਦੇ ਦਾ ਪੱਕਾ ਆ, ਜੋ ਕਹਿਤਾ ਕਹਿਤਾ। ਔਰ ਉਹਨਾਂ ਨੇ ਨਾ ਉਹ ਪੜ੍ਹਨਾ ਸ਼ੁਰੂ ਕੀਤਾ ਔਰ 2.5-3 ਮਿੰਟ ਲੱਗੇ। ਬੜਾ ਬੜਾ ਤੁਹਾਨੂੰ ਮੈਂ ਦਿਖਾਊਂਗਾ ਵੀ ਤੁਸੀਂ ਦਿਖਾਓਗੇ ਕਿ ਵਾਕਿਆ। ਉਹ ਜਦੋਂ ਉਹਨਾਂ ਪੜ੍ਹਿਆ ਨਾ ਤੇ ਇੱਕ ਵਾਰ ਉਹ ਸੋਚੀ ਪਏ, ਫਿਰ ਉਹ ਗੱਲ ਉਹਨਾਂ ਨੇ ਉਹ ਪੜ੍ਹ ਕੇ ਤਿਆਰ ਰੱਖ ਕੇ ਮੈਨੂੰ ਕਹਿੰਦੇ ਕਿ ਬੇਟਾ ਇਹ ਇੰਦਰ ਕੁਮਾਰ ਗੁਜਰਾਲ ਜੀ ਸੀਗੇ ਤੇ ਜਦੋਂ ਇਹ ਹਿੰਦੂ ਡੋਮੀਨੇਟਡ ਏਰੀਆ ਜਿਹੜਾ ਇਹ ਡਿਕਲੇਅਰ ਕੀਤਾ ਸੀਗਾ। ਮੈਂ ਕਿਹਾ ਮੈਮ ਹਿੰਦੂ ਡੋਮੀਨੇਟਡ ਏਰੀਆ ਡਿਕਲੇਅਰਡ ਆ, ਬਟ ਦੈਟ ਇਨ MP ਇਲੈਕਸ਼ਨ ਲੋਕ ਸਭਾ ਦੇ ਵਿੱਚ, ਮੈਂ ਕਿਹਾ ਜਸਟ ਸਟਾਰਟ ਫਰੋਮ ਪਠਾਨਕੋਟ ਬੋਆ ਸੁਜਾਨਪੁਰ ਪਠਾਨਕੋਟ ਬੋਆ ਐਂਡ ਦੀਨਾਨਗਰ ਇੱਥੇ ਤੱਕ ਏਰੀਆ ਹਿੰਦੂ ਡੋਮੀਨੇਟਡ ਏਰੀਆ ਹੈਗਾ। ਮੈਂ ਕਿਹਾ ਉਸ ਤੋਂ ਅੱਗੇ ਗੁਰਦਾਸਪੁਰ ਆ ਜਾਓ, 1,00,000 ਆਲਮੋਸਟ 65,000-70,000 ਵੋਟ ਆ, 1,10,000 ਵੋਟ ਰੂਰਲ ਆ, ਪੇਂਡੂ ਏਰੀਆ ਹੋ ਜਾਂਦਾ, ਔਰ 55,000 ਉਸ ਸਮੇਂ 55-56,000 ਸ਼ਹਿਰੀ ਵੋਟ ਆ, ਜਿਹਦੇ 'ਚ 18,000 ਪਿੰਡਾਂ 'ਚੋਂ ਆਊਟਰ ਕਲੋਨੀਜ਼ ਦੇ ਵਿੱਚ ਸਰਦਾਰ ਪਿੰਡਾਂ 'ਚ ਮੂਵ ਕਰਕੇ ਆਏ ਆ। ਮੇਰੇ ਕੋਲ ਡਾਟੇ ਸੀਗੇ, ਮੈਨੂੰ ਕਹਿੰਦੇ ਡਾਟਾ ਕਿੱਥੋਂ ਲਿਆ, ਮੈਂ ਕਿਹਾ ਬਹੁਤ ਮਿਹਨਤ ਕੀਤੀ ਆ, ਔਰ ਇਹ 18,000 ਉਹ ਤੁਸੀਂ ਮਾਈਨਸ ਕਰ ਲਓ, ਉਹਦੇ 'ਚ 9,000 ਕ੍ਰਿਸਚਨ ਕਮਿਊਨਿਟੀ ਦੀ ਆ ਅਤੇ ਤੁਸੀਂ ਹੁਣ ਬਾਕੀ ਕੱਢ ਲਓ। ਅਤੇ ਮੈਂ ਕਿਹਾ ਡਾਟੇ ਬੋਲ ਰਿਹਾ, ਮੈਂ ਨਹੀਂ ਬੋਲ ਰਿਹਾ, ਰਿਟਨ ਦੇ ਵਿੱਚ ਸੀਗਾ ਸਾਡੇ ਕੋਲ। ਉਹ ਦੇਖਣ ਤੋਂ ਬਾਅਦ ਅਤੇ ਉਹਨਾਂ ਨੇ ਉਹ ਮੈਂ ਕਿਹਾ ਅੱਗੇ ਡੇਰਾ ਬਾਬਾ ਨਾਨਕ ਆ ਜਾਓ, ਫਤਿਹਗੜ੍ਹ ਚੂੜੀਆਂ ਆ ਜਾਓ, ਕਾਦੀਆਂ ਆ ਜਾਓ, ਇਹ ਸਾਰੇ ਹੀ ਮੈਂ ਕਿਹਾ ਜੀ ਰੂਰਲ ਨੇ, ਡਿਸੀਜ਼ਿਵ ਇਹ 5 ਹਲਕੇ ਨੇ, ਨਾਟ ਕਿ ਉਹ 4। ਬਿਲਕੁਲ ਹਿੰਦੂ ਡੋਮੀਨੇਟਡ ਕਹਿ ਸਕਦੇ ਹੋ ਤੁਸੀਂ, ਵੈਸੇ ਤਾਂ MP ਵੀ ਹਿੰਦੂ ਡੋਮੀਨੇਟਡ ਨਹੀਂ ਹੈਗਾ, ਅਤੇ ਨਾ ਪਹਿਲੀ ਗੱਲ ਤਾਂ ਪੰਜਾਬ 'ਚ ਹਿੰਦੂ ਜਾਂ ਸਿੱਖ ਜਾਂ ਇਹ ਕੋਈ ਵੱਡਾ ਮਸਲਾ ਹੀ ਨਹੀਂ ਹੈਗਾ। ਅਤੇ ਫਿਰ ਉਹਨਾਂ ਨੇ ਸਾਰਾ ਜਦੋਂ ਦੇਖਣ ਤੋਂ ਬਾਅਦ ਮੇਰੇ ਨਾਲ ਗੱਲਬਾਤ ਔਰ 25 ਮਿੰਟ ਇਹ ਸਾਡੀ ਡਿਸਕਸ਼ਨ ਹੋਈ, 5 ਮਿੰਟ ਮੰਗੇ, 25 ਮਿੰਟ ਹੋ ਗਏ। ਫਿਰ ਮੈਨੂੰ ਵੀ ਲੱਗਣ ਲੱਗਿਆ ਕਿ ਯਾਰ ਅੱਜ ਕਿਸਮਤ ਸਾਥ ਦਊਗੀ, ਔਰ ਆਫਟਰ 25 ਮਿੰਟਸ ਉੱਠੇ, ਮੈਨੂੰ ਉਹਨਾਂ ਨੇ ਗੱਲ 'ਚ ਲਿਆ ਅਤੇ ਆਸ਼ੀਰਵਾਦ ਦਿੱਤਾ, ਕਹਿੰਦੇ ਆਈ ਵਿਲ ਫਾਈਟ ਫੋਰ ਯੂ ਟਿਕਟ। ਔਰ ਉਹ ਉਸ ਸਮੇਂ ਮੈਨੂੰ ਲੱਗਿਆ ਕਿ ਅੱਜ ਪ੍ਰਮਾਤਮਾ ਮਿਹਰ ਕਰੂਗਾ, ਔਰ 2-3 ਦਿਨ ਬਾਅਦ ਮੇਰੀ ਟਿਕਟ ਅਨਾਊਂਸ ਹੋ ਗਈ। ਅਤੇ ਉੱਥੋਂ ਫਿਰ ਸਾਡਾ ਸਿਆਸੀ ਸਫ਼ਰ ਜਿਹੜਾ ਮੇਰਾ ਅਸਲੀ ਪੋਲੀਟੀਸ਼ੀਅਨ ਜਿਹੜਾ ਉਸ ਦਿਨ ਬਣ ਗਏ। ਔਰ ਉਸ ਤੋਂ ਵੀ ਬਾਅਦ ਮੈਂ ਇਹ ਮੰਨਣਾ ਕਿ 17 ਤੋਂ ਲੈ ਕੇ 2022 ਤੱਕ ਜਿਹੜੀ ਮੇਰੀ 5 ਸਾਲ ਦੀ ਟਨਿਓਰ ਸੀਗੀ, ਮੇਰਾ ਆਪਦਾ ਇੱਕ ਏਜੰਡਾ ਸੀਗਾ ਕਿ ਮੈਂ ਆਹ ਕੰਮ ਕਰਾਂਗਾ ਅਤੇ 2022 ਦੇ ਵਿੱਚ ਵੋਟਾਂ ਮੰਗਾਂਗਾ ਕੰਮ ਦੇ ਸਿਰ 'ਤੇ। 17 ਦੇ ਵਿੱਚ ਵੋਟ ਮੈਨੂੰ ਪਈ ਮੇਰੇ ਦਾਦਾ ਜੀ ਕਰਕੇ, 17 'ਚ ਵੋਟ ਪਈ ਮੇਰੇ ਫਾਦਰ ਸਾਹਿਬ ਸਰਦਾਰ ਗੁਰਮੀਤ ਸਿੰਘ ਪਾੜਾ ਕਰਕੇ, ਜਿਨ੍ਹਾਂ ਨੇ 10 ਸਾਲ ਸਟਰਗਲ ਕੀਤਾ, 10 ਸਾਲ ਕਚਹਿਰੀਆਂ 'ਚ ਰਹੇ, ਲੋਕ ਸੇਵਾ ਕੀਤੀ, ਉਹ ਸਾਰਾ ਅੱਜ ਵੀ ਉਹਨਾਂ ਦਾ ਹੀ ਹੈ। ਅੱਜ ਵੀ ਉਹ ਸਾਡੇ ਨਾਲ ਤਗੜੇ ਨੇ, ਸਵੇਰੇ 5 ਵਜੇ ਉੱਠ ਕੇ ਪਿੰਡ ਜਾਣਾ, ਵਿਆਹਾਂ 'ਚ ਜਾਣਾ, ਸ਼ਾਦੀਆਂ ਅਸੀਂ ਮਿਸ ਕਰ ਸਕਦੇ ਪਰ ਉਹ ਮਿਸ ਨਹੀਂ ਕਰਦੇ। ਅਤੇ ਉਹ ਚੀਜ਼ ਜਦੋਂ ਇੱਕ ਟਰਨਿੰਗ ਪੁਆਇੰਟ 17 'ਚ, ਅਤੇ ਫਿਰ ਇਹ ਚੀਜ਼ ਦੇ ਵਿੱਚ ਨਾ ਮੈਂ ਸੋਚਿਆ ਕਿ ਇਸ ਵਾਰ ਮੈਂ ਸਟੇਜਾਂ ਤੋਂ ਵੀ ਕਿਹਾ ਕਿ ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਇਹਨਾਂ ਕਰਕੇ ਅੱਜ ਮੈਂ ਤੁਸੀਂ ਮੈਨੂੰ ਵੋਟਾਂ ਪਾ ਰਹੇ ਹੋ।
ਤੁਸੀਂ ਮੈਂ ਕਿਹਾ ਵੋਟ ਪਾ ਰਹੇ ਹੋ ਕਿ ਇਹ ਸਰਦਾਰ ਕਰਤਾਰ ਸਿੰਘ ਪਾੜੇ ਦਾ ਪੁੱਤਰ ਆ ਔਰ ਸਰਦਾਰ ਗੁਰਮੀਤ ਸਿੰਘ ਪਾੜੇ ਦਾ ਬੇਟਾ ਔਰ ਉਦੋਂ ਏਜ ਵੀ 35 ਸਾਲ ਸੀਗੀ ਤੇ ਮੈਂ ਇਹਨੂੰ ਲੋਕਾਂ ਨੂੰ ਵੀ ਲੱਗਿਆ ਯਾਰ ਕੱਲ੍ਹ ਦਾ ਮੁੰਡਾ ਆ ਮੇਰੇ ਵਿਰੋਧੀਆਂ ਨੇ ਵੀ ਮੈਨੂੰ ਲਾਈਟਲੀ ਲਿਆ ਕਿ ਕੱਲ੍ਹ ਦਾ ਮੁੰਡਾ ਇਹ ਕਿਹੜੀ ਗੱਲ ਇਹਨਾਂ ਤੇ ਕਿਹਾ ਉਹਨਾਂ ਨੇ ਸਟੇਜਾਂ ਤੇ ਕਿ 35-35 ਸਾਲ ਦਾ ਸਾਡਾ ਤਜਰਬਾ ਹੈ 35 ਸਾਲ ਦੀ ਉਮਰ ਆ ਇਹਨੂੰ ਅਸੀਂ ਕੀ ਜਾਣਨੇ ਹੰਕਾਰ ਸੀਗਾ ਪਰ ਮੈਂ 17 ਦੇ ਵਿੱਚ ਇੱਕ ਆਪਣਾ ਨਾ ਸੈੱਟ ਕਰਤਾ ਕਿ ਆਹ ਮੈਨੂੰ ਪਤਾ ਸੀਗਾ ਕਿ ਕੀ ਮੇਰੇ ਇਲਾਕੇ 'ਚ ਹੋਣ ਵਾਲਾ ਹੈ ਮੈਂ ਕੁਛ ਡਿਫਰੈਂਟ ਕਰਨਾ ਚਾਹੁੰਦਾ ਸੀਗਾ ਇੱਕ ਕਿਉਂਕਿ ਸਟਰਗਲ ਕਰਕੇ ਉੱਤੇ ਆਇਆ ਸੀਗਾ ਮੈਂ ਆਪਦੇ ਆਪ ਨੂੰ ਪ੍ਰੂਵ ਕਰਨਾ ਚਾਹੁੰਦਾ ਯੂਥ ਦੇ ਵਿੱਚ ਉਹ ਵੀ ਹੁੰਦੀ ਹੈ ਨਾ ਚਿਣਕ ਵੀ ਹੁੰਦੀ ਹੈ ਕਿ ਜਿਹੜੇ ਕੰਮ 9 ਸਾਲਾਂ ਤੋਂ ਹੋਏ ਨਹੀਂ ਬਿਲਕੁਲ ਵੀ ਆਪਣੇ ਗੁਰਦਾਸਪੁਰ ਕਿਉਂਕਿ ਬੜਾ ਪਿਛੜਾ ਇਲਾਕਾ ਪੈ ਜਾਂਦਾ ਉਸ ਹਿਸਾਬ ਨਾਲ ਤੁਸੀਂ 17 ਤੋਂ ਪਹਿਲਾਂ ਕਿਸੇ ਨਾਲ ਗੱਲ ਕਰ ਲਓ ਗੁਰਦਾਸਪੁਰੋਂ ਟਾਊਨ ਕਹਿੰਦੇ ਸੀ ਪਿੰਡ ਕਹਿੰਦੇ ਸੀ ਜਿਹੜੇ ਯੂਨੀਵਰਸਿਟੀਆਂ 'ਚ ਪੜ੍ਹਦੇ ਬੱਚੇ ਉਹ ਕਦੇ ਵੀ ਨਹੀਂ ਸੀ ਕਹਿੰਦੇ ਕਿ ਅਸੀਂ ਗੁਰਦਾਸਪੁਰ ਦੇ ਹਾਂ ਇਹ ਮਤਲਬ ਕਿਸੇ ਨਾਲ ਵੀ ਗੱਲ ਕਰੋਗੇ ਅੱਜ ਤੁਸੀਂ ਕਿਸੇ ਨੂੰ ਪੁੱਛੋ ਕਹਿਣਗੇ ਅਸੀਂ ਗੁਰਦਾਸਪੁਰ ਦੇ ਹਾਂ ਉਹਦਾ ਕਾਰਨ ਹੈ ਕਿ ਆਫਟਰ 5 ਈਅਰਸ ਜਿਹੜੀ ਮੈਂ ਕਮਿਟਮੈਂਟਸ ਕੀਤੀਆਂ ਉਹ ਪੂਰੀਆਂ ਕਰਨ ਇੱਕ ਇੱਕ ਪੂਰੀ ਕੀਤੀ ਅੰਡਰ ਬ੍ਰਿਜ 1 ਸਾਲ ਪਹਿਲਾਂ ਤੇ ਬੱਸ ਸਟੈਂਡ ਸ਼ੁਰੂ ਨਹੀਂ ਸੀ ਹੋ ਰਿਹਾ ਮੈਂ ਉਹ ਦੋਨੋਂ ਚੀਜ਼ਾਂ ਨਾ ਦਲੇਰੀ ਵੇਖੋ ਪਰਮਾਤਮਾ ਜਦੋਂ ਭਰਦਾ ਮੈਂ ਕਿਹਾ ਜੀ ਜੇ ਅਜੇ ਤੱਕ ਸ਼ੁਰੂ ਨਹੀਂ ਹੋਇਆ ਜੇ ਨਾ ਸ਼ੁਰੂ ਕਰ ਸਕਿਆ ਮੈਂ ਇਲੈਕਸ਼ਨ ਨਹੀਂ ਲੜਾਂਗਾ ਨਾ ਮੇਰਾ ਪਰਿਵਾਰ ਲੜੇਗਾ ਔਰ ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਾਖੜ ਸਾਹਿਬ ਨੂੰ ਉਸ ਸਮੇਂ ਸਾਰਿਆਂ ਨੂੰ ਰੰਧਾਵਾ ਸਾਹਿਬ ਨੂੰ ਕਹਿਤਾ ਕਿ ਆਪਦਾ ਕੈਂਡੀਡੇਟ ਤਿਆਰ ਰੱਖਿਓ ਜੇ ਨਾ ਮੈਂ ਕਿਹਾ ਮੈਂ ਜ਼ਬਾਨ ਕੀਤੀ ਆਪਣੇ ਲੋਕਾਂ ਨਾਲ ਕਿਉਂਕਿ ਲੋਕ ਮੇਰੇ ਵਾਸਤੇ ਰੱਬ ਨੇ ਮੈਂ ਜੇ ਨਹੀਂ ਬਣਾ ਸਕਿਆ ਤਾਂ ਮੈਂ ਕਿਉਂ ਲੜੂੰਗਾ ਆਪਣੀ ਜ਼ਬਾਨ ਤੋਂ ਨਹੀਂ ਭੱਜਣਾ ਮੈਂ ਕਿਹਾ ਅੱਗੇ ਹੀ ਲੀਡਰਾਂ ਨੂੰ ਲੋਕ ਸਮਝਦੇ ਕਿ ਇਹ ਹੈ ਹੀ ਇੱਦਾਂ ਦੇ ਹੁੰਦੇ ਆ ਬੜਾ ਇੱਕ ਬੜਾ ਵੱਡਾ ਸਵਾਲ ਮੈਂ ਤਾਂ ਹੀ ਕਿਉਂਕਿ ਬੜਾ ਅਹਿਮ ਚੀਜ਼ ਹੋ ਜਾਂਦੀ ਹੈ ਅੱਜ ਕੱਲ੍ਹ ਲੀਡਰਾਂ ਦੇ ਨਾਲ ਬਹੁਤ ਸਾਰੇ ਸ਼ਬਦ ਜੁੜ ਗਏ ਠੱਗ ਜੁੜ ਗਿਆ ਚੋਰ ਜੁੜ ਗਿਆ ਮੌਕਾ ਪ੍ਰਸਤ ਹੋ ਗਿਆ ਜਾਂ ਦਗੇਬਾਜ਼ ਹੋ ਗਿਆ ਜਾਂ ਕਹਿੰਦੇ ਕਿ ਜ਼ੁਬਾਨ ਦੇ ਨਹੀਂ ਪੱਕੇ ਹੁੰਦੇ ਇਹ ਬਹੁਤ ਸਾਰੇ ਸ਼ਬਦ ਜੁੜ ਗਏ ਤੁਸੀਂ ਵੀ ਹੁਣ ਤੁਹਾਡਾ ਵੀ ਤਜਰਬਾ ਇੰਨਾ ਹੋ ਗਿਆ ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ ਜਦੋਂ ਇੱਦਾਂ ਦੇ ਸ਼ਬਦ ਵਰਤੇ ਜਾਂਦੇ ਮੈਂ ਆਮ ਤੌਰ 'ਤੇ ਅਸੀਂ ਸੋਸ਼ਲ ਮੀਡੀਆ ਦਾ ਜ਼ਮਾਨਾ ਤਾਂ ਬਹੁਤ ਸਾਰੀਆਂ ਟਿੱਪਣੀਆਂ ਦੇਖਦੇ ਹਾਂ ਮੈਂ ਤਾਂ ਤੁਹਾਡੇ ਨਾਲ ਤੁਸੀਂ ਗੱਲ ਕੀਤੀ ਹੈ ਤਾਂ ਜੋੜਦਾ ਨਾਲ ਕਿ ਇੱਦਾਂ ਦੇ ਜਦੋਂ ਸ਼ਬਦ ਪੜ੍ਹਨੇ ਪੈਂਦੇ ਆ ਕੰਮ ਕਰਨ ਦੇ ਬਾਵਜੂਦ ਵੀ ਜਾਂ ਹੋਰਾਂ ਦੇ ਸਾਥੀਆਂ ਬਾਰੇ ਆਪਣੇ ਤਾਂ ਉਦੋਂ ਜ਼ਿਹਨ ਦੇ ਵਿੱਚ ਕੀ ਚੱਲਦਾ ਹੁੰਦਾ ਵੇਖੋ ਮੈਂ ਆਪਦੀ ਉਹ ਗੱਲ ਪੂਰੀ ਕਰਕੇ ਤੁਹਾਡੀ ਗੱਲ ਦਾ ਜਵਾਬ ਦਿੰਦਾ ਕਿ ਜਿੱਥੇ ਮੈਂ ਉਹ ਗੱਲ ਕਰ ਰਿਹਾ ਸੀ ਜਿਹੜੇ ਕੰਮ ਕੀਤੇ 22 ਦੇ ਵਿੱਚ ਮੈਂ ਉਹਨਾਂ ਦੇ ਸਿਰ ਤੇ ਵੋਟ ਜਦੋਂ ਮੈਦਾਨ 'ਚ ਗਿਆ ਮੈਂ ਕਿਹਾ ਜੀ ਜੇ ਕੰਮ ਕੀਤੇ ਆ ਤੁਸੀਂ ਇਲੈਕਸ਼ਨ ਦੌਰਾਨ ਵੀ ਆਏ ਸੀਗੇ ਮੈਂ ਇੱਕੋ ਗੱਲ ਕਹੀ ਕਿ ਜੇ ਮੈਂ ਕੰਮ ਕੀਤੇ ਮੇਰਾ ਹੱਕ ਨਾ ਰੱਖਿਓ ਜੇ ਨਹੀਂ ਕੀਤੇ ਤੇ ਚੱਜ ਨਾ ਮੰਜਿਓ ਵੀ ਗਾਂਹ ਨੂੰ ਕੋਈ ਕੰਮ ਨਾ ਕਰੇ ਪਰ ਮੈਂ ਮੇਰੇ ਵਾਸਤੇ ਮੇਰੇ ਇਲਾਕੇ ਦੇ ਲੋਕ ਰੱਬ ਨੇ ਉਹਨਾਂ ਨੇ ਮਾਲਵਾ ਮਾਝੇ ਦੇ ਵਿੱਚ ਸਭ ਤੋਂ ਵੱਧ ਲੀਡ ਨਾਲ 7,500 ਨਾਲ ਜਿਤਾਇਆ ਔਰ ਮੈਂ ਇੱਕ MLA ਸੀਗਾ ਔਰ ਹੈੱਡਕੁਆਟਰ 'ਤੇ ਬੈਠਾ ਔਰ ਫਿਰ ਵੀ ਲੋਕਾਂ ਨੇ ਮੇਰੀ ਜਿਹੜੀ ਆ ਮੇਰੇ ਕੰਮ ਦੀ ਵੈਲਿਊ ਪਾਈ ਔਰ ਮੈਂ ਮੇਰੇ 'ਤੇ ਕਿਸੇ ਵਰਕਰ ਨੂੰ ਕੰਡਾ ਲੱਗ ਜੇ ਮੈਂ ਰਾਤ ਚੱਪਲ 'ਚ ਹੀ ਦੌੜ ਜਾਂਦਾ ਕਿਉਂ ਦੌੜੀਏ ਕਿਉਂ ਨਾ ਮੈਂ ਮੇਰੇ ਵਰਕਰ ਨੂੰ ਕੰਡਾ ਲੱਗਾ ਹੋਇਆ ਮੈਂ ਰਜਾਈ ਲੈ ਕੇ ਪਵਾਂ ਫਿਰ ਲੀਡਰੀ ਕਾਹਦੀ ਆ ਔਰ ਜੇ ਮੇਰੇ ਤਾਂ ਇਹ ਜਸਟ ਸਟਾਰਟਅਪ ਆ ਮੈਂ ਅਜੇ ਵਾਰਮ ਅਪ ਹੋ ਰਿਹਾ 2 ਵਾਰ MLA ਬਣ ਗਿਆ ਔਰ ਇਹ ਜ਼ਿਲ੍ਹਾ ਪ੍ਰਧਾਨ ਵੀ ਪਾਰਟੀ ਨੇ ਮੈਨੂੰ ਬਣਾਤਾ ਛੋਟੀ ਉਮਰ 'ਚ ਅਤੇ ਮੈਂ ਤਾਂ ਵਾਰਮ ਅਪ ਹੋ ਰਿਹਾ ਅਜੇ ਮੇਰੀ ਰਾਜਨੀਤੀ ਦਾ ਸਫ਼ਰ ਹੁਣ ਸ਼ੁਰੂ ਹੋਇਆ ਅਸਲੀਅਤ ਮੈਂ ਇਹ 'ਚ ਹੁਣ ਸ਼ੁਰੂ ਹੋਇਆ ਅਤੇ ਅਜੇ ਪਰਮਾਤਮਾ ਸੁੱਖ ਰੱਖੇ 25-30 ਸਾਲ 'ਤੇ ਨਹੀਂ ਜਾਂਦੇ ਆਪਾਂ ਕਿਤੇ ਕਿਉਂਕਿ ਜਦੋਂ ਹੁਣ ਇਸ ਫੀਲਡ 'ਚ ਪੈ ਗਏ ਹਾਂ ਅਤੇ ਇੱਕ ਵਰਕਰ ਬਣ ਕੇ ਕੰਮ ਕਰ ਰਿਹਾ ਵਰਕਰ ਬਣ ਕੇ ਹੀ ਕਰਨਾ ਆ ਔਰ ਜਿਹੜੀ ਗੱਲ ਤੁਸੀਂ ਇਹ ਕੀਤੀ ਕਿ ਜਿਹੜੇ ਲੋਕ ਕਮੈਂਟ ਕਰਦੇ ਨੇ ਕਿਸੇ ਨੂੰ ਠੱਗ ਕਿਸੇ ਨੂੰ ਚੋਰ ਕਿਸੇ ਨੂੰ ਕੁਛ ਲਿਖਦੇ ਨੇ ਮੈਂ ਉਹਨਾਂ ਨੂੰ ਬੜਾ ਹੰਬਲੀ ਇਹ ਰਿਕੁਐਸਟ ਕਰਨਾ ਚਾਹੁੰਦਾ ਕਿ ਸਾਡੇ ਪੰਜਾਬ ਦਾ ਇਹ ਕਲਚਰ ਨਹੀਂ ਹੈਗਾ ਚਾਹੇ ਉਹ ਤੁਸੀਂ ਅੱਜ ਭਗਵੰਤ ਮਾਨ ਜੀ 'ਤੇ ਕਟਾਕਸ਼ ਕਰਦੇ ਹੋ ਚਾਹੇ ਦੂਜੇ ਪਾਰਟੀਆਂ ਵਾਲਿਆਂ ਨੇ ਹਾਇਰ ਕੀਤੇ ਕੈਪਟਨ ਅਮਰਿੰਦਰ 'ਤੇ ਕਰਦੇ ਹੋ ਚਾਹੇ ਪ੍ਰਕਾਸ਼ ਸਿੰਘ ਬਾਦਲ 'ਤੇ ਮੈਂ ਕਈ ਵਾਰ ਉਹ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਬਾਦਲ ਜੀ ਉਹਨਾਂ ਦੇ ਮੈਸੇਜ 'ਤੇ ਦੇਖਦਾ ਜਿਹੜਾ ਜੋ ਚੱਲਦਾ ਆ ਬੜਾ ਅਪਸੈਟ ਕਰਦਾ ਉਹ ਚੀਜ਼ਾਂ ਯਾਰ ਕਿਸੇ ਦੀ ਫੈਮਿਲੀ ਬਾਰੇ ਨਾ ਇੱਦਾਂ ਲਿਖੋ ਚਾਹੇ ਉਹ ਭਗਵੰਤ ਮਾਨ ਦੀ ਆ ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਦੀ ਆ ਚਾਹੇ ਉਹ ਕੈਪਟਨ ਅਮਰਿੰਦਰ ਦੀ ਆ ਚਾਹੇ ਉਹ ਕਿਸੇ ਕਾਂਗਰਸ ਪਰਸਨ ਦੀ ਆ ਯਾਰ ਇਹ ਕਲਚਰ ਪੰਜਾਬ ਦਾ ਨਹੀਂ ਸੀਗਾ ਇਹਨੂੰ ਸਮਝਣ ਦੀ ਲੋੜ ਆ ਦੁੱਖ ਹੁੰਦਾ ਕਈ ਵਾਰ ਮੈਂ ਵੀ ਕਈ ਵਾਰ ਆਪਦੀ ਪੋਸਟ ਪਾਈ ਹੁੰਦੀ ਆ ਉਹਦੇ 'ਚ ਕਈ ਇੱਕ ਦੋ ਬੰਦੇ ਚੋਰ ਆ ਠੱਗ ਆ ਮਤਲਬ ਯਾਰ ਯੂ ਪ੍ਰੂਵ ਇਟ ਰਾਦਰ ਯੂ ਸ਼ਾਊਟ ਔਨ ਦਾ ਫੇਸਬੁੱਕ ਯੂ ਪ੍ਰੂਵ ਇਟ ਕਿ ਮੈਂ ਚੋਰ ਆ ਮੈਂ ਠੱਗ ਆ ਇੱਦਾਂ ਇਹ ਪੰਜਾਬ ਦਾ ਕਲਚਰ ਨਹੀਂ ਰਿਹਾ ਕਿਉਂਕਿ ਹੁਣ ਹੋ ਕੀ ਗਿਆ ਕਿਉਂ ਪੰਜਾਬ ਨੂੰ ਬਾਹਰਲੀਆਂ ਤਾਕਤਾਂ ਪੰਜਾਬ ਨੂੰ ਵੀਕ ਕਰ ਰਹੀਆਂ ਇਹ ਚੀਜ਼ਾਂ ਕਰਕੇ ਜੇ ਕਲਚਰ ਖਤਮ ਕਰ ਰਿਹਾ ਸਾਡਾ ਤੁਸੀਂ ਦੇਖੋ ਅੱਜ ਪਾਰਟੀਆਂ ਬਾਹਰੋਂ ਬੰਦੇ ਹਾਇਰ ਕਰਦੀਆਂ ਨੇ IT ਸੈਕਟਰ ਦੇ ਵਿੱਚ ਉਹਦਾ ਇੱਕ ਪ੍ਰੋਪਰ ਸੈਟਅਪ ਹਰ ਪਾਰਟੀ ਨੇ ਰੱਖਿਆ ਹੁੰਦਾ ਔਰ ਉਹਨਾਂ ਦਾ ਇੱਕੋ ਹੀ ਕੰਮ ਹੁੰਦਾ ਕਿ ਜਦੋਂ ਕੋਈ ਵਿਰੋਧੀ ਪੋਸਟ ਪਾਉਂਦਾ ਉਹ ਤੁਹਾਡਾ ਗਲਤ ਕਮੈਂਟ ਕਰੋ ਤਾਂ ਜੋ ਇਹ ਟ੍ਰੈਂਡ ਸੈੱਟ ਕਰ ਦਿਓ ਵੀ ਬਈ ਲੋਕ ਬੜੇ ਗਲਤ ਬੋਲੇ ਆ ਇਹਦੇ ਖਿਲਾਫ਼ ਰਾਤ ਨੂੰ ਦੇਖਦੇ ਆ ਵੇਖੋ ਵੀ ਆਹ ਪੋਸਟ ਪਾਈ ਸੀ ਬੜਾ ਲੋਕਾਂ ਨੇ ਗਲਤ ਬੋਲਿਆ ਪਰ ਇਹ ਪੰਜਾਬ ਦੇ ਲੋਕ ਘੱਟ ਲਿਖਦੇ ਨੇ ਗਲਤ ਗਾਲਾਂ ਇਹ ਹਾਇਰ ਕੀਤੇ ਹੋਏ ਬੰਦੇ ਜਿਹੜੇ ਕੋਈ ਬਾਹਰੋਂ
कोई किसी स्टेट का यूपी का आ कोई बिहार का आ कोई अदर स्टेट के आ के वो साढ़े पंजाब के कल्चर खराब कर रहे माहौल खराब कर रहे हैं। सो मेरी ये रिक्वेस्ट आ पंजाब के लोगों को साडा पंजाब बड़ा गुरुआ पीर पैगंबर की धरती आ इतने मेलिया के ना जाने जाता सी आपका एक दूजे की सद्भावना एक ना मिल वर्तन वह चीज़ों असं छड़ चुके हैं कुड़त्तन पैदा हो गई है हर बंदे यार कोई भी पार्टी आ लेट इट बी अकाली दल कांग्रेस अपने आम आदमी पार्टी बीजेपी तो असी सारे लीडर अपनी अपनी अपने काम से वोट मंगीए लोग अज मान लो आम आदमी पार्टी की सरकार आ भगवंत मान जी चंगा काम कर रहे हैं या माड़ा काम कर रहे हैं या उन्होंने एम एल ए चंगा नहीं कर रहे या उन्होंने मरीज चंगा नहीं कर रहे या जेड़ा कोई चंगा कर रहा तुसी उन्हों सलीके दे नाल डिस्कशन होनी चाहिए है फेसबुक के उत्ते वक् वक् जिहड़े सोशल मीडिया के प्लेटफॉर्म्स ने कि सरकार आ कर रही है ये आ नहीं होनी चाहिए मतलब एक भगवंत मान जी गलत कर रहे ने आनु ठीक करो यार कमेंट गलत करके ना तो असल कुछ होना ना जी दे खिलाफ कर रहे ओनू असल होना क्योंकि हुण यह समझ चुके हैं सारे लीडर के यार ये हायर किए हुए बंदे करते हैं तो कोई बॉदर नहीं करता इन्होंने चीज़ों बड़ी आप गलों के मैं लगता कि सियासी सफर ज़्यादा चीज़ा डिस्कस कर ली आप सीधा ही तुहाडे करियर वाल आ गया आप उ चीज़ का जिक्र नहीं किया कि पढ़ाई कितों हुई है मैं गुरदासपुर लिट फ्लावर स्कूल तो पढ़िया जी और उस तो बाद मैं मकेरिया तो इंजीनियरिंग की है। अच्छा जी तो बाय प्रोफेसनल इंजीनियरिंग की है। हाँ जी कंप्यूटर कंप्यूटर पास आ गए पॉलिटिक्स वाले पास तो तुम दसता भी लिया गया मैं आता नहीं सी तुसी देखो अज मैं एम एल ए जी डिस्ट्रिक्ट प्रैजीडेंट भी बन गया हालांकि मैं डिस्ट्रिक्ट प्रैजीडेंट तो भी भजदा सीगा तो फिर वड्डे ने मेरा प्यार तुहानू पता सारे लीडर नाल हैगा तो जदों एक छोटे बच्चे की तरह ट्रीट करते हैं तो जदों किसी कह देना तो भजया नहीं जाता वड़िंग साहब ना भी प्यार आ तो अदरवाइज जिम्मेवारियां ने जिम्मेवारी बढ़ जाती है मेरा एक बेटा है मेरी वाइफ गवर्नमेंट टीचर ने वाइफ मेरे इत्थे गुरदासपुर ड्यूटी देंदे ने बेटा मेरा चंडीगढ़ हुंदा प्लस टू दे विच उहदे पेपर ने हुण उह उत्थे आ हुण भी उत्थे आ मैं इत्थे आ गुरदासपुर वाइफ भी इत्थे ने ते असीं तीन जाणे आ ते तिन्ने वखरे आ किते हफ्ते बाद मिलीए या कदे मैं चंडीगढ़ होवां ते इह छुट्टी होण ते चले जाणा मतलब ਤੁਹਾਨੂੰ ਕੁਛ ਨਾ ਕੁਛ ਛੱਡਣਾ ਪੈਂਦਾ ਰਾਜਨੀਤੀ ਦੇ ਵਿੱਚ ਉਹੀ ਸਵਾਲ ਕਰਨ ਲੱਗਾ ਸੀ ਕਿਉਂਕਿ ਆਮ ਤੌਰ ਤੇ ਸਮਝ ਲਿਆ ਜਾਂਦਾ ਨਾ ਕਿ ਪੋਲੀਟੀਸ਼ੀਅਨ ਦੀ ਜ਼ਿੰਦਗੀ ਬੜੀ ਆਸਾਨ ਹੈ ਵੀ ਪੈਸਾ ਗੱਡੀਆਂ ਸ਼ੋਹਰਤ ਬਹੁਤ ਕੁਛ ਹੈਗਾ ਇਹਨਾਂ ਦੇ ਕੋਲ ਪਰ ਮੈਨੂੰ ਲੱਗਦਾ ਕਿ ਸਭ ਤੋਂ ਵੱਡਾ ਇਹੀ ਹੈ ਕਿ ਅਸੀਂ ਆਪਣੇ ਪਰਿਵਾਰ ਲਈ ਜਿਹੜਾ ਸਮਾਂ ਕੱਢਣਾ ਹੁੰਦਾ ਉਹ ਸ਼ਾਇਦ ਉਹ ਨਹੀਂ ਨਿਕਲ ਪਾਉਂਦਾ ਉਸ ਤਰੀਕੇ ਨਾਲ ਤੁਹਾਡੇ ਪਰਿਵਾਰ ਦੇ ਵਿੱਚ ਵੀ ਇਹੀ ਗਿਲਾ ਰਹਿੰਦਾ ਕਿ ਗਿਲਾ ਕਿਹੜਾ ਸਮਾਂ ਹੈਗਾ ਕੱਲ੍ਹ ਮੈਂ ਸਵੇਰੇ ਪਰਸੋਂ ਰਾਤ ਚੰਡੀਗੜ੍ਹੋਂ ਆਇਆ ਨਹੀਂ ਸੌਰੀ ਕੱਲ੍ਹ ਆਇਆ ਕੱਲ੍ਹ ਸਵੇਰੇ ਆਇਆ ਚੰਡੀਗੜ੍ਹੋਂ ਅਤੇ ਮੈਂ ਜਦੋਂ ਇੱਥੇ ਐਂਟਰ ਕੀਤਾ ਆਉਂਦਿਆਂ ਨੂੰ ਓ ਪੀ ਸੋਨੀ ਜੀ ਅਤੇ ਰੰਧਾਵਾ ਸਾਹਿਬ ਇੱਥੇ ਪਹੁੰਚ ਗਏ ਮੈਂ ਇੱਥੋਂ ਹੀ ਗੱਡੀ 'ਚ ਉਤਰਿਆ ਸਿੱਧਾ ਆਪਦੇ ਰੂਮ 'ਚ ਗਿਆ ਪੱਗ ਮੈਂ ਚੰਡੀਗੜ੍ਹੋਂ ਬੰਨ ਕੇ ਆਇਆ ਸੀਗਾ ਪੈਂਟ ਕੋਟ ਪਾਇਆ ਅਤੇ ਉੱਥੋਂ ਹੀ ਦੌੜਿਆ ਅਤੇ ਇੱਥੇ ਵਿਆਹ 'ਚ ਮੈਂ ਸ਼ਗਨ ਦੇਣ ਚਲਾ ਗਿਆ ਉੱਥੋਂ ਆਇਆ ਮੈਨੂੰ ਰੰਧਾਵਾ ਸਾਹਿਬ ਦਾ ਇਹਨਾਂ ਫੋਨ ਆ ਗਿਆ ਵੀ ਅਸੀਂ ਚੱਲ ਪਏ ਤੂੰ ਸਿੱਧਾ ਆ ਜਾ ਅਸੀਂ ਬੇਅੰਤ ਕਾਲਜ ਲਾਗੇ ਜਾ ਕੇ ਫਿਰ ਇਕੱਠੇ ਹੋਏ ਰਾਤ ਘਰ ਆਇਆ ਆਣ ਕੇ ਮਦਰ ਦੇ ਪੈਰੀਆਂ ਹੱਥ ਲਾਇਆ ਕਹਿੰਦੇ ਤੈਨੂੰ ਐਮ ਐਲ ਏ ਕਾਹਦਾ ਬਣਾ ਲਿਆ ਤੇਰਾ ਤਾਂ ਮੈਂ ਮੂੰਹ ਹਫ਼ਤੇ ਦਸਾਂ ਦਿਨਾਂ ਬਾਅਦ ਦੇਖਦੀ ਹਾਂ ਮਤਲਬ ਇੱਕ ਮਦਰ ਦਾ ਅਤੇ ਆਪਸ ਦੇ ਵਿੱਚ ਨਾ ਮਤਲਬ ਕਈ ਵਾਰ ਮੇਲ ਹੀ ਨਹੀਂ ਹੁੰਦਾ ਦਸ ਦਸ ਦਿਨ ਕਈ ਵਾਰ ਮੈਂ ਰਾਤ ਆਉਂਦਾ ਅਤੇ ਸਵੇਰੇ ਫਿਰ ਦੌੜ ਜਾਂਦਾ ਉਹਨਾਂ ਨੂੰ ਮੈਂ ਮਿਲਦਾ ਨਹੀਂ ਸੋ ਇਹ ਕਈ ਨਾ ਕਈ ਚੀਜ਼ਾਂ ਤੁਹਾਨੂੰ ਛੱਡਣੀਆਂ ਪੈਂਦੀਆਂ ਨੇ ਕੋਈ ਇਹ ਕੋਈ ਇਟਸ ਨੋਟ ਅ ਕੇਕ ਵਾਕ ਕਿ ਰਾਜਨੀਤੀ ਕਰਨੀ ਬਹੁਤ ਕੋਈ ਸੌਖੀ ਗੱਲ ਹੈ ਨਹੀਂ ਕਈ ਗੱਲ ਲੋਕ ਇਹ ਕਹਿ ਦਿੰਦੇ ਆ ਕਿ ਯਾਰ ਐਮ ਐਲ ਏ ਬਣਿਆ ਗੱਲਾਂ ਕਰਦਾ ਲਿਆ ਹਾਂ ਮੈਨੂੰ ਦਿਓ ਮੈਂ ਕਰਕੇ ਦਿਖਾਉਂਦਾ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਭਾਈ ਇਹ ਚੀਜ਼ ਜੇ ਇੰਨੀ ਆਸਾਨੀ ਨਾਲ ਕਹਿ ਕੇ ਮਿਲਦੀ ਹੋਵੇ ਵੀ ਲਿਆਓ ਹਾਂ ਮੈਨੂੰ ਦਿਓ ਮੇਰਾ ਪਿਛਲਾ ਸਟਰਗਲ ਦੇਖੋ ਪਿਛਲਾ ਸਾਡਾ ਸਟਰਗਲ ਦੇਖੋ ਕਿ ਅਸੀਂ ਕਿੰਨਾ ਇਸ ਚੀਜ਼ ਵਾਸਤੇ ਪੇ ਕੀਤਾ ਆ ਕਿੰਨੇ ਸਾਡੇ 'ਤੇ ਪਰਚੇ ਹੋਏ ਮੇਰਾ ਮੇਰੇ ਤੋਂ ਜਿਹੜਾ ਛੋਟਾ ਬ੍ਰਦਰ ਆ ਕਿਰਨਪ੍ਰੀਤ ਉਹ ਬੋਂਬੇ ਸੀਗਾ ਆਈ ਸੀ ਆਈ ਸੀ ਦੇ ਵਿੱਚ ਉਹ ਇਕੱਲਾ ਸੀਗਾ ਜਿਹੜਾ ਸਾਰੀਆਂ ਬ੍ਰਾਂਚਾਂ ਨੂੰ ਆਲ ਓਵਰ ਇੰਡੀਆ ਦੇਖਦਾ ਸੀ ਉਹ ਜਦੋਂ ਛੁੱਟੀ ਆਇਆ ਅਤੇ ਉਹ ਐੱਫ ਆਈ ਆਰ ਸਾਡੇ 'ਤੇ ਤਾਂ ਕਰਨੀ ਸੀਗੀ ਉਹਨਾਂ ਨੂੰ ਪਤਾ ਲੱਗਿਆ ਛੁੱਟੇ ਉਹਦਾ ਨਾਮ ਵੀ ਵਿੱਚ ਲਿਖਾਤਾ ਅੱਛਾ ਉਹਦੇ ਨਾਲ ਉਹਦੇ ਵੀ ਨਾਲ ਲਿਖਾਤਾ ਔਰ ਉਹਨੂੰ ਜੋਬ ਛੱਡਣੀ ਪਈ ਉਸ ਦਿਨ ਤੋਂ ਉਹ ਜੋਬ ਛੱਡੀ ਉਸ ਤੋਂ ਬਾਅਦ ਉਹ ਪਰਚਿਆਂ 'ਤੇ ਪਾਸਪੋਰਟ ਜਮੇ ਸਾਰੇ 'ਤੇ ਉਹ ਜੋਬ ਨਹੀਂ ਕਰ ਸਕਿਆ ਇਹ ਇਹ ਸੱਚਾਈ ਆ ਔਰ ਲੋਕ ਇਹ ਕਹਿਣਗੇ ਜੀ ਇਹ ਜੀ ਐੱਮ ਐੱਲ ਏ ਤਾਂ ਐਂ ਬਣ ਜਾਈਦਾ ਅਸੀਂ ਬਹੁਤ ਸਟਰਗਲ ਕੀਤੀ ਆ ਔਰ ਇਹੀ ਕਾਰਨ ਆ ਕਿ ਅੱਜ ਲੋਕਾਂ ਦੀ ਵੈਲਿਊ ਪਾਉਂਦਾ ਮੈਂ ਪਰ ਸਰ ਜਦੋਂ ਤੁਹਾਡੇ ਪ੍ਰੋਫੈਸ਼ਨ ਕਰਕੇ
प्रोफेशन हुण आपां राजनीति कह लईए, राजनीति करके आम तौर पर इहनूं कहिंदे कि सेवा का एक जरिया हुंदा जिहनूं मिलदा, बहुत लोग सेवा वांगू देखदे आ, कुछ प्रोफेशन वांगू देखदे आ, पर जदों तुहाडे इस फैसले करके परिवार ध्यान बणदी है, जिवें तुसीं जिक्र कीता कि भरा दी नौकरी गई, इदी होर वी परचे होए, उस वेले जहन दे विच की चलदा हुंदा वी मेरे यार मैं चंगे लई जुड़िया सीगा पर आ तो मेरे परिवार से बना जी, तो मैं इस चीज़ तो लैना की है। कितने ना मन में यह दुख हों कि असी सारे जिहड़े राजनीतिक लोग ना बहुते वो ये चीज़ अजक अपना बैठे आ कि किसी नूं तुसी प्रैशराइज कर लो, किसी के परचे करा लो तो फिर लीडर बनना। मैं उन्होंने ये कहना चाहना कि लोग भी बड़े अवेयर हो गए तो ये चीज़ा कोई पसंद नहीं करता कि किसी नूं तुसी परचे करके थ्रैट करके जी इदा ही लीडर बनते हो तो जिहड़े आ सामा बिन लदेन वाले तो जिहड़े आ गैंगस्टर फिर तो ये लीडर बन जाण, जे थ्रैट कीता ही बनना, किसी के परचे करना, किसी नूं गुंडागर्दी करके बनना, ये कदे भी नहीं हो सकता। हुण साडे इत्थों बहल साहब ने जी ये पहला एस एस बोर्ड के इत्थे चेयरमैन रहे कांग्रेस पार्टी जी, और 3 महीने 4 महीने पहले तो कांग्रेस जिंदाबाद, कांग्रेस जिंदाबाद 3 महीने बाद वो जाते हैं उधर, चलो ये आपका निजी फैसला, मैं इस गलते नहीं कहता कि क्यों गए उत्थे जाके, असी अगले दिन ही लीडर कहन लगे जी पार्टी बहुत चंगी आ झाड़ू ये नाल दी पार्टी कोई नहीं। फिर ये चीज़ा किते ना किते हुण उदों भी हार गए, इस बार तीजे नंबर पर, मतलब सैल्फ असैसमेंट असी करते नहीं। ये बड़ी अहम चीज़ तुसीं कही कि आइडियोलॉजी कितने रह जाती है सियासतदान की, सब तो वड्डा सवाल यह कि अज इस पार्टी यदि बल्ले बल्ले कल उस पार्टी वो बल्ले बल्ले कर ला अपना, फिर आइडियोलॉजी तो रही नहीं, जिदा पहला असं कहने कि घाग सियासतदान जोड़े से उन्होंने एक आइडियोलॉजी होंगी सी, एक सोच न जुड़े होंगे सके, तो लगता नहीं कि अज के उन्होंने आगुआ फिर सोच रही नहीं हैगी उस हिसाब से। देखो जो पिछे इलैक्शन हुई इतने आए केजरीवाल साहब तो स्टेज के उत्ते भी यो जिन्हों का मैं ना लिया बड़ा बोले कि पहले अकाली दल से फिर कांग्रेस चल गए, फिर 2007 च इलैक्शन होंदी है पार्टी तो उदों छड़नी बनती सी जे लीडर छड़ दे, मैं 2 साल दी छड़ी असी जी 2009 तक पार्टी च ही रहे, और बादल साहब नूं सुखबीर नूं असी कई बार मिलन गए कि असी राजनीति छड़ती आ, बट साडे दे परचे कराउणे बंद कर दे, साडा कोई लैणा देणा नहीं राजनीति नाल, दैन ऑलसो घर सुत्ते पे ते परचे, ते फिर जदों ये हालात बने सी तां पार्टी छड़ी, तां करके किसे लालच जां लोभ च नहीं, असी स्ट्रगल दे टाइम पार्टी छड़ी, जदों चढ़ाई दे विच होए कोई पार्टी उदों उहदे च जाणा पाप आ, जदों तुहाडी पार्टी जिहदे च तुसीं चेयरमैनियां हंडाईआं, जिहदे च तुसीं सारे मलाई भी खाधी, ते उस तों बाद जदों ओह पार्टी डाउन होवे ते छाल मारो दूजे बन्ने चल जाओ, ओह आ गलत गल, जदों किसे पार्टी जांदे हो डाउनफाल च होवे उदों जाओ, ते तुहाडे ते इक प्रैशर होवे ते इक रीज़न करके पर्टिकुलर रीज़न करके जाओ, ते ओह ते असीं मजबूरन गए, अदरवाइज़ मैं कदे भी अकाली दल नहीं छड़दा, असीं कहा सी ठीक आ अकाली रह के खत्म ते राजनीति छड़ी, क्योंकि 7 तों 12 तों 17 तक तां फिर अकाली सीगी, अकाली गवर्नमेंट सी, सब कुछ तुहाडे हाथ बिल्कुल बिल्कुल असीं ओह ठीक सीगा, मैनूं सानूं इह वी कहा सी सुखबीर ने कि तैनूं स्टेट मिनिस्टर दा अहुदा देणा आ ते तैनूं यूथ दा प्लैनिंग बोर्ड दा चेयरमैन जां वट एवर, पर जदों परचे हो गए फिर ये चीज़ां छोटियां हो जांदियां ने कि मेरे ब्रदर ते मेरे फादर ते मेरे चाचे ते ताए ते फिर चेयरमैन आ जां ये मिनिस्ट्री दे अहुदे उहदे ते बहुत छोटे आ, क्यों एक डिग्निटी लीडर दी होनी चाहीदी। ते जदों मैं उही सवाल कीता सी कि जदों परिवार ते बणाउंदी आ फिर बंदा बाकी चीज़ां भुल जांदा। वेखो बदकिस्मती कह लो राजनीति दे विच लोकां दी कि लीडर समझ ही नहीं रहे कि राजनीतिक जिहड़े बंदे ने उहनां नूं काम करना चाहीदा आ अपनी स्टेट नूं अपलिफ्ट करन लई, लीडरां नूं काम करना चाहीदा आ राजनीतिक तौर दे उत्ते तुसीं आपदा की योगदान अपने सूबे या अपनी कंट्री वास्ते पाउंदे हो, पर साडा सारा ही ओर ते हुण हो गया कि विरोधियां नूं परचे किवें कराउणे आ, उहनां नूं उहनां दे वर्करां नूं बाह मरोड़ के पिछे किवें लाउणी आ, मतलब ये ट्रेंड हो गया, बड़ी चिंता की गल है। चिंता की नहीं गल जी, ये तो डुब जाना सिस्टम, डुब जाना लोगों ने डुब जाना। हुण मैं तुहानूं मोटी जी गल दसदा, जदों 22 दे विच जिहड़ा बेसिकली आम आदमी पार्टी का सीगा एकदम 92 जितने या आना उहदा कारण सीगा, इन्हां ने एक बदलाव का नारा दिता नवीं पार्टी हुंदे लोग पुरानियां ट्रडिशनल पार्टियां तो औखे सीगे कि यार ये तो इहनूं देखिए, वह भी कहिंदे सी एक मौका केजरीवाल नूं, उहनां मौका लोगों ने देता जी, पर उहदे विच जिहड़ियां कमिटमेंट्स कीतियां उस समय असी रेवन्यू दस्या कि 30,000 करोड़ माइनिंग चो, लिकर चो 20,000 करोड़, मतलब ऑलमोस्ट 52 करोड़, मेरे को वीडियो आ केजरीवाल साहब हुण मैनूं ये दसो कि वह रेवन्यू कित्थे गया, वह भी छड्डो,
हूँ ये तैयारी कर रहे हैं 1,000 रुपया देने वास्ते आपकी एक जिद पकाने वास्ते लोगों भी क्योंकि प्रैशर आ 18 साल की लड़की तो उपर हाँ प्रैशर आ ना लोगों का कि 1,000 रुपया तुम दिता नहीं हूँ केजरीवाल साहब न तो पंजाब में कोई सरोकार नहीं है वोटा भगवंत मान साहब नूं पईआं केजरीवाल नूं नहीं पईआं पंजाब च एक के भगवंत मान साहब नूं किते समाऊ मनना पैना है उन्हां वोटा इन्हां नूं पईआं बींगे पंजाबी जी पर केजरीवाल साहब दा झंडा आ कि असीं पंजाब दे विचों सरमाया सारा लुट के ते हिंदुस्तान दे विच असीं बल्ले बल्ले कराउणी आ पई उत्थे आ किहा सी उह पूरा करता हुण उह जिद पगाउण लई 1,000 रुपए दी तैयारी जी कर रहे आ वी देणा आ पर मैं पंजाब दे लोकां नूं जे वाकिया ही पंजाबी हो ये जरूर पुछण सरकार तो भी ये किन्ने पैसे जनरेट किए आ कितों दे रहे हो कि करजा चुके तो नहीं देन लगे कि साढ़े छत्तर साढ़े सिर च तो नहीं मारन लगे मैं थोड़ा जिहा पंजाबी वाला वर्ड बोलन लगे हाँ कि अहीं कह दिंदे ना कि साडियां जुत्तियां साढ़े सिर कि किते उह करजा चक के 1,000 रुपया तो नहीं देन लगे क्योंकि ये बोझ अल्टीमेटली किहदे ते पैणा पंजाब दे लोकां ते ਤੁਸੀਂ ਜੇ ਰੈਵਨਿਊ ਜਨਰੇਟ ਕਰਕੇ ਦਿਓ ਵੈਲਕਮ ਕਰਾਂਗੇ ਜੇ ਤੁਸੀਂ ਕਰਜ਼ਾ ਚੁੱਕ ਕੇ ਫਿਰ ਰਿਕਸ਼ੇ ਵਾਲੇ ਨੂੰ ਸੀਐਮ ਬਣਾ ਦਿਓ ਕਿਸੇ ਰਿਕਸ਼ੇ ਵਾਲੇ ਨੂੰ ਸੁਪਰੀਮੋ ਬਣਾ ਦਿਓ ਸਾਈਨ ਹੀ ਕਰਨੇ ਨਾ ਕਰਜ਼ਾ ਚੁੱਕਣ ਲਈ ਤੇ 1,000-1,000 ਵੰਡ ਦੇਣਾ ਪਰ ਉਹ ਲਿਆਉਣਾ ਕਿੱਥੋਂ ਅਸੀਂ ਦੱਸ ਨਹੀਂ ਰਹੇ ਸੋ ਇਸ ਕਰਕੇ ਮੇਰੀ ਬੀਇੰਗ ਏ ਯੰਗਸਟਰ ਮੇਰੀ ਹੰਬਲ ਰਿਕੁਐਸਟ ਆ ਸਿਆਸਤਦਾਨਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਪੰਜਾਬ ਸੋਨੇ ਦੀ ਚਿੜੀਆ ਤੇ ਕਹਿੰਦੇ ਸਟੇਜਾਂ ਤੇ ਸਾਰੇ ਹੀ ਆ ਪੰਜਾਬ ਸੋਨੇ ਦੀ ਚਿੜੀਆ ਬਣ ਜੂਗੀ ਬਣਾ ਦੇਣੀ ਆ ਸਾਰੇ ਕਹਿੰਦੇ ਆ ਪਰ ਜਿੰਨੀ ਦੇਰ ਤੱਕ ਸਖ਼ਤ ਫੈਸਲੇ ਸੂਬੇ ਵਾਸਤੇ ਆਪਦੀ ਰਾਜਨੀਤੀ ਨੂੰ ਲਾਂਭੇ ਰੱਖ ਕੇ ਲੀਡਰ ਨਹੀਂ ਲੈਣਗੇ ਜਿਹੜੇ ਇਹ ਸੋਚਣ ਕਿ 5 ਸਾਲ ਯਾਰ ਰਾਜ ਕਰਨਾ ਕਰਜ਼ਾ ਚੜ੍ਹ ਜੇ ਕਦੇ ਸੂਬਾ ਸਾਡਾ ਤਰੱਕੀ ਨਹੀਂ ਕਰ ਸਕਦਾ ਅਸੀਂ ਹਾਂ ਇਹ ਵੀ ਨਹੀਂ ਹੈ ਕਿ ਜਨਰੇਟ ਨਹੀਂ ਹੋ ਸਕਦੀਆਂ ਚੀਜ਼ਾਂ ਹੋ ਸਕਦੀਆਂ ਨੇ ਪੈਸੇ ਜਨਰੇਟ ਹੁੰਦੇ ਆ ਆ 1 ਸਾਲ ਜੋ ਮਾਈਨਿੰਗ ਦੇ ਵਿੱਚ ਜੋ ਹੋਇਆ ਉਹ ਸਾਰਾ ਪੈਸਾ ਗੁਜਰਾਤ ਹਿਮਾਚਲ ਸਾਰਿਆਂ ਨੂੰ ਪਤਾ 3-3 ਕਰੋੜ ਦੀ ਐਡਵਰਟਾਈਜ਼ਮੈਂਟ ਡੇਲੀ ਸੋ ਇਹਨਾਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਪੰਜਾਬ ਦੀ ਜਿਸ ਬੰਦੇ ਦੇ ਅੰਦਰ ਪੀੜਾ ਹੋਊਗੀ ਨਾ ਜਿਸ ਦਿਨ ਇਹ ਚੀਜ਼ਾਂ 'ਤੇ ਬ੍ਰੇਕ ਲੱਗੇਗੀ ਤਾਂ ਪੰਜਾਬ ਆਟੋਮੈਟਿਕਲੀ ਜਿਹੜਾ ਕਰਜ਼ਾ ਮੁਕਤ ਜਿੰਨਾ ਚਿਰ ਨਾ ਹੋਇਆ ਉਨੀ ਦੇਰ ਤੱਕ ਜੇ ਤੁਸੀਂ ਕਹੋ ਕਿ ਪੰਜਾਬ ਨੂੰ ਕੋਈ ਬਚਾ ਲੂ ਕੋਈ ਬੰਦਾ ਨਹੀਂ ਬਚਾ ਸਕਦਾ ਸਰਪਲਸ ਨਹੀਂ ਹੋ ਸਕਦਾ ਜਿੰਨੇ ਤੱਕ ਬਿਲਕੁਲ ਪੰਜਾਬ ਦੇ ਜਿਹੜੇ ਰੈਵਨਿਊ ਆ ਪੰਜਾਬ ਦੇ ਵਿੱਚ ਨਹੀਂ ਵਰਤਿਆ ਜਾਂਦਾ ਪਰ ਸਾਨੂੰ ਲੱਗਦਾ ਕਿ ਗੱਲਾਂ ਬਾਤਾਂ ਦੇ ਨਾਲ ਨਾਲ ਹੁਣ ਥੋੜਾ ਪਰਿਵਾਰ ਦੇ ਨਾਲ ਵੀ ਮੁਲਾਕਾਤ ਕਰ ਲਈਏ ਤੇ ਕਿਉਂਕਿ ਕੁਝ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਉਹੀ ਤੁਹਾਡੇ ਬਾਰੇ ਵਧੀਆ ਬਿਹਤਰ ਢੰਗ ਨਾਲ ਦੱਸ ਸਕਦੇ ਨੇ ਬਿਲਕੁਲ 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 ਜੀ ਜੀ ਆਜੋ ਪਾੜਾ ਸਾਹਿਬ ਜਦੋਂ ਪੋਲੀਟੀਕਲ ਸਫ਼ਰ ਦੀ ਵੀ ਗੱਲ ਕਰੀਏ ਨਾਲ ਦੀ ਨਾਲ ਅਸੀਂ ਤੁਹਾਡੇ ਵੈਸੇ ਰੋਜ਼ਾਨਾ ਦੀ ਵੀ ਗੱਲ ਕਰੀਏ ਸ਼ੌਂਕ ਕਿਹੜੇ ਕਿਹੜੇ ਹੈਗੇ ਤੁਹਾਨੂੰ ਮੈਨੂੰ ਲੱਗਦਾ ਕਿ ਆਹ ਜਿਸ ਪਾਰਕ 'ਚ ਅਸੀਂ ਖੜ੍ਹੇ ਹਾਂ ਇਸ ਵੇਲੇ ਇਹਨੂੰ ਵੀ ਮੈਨੂੰ ਲੱਗਦਾ ਤੁਸੀਂ ਆਪ ਹੀ ਸਾਂਭਦੇ ਲੱਗਦਾ ਦੇਖੋ ਠੰਡ ਦਾ ਮੌਸਮ ਆ ਇਹਦੇ ਨਾਲ ਦਾ ਘਾਹ ਜਾਂ ਲਾਉਣ ਸਿਆਲ ਦੇ ਵਿੱਚ ਵੀ ਕੋਈ ਕਿਸੇ ਦਾ ਮੇਰੇ ਖਿਆਲ ਹੁੰਦਾ ਨਹੀਂ ਮੈਂ ਕਹੇ ਰਾਤ ਆਵਾਂ ਚਾਹੇ ਜਦੋਂ ਮਰਜ਼ੀ ਆਵਾਂ ਨਾਲ ਦੀ ਨਾਲ ਹੀ ਟਰੈਕ ਸੂਟ ਪਾ ਕੇ ਤੇ ਪਾਈਪ ਫੜ ਲੈਣੀ ਆ ਰੰਬੀ ਫੜ ਲੈਣੀ ਆ ਗੋਡੀ ਕਰਨੀ ਆ ਖਾਦ ਖੁਦ ਪਾਉਣੀ ਆ ਅੱਛਾ ਔਰ ਕਟਿੰਗ ਲਾਗੇ ਖਲੋ ਕੇ ਕਰਾਉਣੀ ਆ ਇੱਕ ਆਪ ਫੜ ਲੈਣੀ ਆ ਕੈਂਚੀ ਜੀ ਅਤੇ ਸ਼ੌਂਕ ਦੇ ਨਾਲ ਮਤਲਬ ਇਹ ਕੰਮ ਉੱਧਰ ਮੈਂ ਪਰਲੇ ਆਫਿਸ ਵਾਲੇ ਬੰਨੇ ਵੀ ਇਹਦੇ ਨਾਲ ਵੀ ਵੱਡਾ ਲਾਉਣ ਆ ਉੱਧਰ ਕਿਚਨ ਗਾਰਡਨ ਬਣਾਇਆ ਫਰੂਟ ਵਾਲੇ ਦਰਖਤ ਲਗਾਏ ਹੋਏ ਆ ਮਤਲਬ ਸਾਰਾ ਮੈਂ ਆਪ ਦੇਖਦਾ ਮੇਰੇ ਘਰੇ ਮੇਰੇ ਤੋਂ ਸਵਾ ਕਿਸੇ ਨੂੰ ਸ਼ੌਂਕ ਗਾਰਡਨਿੰਗ ਦਾ ਬੜਾ ਸ਼ੌਂਕ ਹੈਗਾ ਇਸ ਤੋਂ ਇਲਾਵਾ ਵੀ ਹੋਰ ਸ਼ੌਂਕ ਹੈਗੇ ਕੋਈ ਦੇਖੋ ਹੋਰ ਮੈਨੂੰ ਇੱਕ ਜਿਹੜਾ ਨਕਸ਼ਾ ਕ੍ਰੀਏਟ ਕਰਨਾ ਅੱਛਾ ਉਹ ਚੀਜ਼ਾਂ ਜਿਹੜੀਆਂ ਮੇਰੇ ਮਾਇੰਡ 'ਚ ਪਰਮਾਤਮਾ ਦੀ ਕਿਰਪਾ ਕਹਿ ਲਓ ਹੁਣ ਆ ਜਿਹੜਾ ਘਰ ਬਣਿਆ ਦੇਖ ਰਹੇ ਹੋ ਇਹ 2015 'ਚ ਸ਼ੁਰੂ ਕੀਤਾ ਸੀਗਾ ਔਰ 17 ਜਦੋਂ ਮੈਂ MLA ਬਣਨਾ ਸੀਗਾ ਉਸ ਤੋਂ ਪਹਿਲਾਂ ਮੇਰਾ ਘਰ ਬਣ ਗਿਆ ਸੀ ਤੁਸੀਂ ਦੇਖਿਆ ਹੋਣਾ ਵਿਜ਼ਨਸ ਦੇ ਵਿੱਚ ਵੀ ਥੋੜ੍ਹਾ ਜਿਹਾ ਰੌਲਾ ਸੀ ਵੀ ਘਰ ਬਣਾ ਲਿਆ ਬੜੀ ਗੁਰੂ ਦੀ ਕਿਰਪਾ ਵਾ ਬੜੀ ਚਰਚਾ ਛਿੜੀ ਸੀ ਕਿ ਪੈਸੇ ਪਤਾ ਨਹੀਂ ਕਿੱਥੋਂ ਆ ਰਹੇ ਬਿਲਕੁਲ ਬਿਲਕੁਲ ਪਾੜਾ ਤੋਂ ਉਹਨੇ ਅਸਾਸੇ ਹਨੀ ਤੇ ਸਮਾਜ ਜ਼ਿਆਦਾ ਬਣਾ ਲਿਆ ਵੀਰੇ ਉਹਨਾਂ ਨੂੰ ਇਹ ਲੱਗਿਆ ਕਿ MLA ਦੀ ਟਨਿਓਰ 'ਚ ਹੀ ਮੈਂ ਘਰ ਸ਼ੁਰੂ ਕੀਤਾ ਮੇਰੀ ਤੇ ਪਲਾਟ ਬੜੇ ਪੁਰਾਣੇ ਲਏ ਹੋਏ ਆ ਔਰ 15 ਦੇ ਵਿੱਚ ਇਹ ਘਰ ਸ਼ੁਰੂ ਕੀਤਾ 16 ਦੇ ਵਿੱਚ ਮੇਰਾ ਨਕਸ਼ਾ ਪਾਸ ਆ 17 ਤੱਕ ਇਹ ਬਿਲਡਿੰਗ ਬਣੀ ਆ ਔਰ ਮੇਰੇ ਕਿਹਾ ਤਾਂ ਕਿਸੇ ਨੇ ਮੰਨਣਾ ਨਹੀਂ ਉਹ ਗੂਗਲ ਖੋਲ੍ਹ ਕੇ ਅਤੇ ਤੁਸੀਂ ਜਦੋਂ 16 ਚੈੱਕ ਕਰੋ ਮੇਰੀ ਕੋਠੀ ਤਿਆਰ ਸੀਗੀ ਬੜੀ ਇੱਕ ਅਹਿਮ ਚੀਜ਼ ਆ ਇਹ ਪੋਲੀਟੀਸ਼ੀਅਨ ਕਹਿੰਦੇ ਕਿ ਜਦੋਂ ਪੋਲੀਟੀਸ਼ੀਅਨ ਬਣ ਜਾਂਦੇ ਆ ਜਦੋਂ ਨਹੀਂ ਹੁੰਦੇ ਉਦੋਂ ਪੈਸਾ ਇੰਨਾ ਨਹੀਂ ਹੁੰਦਾ ਪਰ ਜਦੋਂ ਪੋਲੀਟੀਸ਼ੀਅਨ ਬਣ ਜਾਂਦੇ ਫਿਰ ਕੋਠੀਆਂ ਗੱਡੀਆਂ ਕਾਰਾਂ ਬਹੁਤ ਕੁਝ ਆ ਜਾਂਦਾ ਇਹਦੇ ਵਿੱਚ ਕਿੱਥੋਂ ਇਹ ਰਾਜ ਕਿੱਥੋਂ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਸੀਗੀ ਕਿ ਸਾਡੇ ਕੋਲ ਤਾਂ ਪਹਿਲਾਂ ਵੀ ਚਲੋ ਰੱਬ ਦੀ ਕਿਰਪਾ ਹਨੂੰਮਾਨ ਚੌਂਕ 'ਚ ਮੇਰੀਆਂ ਬਿਲਡਿੰਗਾਂ ਨੇ ਬੈਂਕ ਕਿਰਾਏ 'ਤੇ ਨੇ ਲਾਗੇ ਸੇਲ ਨੂੰ ਕਿਰਾਏ 'ਤੇ ਦਿੱਤੀਆਂ ਹੋਈਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਜਦੋਂ ਅਸੀਂ ਜੰਮੇ ਨਹੀਂ ਉਦੋਂ ਤੋਂ ਆ ਅੱਛਾ ਬ੍ਰੈਡ ਐਂਡ ਬਟਰ ਜਿੱਦਾਂ ਕਿਰਾਏ 'ਤੇ ਸਾਰਾ ਕੁਝ ਚੱਲ ਰਿਹਾ ਸੀ ਹਾਂਜੀ ਹਾਂਜੀ ਉਹ ਪੁਰਾਣੀ ਮੇਰੇ ਇੱਥੇ 3.25 ਏਕੜ 'ਚ ਪੰਡੋਰੀ ਰੋਡ 'ਤੇ ਗਡਾਊਨ ਨੇ ਸਾਡੇ ਉਹ ਵੀ ਰੈਂਟ 'ਤੇ ਨੇ ਸ਼ਹਿਰ ਦੇ ਵਿੱਚ ਬੜੀਆਂ ਸ਼ਾਪਸ ਰੈਂਟ 'ਤੇ ਨੇ ਜਿਹੜੀਆਂ ਸਾਡੇ ਹੋਸ਼ ਤੋਂ ਪਹਿਲਾਂ ਦੀਆਂ ਨੇ ਕੋਈ
ਹੋਏ ਨਹੀਂ ਕਿ ਅੱਜ ਅਸੀਂ ਐਮਐਲਏ 17 ਚ ਬਣੇ ਤੇ ਤਾਂ ਬਣਾਇਆ ਇਹ ਜਿਸ ਘਰ ਚ ਖੜੇ ਆ ਜਿਹੜੇ ਘਰ ਚ ਖੜੇ ਆ ਇਹ ਮੈਂ ਉਦੋਂ ਪਤਾ ਥੋੜੀ ਸੀ ਟਿਕਟ ਮਿਲਣੀ ਹੈ ਐਮਐਲਏ ਬਣਨਾ ਤੁਸੀਂ ਸ਼ੌਂਕ ਪੁੱਛਿਆ ਆਹ ਮੇਰਾ ਸ਼ੌਂਕ ਆ ਗੱਡੀਆਂ ਮੇਰਾ ਸ਼ੌਂਕ ਆ ਤੇ ਘਰ ਇੱਕ ਸੋਹਣਾ ਹੋਣਾ ਚਾਹੀਦਾ ਉਹ ਮੇਰਾ ਸ਼ੌਂਕ ਆ ਔਰ ਉਹ 17 ਤੋਂ ਪਹਿਲਾਂ ਬਣਿਆ ਜਦੋਂ ਮੈਂ ਐਮਐਲਏ ਨਹੀਂ ਸੀ ਬਣਿਆ ਔਰ ਰਹੀ ਗੱਲ ਕਿ ਬਣਿਆ ਕਿੱਥੋਂ ਉਹ ਮੇਰੀ ਵਾਈਫ 1,00,000 ਰੁਪਇਆ ਤਨਖਾਹ ਲੈਂਦੇ ਆ ਟੀਚਰ ਛੋਟਾ ਬ੍ਰਦਰ ਉਹਦੀ ਵਾਈਫ ਟੀਚਰ ਆ 1,00,000 ਰੁਪਇਆ ਤਨਖਾਹ ਉਹ ਲੈ ਰਿਹਾ ਫਾਦਰ ਸਾਹਿਬ ਪੈਨਸ਼ਨ ਲੈ ਰਿਹਾ ਮੈਨੂੰ ਵੀ ਕੋਈ 1,50,000-2 ਲੱਖ ਆਉਂਦਾ ਫਿਰ ਮੇਰੀ ਬਿਲਡਿੰਗ ਆ ਮੇਰੇ ਘਰ ਦੇ ਪਿੱਛੇ ਹੀ ਟ੍ਰੈਂਡ ਨੂੰ ਦਿੱਤੀ ਹੋਈ ਅਤੇ 1,45,000 ਰੁਪਇਆ ਮਹੀਨਾ ਕਿਰਾਇਆ ਉਹਦਾ ਹੁੰਦਾ ਔਰ 2,25,00,000 ਮੇਰੀ ਹਨੂੰਮਾਨ ਚੌਂਕ ਵਾਲੀ ਬਿਲਡਿੰਗ ਦਾ ਆਉਂਦਾ ਫਿਰ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਸ਼ੋਪਸ ਨੇ ਉਹਨਾਂ ਦਾ ਆਉਂਦਾ ਮੈਨੂੰ ਲੱਗਦਾ ਕਿ ਗਡਾਊਨ ਨੇ ਉਹਨਾਂ ਦਾ ਆਉਂਦਾ ਚੀਜ਼ਾਂ ਆਪਾਂ ਇੰਨੀਆਂ ਕਿ ਦੱਸਦੀਆਂ ਤੇ ਬਿਲਕੁਲ ਮਤਲਬ ਕੋਈ ਸਮਝ ਆ ਜਾਊਗਾ ਪੈਟਰੋਲ ਪੰਪ ਆ ਮੇਰਾ ਉੱਥੋਂ ਵੀ 1,50,000-2 ਲੱਖ ਰੁਪਇਆ ਮਹੀਨਾ ਆਉਂਦਾ ਤੇ ਰੈਂਟਲ ਇਨਕਮ ਕਾਫੀ ਹੈ ਤੇ ਐਗਰੀਕਲਚਰ ਵੱਖਰੀ ਸੋ ਇਸ ਕਰਕੇ ਕੋਈ ਗੁਰੂ ਦੀ ਕਿਰਪਾ ਵਾ 12-14 ਲੱਖ ਰੁਪਇਆ ਮਹੀਨਾ ਸਾਨੂੰ ਪਹਿਲੀ ਤਰੀਕ ਨੂੰ ਗੱਡੀਆਂ ਦਾ ਸ਼ੌਂਕ ਆਉਂਦਾ ਇਹ ਗੱਡੀ ਤਾਂ ਮੈਨੂੰ ਲੱਗਦਾ ਬਹੁਤ ਜ਼ਿਆਦਾ ਜਦੋਂ ਬਣੀ ਸੀ ਥਾਰ ਆਈ ਸੀ ਸਭ ਤੋਂ ਪਹਿਲੀ ਲਈ ਸੀ ਪਰ ਜਦੋਂ ਵੀ ਮੈਂ ਕਿਤੇ ਪਰਿਵਾਰ ਦੇ ਨਾਲ ਆਪਣੇ ਬ੍ਰਦਰਸ ਨਾਲ ਬੱਚੇ ਨਾਲ ਘੁੰਮਣ ਜਾਈਦਾ ਮਨਾਲੀ ਜਾਂ ਕਿਤੇ ਹੋਰ ਔਰ ਬਾਕੀ ਸਾਰੇ ਉਹ ਗਨਮੈਨ ਜਾਂ ਉਹ ਵੱਖਰੀਆਂ ਗੱਡੀਆਂ ਇਹਦੇ 'ਚ ਮੈਂ ਉਹਨਾਂ 'ਤੇ ਖੁਦ ਡਰਾਈਵ ਕਰਨਾ ਔਰ ਉੱਥੇ ਪੂਰੀ ਆਫ ਰੋਡਿੰਗ ਇਹਦੇ 'ਤੇ ਕਰਦਾ ਅੱਛਾ ਇਹ ਸ਼ੌਂਕ ਰੱਖਿਆ ਪੂਰਾ ਸ਼ੌਂਕ ਆ ਜੀ ਬੁਲਟ ਵੀ ਰੱਖਿਆ ਉਹਦੇ 'ਤੇ ਵੀ ਸ਼ਹਿਰ ਦੇ ਵਿੱਚ ਮੈਂ ਲੋਕਾਂ 'ਤੇ ਮਤਲਬ ਇਹੋ ਹੀ ਸ਼ੌਂਕ ਆ ਤਾਂ ਗੱਲਾਂ ਬਾਤਾਂ ਕਰਦੇ ਕਰਦੇ ਹੁਣ ਅਸੀਂ ਪਾੜਾ ਸਾਹਿਬ ਦੇ ਪਰਿਵਾਰ ਦੇ ਨਾਲ ਵੀ ਮੁਲਾਕਾਤ ਕਰ ਲਈਏ ਕਿਉਂਕਿ ਪਰਿਵਾਰ ਦਾ ਸਾਥ ਬਹੁਤ ਜ਼ਰੂਰੀ ਹੁੰਦਾ ਜਦੋਂ ਤੁਸੀਂ ਖਾਸ ਕਰਕੇ ਇੱਦਾਂ ਦੇ ਪ੍ਰੋਫੈਸ਼ਨ ਦੇ ਵਿੱਚ ਹੋਵੋ ਜਦੋਂ ਤੁਹਾਡੀ ਜ਼ਿਆਦਾ ਜ਼ਿੰਦਗੀ ਜਿਹੜੀ ਹੈ ਲੋਕਾਂ ਦੇ ਵਿੱਚ ਵਿਚਰ ਰਹੀ ਹੈ ਤਾਂ ਪਾੜਾ ਸਾਹਿਬ ਦੇ ਜਿਹੜੇ ਭਰਾ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ ਫਾਦਰ ਸਾਹਿਬ ਮੌਜੂਦ ਨੇ ਗੱਲਬਾਤ ਕਰ ਰਹੇ ਬਹੁਤ ਬਹੁਤ ਸਵਾਗਤ ਜੀ ਸਾਰਿਆਂ ਦਾ ਤੁਹਾਡਾ ਸਭ ਤੋਂ ਪਹਿਲਾਂ ਫਾਦਰ ਸਾਹਿਬ ਕਿੱਦਾਂ ਦੇਖਦੇ ਹੋ ਬੇਟੇ ਦੀ ਇਹ ਸਟਰਗਲ ਨੂੰ 2 ਵਾਰੀ ਐਮਐਲਏਸ਼ਿਪ ਜਿੱਤ ਚੁੱਕੇ ਆ ਹਾਲਾਂਕਿ ਕਦੇ ਇੱਦਾਂ ਦਾ ਵੀ ਸਮਾਂ ਸੀਗਾ ਕਿ ਤੁਸੀਂ ਚੋਣ ਲੜਨੀ ਸੀ ਅਤੇ ਬਾਅਦ 'ਚ ਲੜਾਉਣੀ ਵੀ ਆਪਣੇ ਬੇਟੇ ਨੂੰ ਬਹੁਤ ਵਧੀਆ ਜੀ ਵਾਕਿਆ ਮੈਂ ਬਹੁਤ ਮਿਹਨਤ ਕੀਤੀ ਆ ਸਨ 6 ਅਤੇ ਸਾਡੇ ਪਿਤਾ ਜੀ ਪਹਿਲਾਂ ਐਮਐਲਏ ਰਹੇ ਨੇ ਉਹਨਾਂ ਦੀ ਡੈਥ ਹੋ ਗਈ ਉਹਨਾਂ ਤੋਂ ਬਾਅਦ ਬਹੁਤ ਅਸੀਂ ਸਰਵ ਕੀਤੀ ਆ ਦੌੜ ਕੀਤੀ ਬਾਅਦ ਵਿੱਚ ਚਲੋ ਗੁਰੂ ਨੇ ਕਿਰਪਾ ਕੀਤੀ ਟਿਕਟ ਦੀ ਗੱਲ ਆ ਗਈ ਬੇਟੇ 'ਤੇ ਕਿ ਜੂ 'ਚ ਦੇ ਦਈਏ ਮੈਂ ਜੀ ਦੇ ਦਿਓ ਮੈਨੂੰ ਕੋਈ ਇਤਰਾਜ਼ ਨਹੀਂ ਲੇਕਿਨ ਜਦੋਂ ਇਹ ਐਮਐਲਏ ਬਣ ਗਿਆ ਇਹਨੇ ਆਪਣਾ ਨਾਂ ਬਣਾ ਲਿਆ ਜੀ ਬਹੁਤ ਮਿਹਨਤ ਕੀਤੀ ਆ ਇਹਨੇ ਅੱਜ ਜੋ ਵੀ ਇੰਡੀਆ ਦੇ ਵਿੱਚ ਪੂਰੇ ਦੇ ਵਿੱਚ ਇਹਦਾ ਨਾਮ ਆ ਸਾਰੇ ਜਿੰਨੇ ਮੰਤਰੀ ਆ ਉਹ ਵੀ ਇਹਨੂੰ ਪੁੱਛ ਕੇ ਚੱਲਦੇ ਇਸ ਕਰਕੇ ਮੈਨੂੰ ਖੁਸ਼ੀ ਆ ਕਿ ਜੋ ਇਹ ਕਰ ਰਿਹਾ ਬਹੁਤ ਵਧੀਆ ਕਰ ਰਿਹਾ ਮੈਂ ਕੋਈ ਗਲਤ ਨਹੀਂ ਕੀਤਾ ਜਿਹੜਾ ਪਾੜਾ ਸਾਹਿਬ ਨੇ ਜ਼ਿਕਰ ਕੀਤਾ ਸੀ ਕਹਿੰਦੇ ਪੋਲੀਟੀਸ਼ੀਅਨ ਵਾਲੇ ਪਾਸੇ ਆਉਣਾ ਨਹੀਂ ਸੀਗਾ ਪੋਲੀਟਿਕਸ ਵਾਲੇ ਪਾਸੇ ਹਾਲਾਤ ਇੱਦਾਂ ਦੇ ਬਣ ਗਏ ਕਿ ਆਉਣਾ ਪੈ ਗਿਆ ਇੱਧਰਲੇ ਪਾਸੇ ਨਹੀਂ ਸਾਡੇ ਪਿਤਾ ਜੀ ਜਿਹੜੇ ਉਹ ਪਹਿਲਾਂ ਐਮਐਲਏ ਰਹੇ ਆ ਅਤੇ ਪੁਰਾਣਾ ਸਾਡਾ ਜਿਹੜਾ ਸਾਰਾ ਪੋਲੀਟੀਕਲੀ ਬੇਸ ਸੀਗਾ ਉਹ 35 ਸਾਲ ਸਰਪੰਚ ਰਹੇ ਉਹਨਾਂ ਤੋਂ ਬਾਅਦ ਮੇਰੀ ਵਾਈਫ ਸਰਪੰਚ 2 ਵਾਰੀ ਬਣੀ ਫਿਰ ਸ਼੍ਰੋਮਣੀ ਕਮੇਟੀ ਮੈਂਬਰ ਬਣੇ ਅਤੇ ਉਹ ਤੋਂ ਬਾਅਦ ਇੱਦਾਂ ਚੱਲਦਾ ਰਿਹਾ ਫਿਰ ਕੋਸ਼ਿਸ਼ ਕੀਤੀ ਵੀ ਆਪਣੇ ਪਿਤਾ ਦੀ ਜਿਹੜੀ ਆ ਨਾ ਵਿਰਾਸਤ ਜਿਹੜੀ ਉਹਨੂੰ ਸਾਂਭੀਏ ਉਹਦੇ ਕਰਕੇ ਫਿਰ ਮੈਂ ਇਹ ਸਾਰਾ ਮਿਹਨਤ ਕੀਤੀ ਬਹੁਤ ਮਿਹਨਤ ਕੀਤੀ ਲੇਕਿਨ ਮੈਂ ਇਹ ਸੋਚਦਾ ਵੀ ਬਹੁਤ ਵਧੀਆ ਕੀਤਾ ਜਿਹੜੀ ਆਪਣੇ ਬੇਟੇ ਨੂੰ ਮੈਂ ਇਹ ਐਮਐਲਏ ਸਿਪ ਦੇਤੀ ਆ ਨਾ ਬਹੁਤ ਵਧੀਆ ਕੀਤਾ ਕਿਉਂ ਲੋਕ ਜਦੋਂ ਚੇਅਰ ਮਿਲ ਜਾਂਦੀ ਆ ਨਾ ਫਿਰ ਆਪਣੇ ਬੇਟਿਆਂ ਨੂੰ ਦੇਣ ਵੀ ਕਈ ਇਤਰਾਜ਼ ਕਰਦੇ ਨੇ ਵੀ ਅਸੀਂ ਅੱਜ ਤੱਕ ਵੀ ਦੇਖਦੇ ਹਾਂ ਸਿਆਸਤ ਵਿੱਚ ਜੋ ਹੋ ਰਿਹਾ ਹਰੇ ਅਤੇ ਪਰ ਜੋ ਇਹਨੂੰ ਮੈਂ ਦੇਤਾ ਨਾ ਉਹਦੇ 'ਤੇ ਇਹਨੇ ਜਿਹੜਾ ਗਾੜੀ ਇਹਨੇ ਕੰਮ ਕੀਤਾ ਨਾ ਬਹੁਤ ਵਧੀਆ ਕੀਤਾ ਇਸ ਕਰਕੇ ਮੈਨੂੰ ਖੁਸ਼ੀ ਹੈ ਗੱਲ ਦੀ ਵੀ ਵਧੀਆ ਉਹ ਮਿਹਨਤ ਕਰਕੇ ਅਤੇ ਆਪਣਾ ਨਾਮ ਬਣਾ ਗਿਆ ਜੇ ਬਾਈ ਜੀ ਅਸੀਂ ਗੱਲ ਕਰੀਏ ਭਾਈ ਤੁਹਾਡੀ ਵੀ ਗੱਲ ਕਰ ਰਹੇ ਸੀਗੇ ਕਿ ਇੱਕ ਸਮਾਂ ਇੱਦਾਂ ਦਾ ਵੀ ਸੀਗਾ ਕਿ ਤੁਹਾਡੇ ਕਰਕੇ ਵੀ ਬਹੁਤ ਸਾਰੀ ਤਾਕਤ ਮਿਲੀ ਬਹੁਤ ਸਾਰਾ ਜੋਸ਼ ਮਿਲਿਆ ਕਿ ਹਾਂ ਵੀ ਆਪਾਂ ਚਲੋ ਇੱਧਰਲੇ ਪਾਸੇ ਨੂੰ ਹੁਣ ਆ ਹੀ ਗਏ ਹਾਂ ਤਾਂ ਲੱਗ ਜਾਈਏ ਉਹ ਸਮਾਂ ਜਿਹੜਾ ਸੀਗਾ ਜਦੋਂ ਚੋਣ ਲੜਨੀ ਸੀਗੀ ਮੈਨੂੰ ਲੱਗਦਾ ਬੜਾ ਕਰੂਸ਼ੀਅਲ ਸਮਾਂ ਹੁੰਦਾ ਕਿ ਤੁਸੀਂ ਇੱਕ ਵਾਰ ਡਿੱਗ ਚੁੱਕੇ ਹੋ ਅਤੇ ਦੁਬਾਰਾ ਉੱਠਣਾ ਹੈਗਾ ਬਿਲਕੁਲ ਜੀ ਜਦੋਂ ਅਸੀਂ ਕਾਂਗਰਸ ਜੁਆਇਨ ਕੀਤੀ ਹੈ ਥੋੜ੍ਹੇ ਦਿਨ ਹੀ ਅਜੇ ਜੁਆਇਨ ਕੀਤੇ ਹੋਏ ਅਤੇ ਉਸ ਤੋਂ ਬਾਅਦ ਯੂਥ ਕਾਂਗਰਸ ਦੀ ਇਲੈਕਸ਼ਨ ਆ ਗਈ ਅਤੇ ਉਦੋਂ ਮੈਂ ਇੰਨਾ ਸਟਰਗਲ ਕੀਤਾ ਕਿ ਮੈਂ ਘਰ ਘਰ ਪਿੰਡ ਪਿੰਡ ਫਾਰਮ ਭਰਨ ਜਾਣਾ ਜੀ ਫੋਟੋ ਸਟੇਟ ਮਸ਼ੀਨ ਵੀ ਕੋਲ ਹੋਣੀ ਉਹ ਦਿਨਾਂ ਦੇ ਵਿੱਚ ਇੱਥੋਂ ਅਕਾਲੀ ਦਲ ਦੀ ਦੁਬਾਰਾ ਸਰਕਾਰ ਰਿਪੀਟ ਹੋਈ ਜੀ ਲੋਕਾਂ 'ਚ ਸਹਿਮ ਦਾ ਮਾਹੌਲ ਸੀ ਜਿਹੜੀ ਇਲੈਕਸ਼ਨ ਹੈ ਪ੍ਰੋਪਰ ਜਿਵੇਂ ਸਾਡੀ ਆਮ ਇਲੈਕਸ਼ਨ ਹੁੰਦੀ ਉੱਦਾਂ ਹੀ ਪ੍ਰੋਪਰ ਰਿਟਰਨਿੰਗ ਅਫਸਰ ਲੱਗਦੇ ਨੇ ਪ੍ਰੋਪਰ ਉੱਦਾਂ ਹੀ ਵੋਟ ਪਹਿਲਾਂ ਬਣਦੀ ਹੈ ਉਹਦੇ 'ਚ ਆਪਾਂ ਬੜੀ ਸਟਰਗਲ ਕੀਤੀ ਇਹ ਉਦੋਂ ਐਮਐਲਏ ਸਾਹਿਬ ਨੇ ਨਾਲ ਇਲੈਕਸ਼ਨ ਲੜੀ ਇਹ ਹਲਕਾ ਪ੍ਰਧਾਨ ਬਣੇ ਸੀ ਮੈਂ ਜਨਰਲ ਸੈਕਟਰੀ ਬਣਿਆ ਸੀ ਲੋਕ ਸਭਾ ਦਾ ਜੀ ਉਸ ਤੋਂ ਬਾਅਦ ਫਿਰ ਮਿਹਨਤ ਨਹੀਂ ਛੱਡੀ ਫਿਰ ਯੂਥ ਕਾਂਗਰਸ ਦੀ ਦੁਬਾਰਾ ਮੈਂਬਰਸ਼ਿਪ ਆਈ ਦੁਬਾਰਾ ਜਦੋਂ ਇਲੈਕਸ਼ਨ ਆਈ ਉਦੋਂ ਫਿਰ ਆਪਾਂ ਮੈਂਬਰਸ਼ਿਪ ਕੀਤੀ ਅਤੇ ਉਦੋਂ ਇਹ ਲੋਕ ਸਭਾ ਦੀ
इलेक्शन लड़ी इन्होंने, फिर मैं हलका प्रधानगी इलेक्शन लड़ी, उस तो बाद अज तीसरी इलेक्शन है मेरी, मैं हूँ जिले का मौजूदा जिला प्रधान हाँ। 13,000 के करीब मैं वोट पाई सी, वाइस प्रधान भी जोड़ा वह भी मेरा जितया सी, दो वाइस प्रधान मेरे जिते, तो एक तरफा जी इलेक्शन जीती जी। जे भाजी थोड़ी गल करिए, जिस तरीके ये स्ट्रगल चल रही थी तो उस दे विच क्योंकि परिवार के नाल खड़ना होंदा, परिवार की बड़ी भूमिका, वो दस रहे थे कि भरा नाल खड़े तो इसे करके इहो ही सीगे ICIC दे विच। भगो साहब इस तरह के मेरा कोई ज़्यादा रुझान नहीं सीगा इस पासे, मैं ज़्यादा कॉरपोरेट सैक्टर च मैं जॉब कर चुके हाँ, बॉम्बे ICIC हेड ऑफिस से मैं जॉब कर चुके हाँ, और कोई राजनीति वाल मेरा इन्ना ज़्यादा रुझान नहीं सीगा। लेकिन जो मैं उतो ट्रांसफर लैके गुरदासपुर ICIC ब्रांच जी सा इतने आ गया जी, और मैं इतने आके देखा कि मैं हम जॉब होना, तुम्हें पता प्राइवेट सैक्टर के बहुत स्ट्रगल करनी पैंती है, जो बैंकिंग सैक्टर के और इतने कोई ना कोई जी सरकार सी अकाली दल की उन्होंने वालों कोई ना कोई FIR करा दे सा फैमिली के उपर दस भी रहे भाजी के जिस तरीके उधरों आए ते परचे दे विच तुहाडा भी नाम शामिल करवा दिता गया। ते हैरानगी दी गल इह सीगी कि मैं ऑन जॉब सीगा बैंक दे विच, बैंक दे विच ईवन कैमराज लगे हुए सीगे, मैं कैमराज दे फ्रंट च उत्थे बैठा होया सीगा, लेकिन मैनूं शाम नूं पता लग्या कि FIR च मेरा नाम आ, मतलब इन्ना धक्का साडे नाल हुंदा रहा। और प्राइवेट सैक्टर च जिहड़ी आ छुट्टी लैणी बड़ी मुश्किल आ बैंकां दे विच जी, फिर मैनूं एक महीने की रिक्वेस्ट करनी पई पर सारे सीनियर्स नूं, एक महीने की मैनूं छुट्टी लै के ते थोड़ा साइड ते हो के जमानत करवाउणी पई, उस तो बाद फिर मैं ज्वाइन किया बैंक, उस तो बाद फिर एक FIR हो गई मेरे उपर, जबकि कोई मेरा उहदे च इनवॉल्वमेंट नहीं किसी तरह की कोई होंदी रही साड़ी। फिर मैं देखा कि सीनियर जेडे वह भी इतराज कर लग गए मेरे जो बैंकिंग के सीगे कि इस तरह नहीं चलेगा सिस्टम, फिर मैनू हार के रिजाइन करना पिया। और उस दिन असी कह सकते हैं कि जिहड़ी साडी अगली पीढ़ी है, जिदा अस तिने ब्रदर हाँ साडे हो चाचा जी ताई दे बच्चे, फिर असी फैसला लिया कि हूँ ये जो जवाब देने सू पीढ़ी इस राजनीति के मैदान उतरना पड़ेगा। साड़ी पहली पीढ़ी तो बाद फिर साडा मन बनया कि यह बहुत हो गया हूँ, मतलब सानू जवाब देने लिए इसे मैदान उतरना, क्योंकि 2007 तो 2009 तक तुसी एक हिसाब से पॉलिटिक्स छड़ चुके थे, चलो मैं अंदरले पास जाना भी नहीं है। मैं 2008 तो लैके 11-12 तक मैं बॉम्बे रहा, मैं 11 च इतने वापस आया और 12 च मैं आके एक साल अंदर अंदर जॉब छड़नी पई इतने। हुण जे असीं भरावां की गल कर लई, थोड़ी जी लाइटर गल्लां भी कर लई, क्योंकि अक्सर यह भी हुंदा कि भरा नाल खड़े ने तो बहुत वधिया चीज़ा हो जांदियां, पर जे पाड़ा साहब की असीं गल करिए, ਕਿਹੜੀਆਂ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਤੁਹਾਨੂੰ ਲੱਗਦੀਆਂ ਕਿ ਪਾੜਾ ਸਾਹਿਬ ਦੇ ਵਿੱਚ ਹੈਗੀਆਂ ਉਹ ਤੁਹਾਨੂੰ ਵੀ ਮੋਟੀਵੇਟ ਕਰਦੀਆਂ, ਕਿਉਂਕਿ ਤੁਸੀਂ ਦੋਵੇਂ ਭਰਾ ਹੋ ਉਹਨਾਂ ਦੇ? ਐਕਚੁਲੀ ਦੇਖੋ ਸਾਡੇ ਨਾ ਆਪਸੀ ਭਰਾਵਾਂ ਦਾ ਪਿਆਰ, ਨਹੀਂ ਤਾਂ ਜ਼ਿਆਦਾਤਰ ਤੁਸੀਂ ਦੇਖਿਆ ਹੋਏਗਾ ਰਾਜਨੀਤੀ ਦੇ ਖੇਤਰ ਦੇ ਵਿੱਚ ਭਰਾ ਭਰਾ ਦੇ ਖਿਲਾਫ਼ ਕਹਿੰਦਾ ਮੈਨੂੰ ਟਿਕਟ ਦੇ ਦਿਓ ਜੀ, ਇਹਦੀ ਕੱਟ ਦਿਓ, ਸਾਨੂੰ ਉਹੋ ਜਿਹਾ ਕੋਈ ਨਹੀਂ ਆ, ਅਸੀਂ ਇੱਕੋ ਗੱਡੀ ਦੇ ਵਿੱਚ ਸਵਾਰ ਹਾਂ ਸਾਰੇ, ਔਰ ਸਾਨੂੰ ਖੁਸ਼ੀ ਆ ਕਿ ਉੱਥੇ ਡਰਾਈਵਿੰਗ ਸੀਟ 'ਤੇ ਸਾਡੇ ਵੱਡੇ ਬ੍ਰਦਰ ਬੈਠੇ ਹੋਏ ਨੇ, ਅਤੇ ਜਿੱਥੇ ਉਹ ਗੱਡੀ ਮੰਜ਼ਿਲ 'ਤੇ ਪਹੁੰਚੇਗੀ ਅਸੀਂ ਸਾਰਿਆਂ ਨੇ ਪਹੁੰਚ ਜਾਣਾ, ਬਾਰੀਆਂ ਖੋਲ੍ਹ ਕੇ ਇਕੱਠੇ ਉਤਰਾਂਗੇ, ਜਿਸ ਮੰਜ਼ਿਲ 'ਤੇ ਉਤਰਾਂਗੇ, ਐਸਾ ਕੋਈ ਨਹੀਂ ਆ ਕਿ ਡਰਾਈਵਿੰਗ ਸੀਟ 'ਤੇ ਮੈਂ ਹੋਣਾ ਚਾਹੀਦਾ ਜਾਂ ਛੋਟਾ ਹੋਣਾ ਚਾਹੀਦਾ, ਸਾਨੂੰ ਇੱਦਾਂ ਬਹੁਤ ਇਸ ਗੱਲ ਦਾ ਮਾਣ ਆ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਪਿਆਰ ਇਤਫਾਕ ਇਸੇ ਤਰ੍ਹਾਂ ਬਣਿਆ ਰਹੇ, ਔਰ ਅਸੀਂ ਇੱਕ ਦੂਜੇ ਦੀਆਂ ਬਾਹਾਂ ਬਣ ਕੇ ਜਿਹੜਾ ਲੋਕਾਂ ਦੀ ਸੇਵਾ ਕਰਦੇ ਰਹੀਏ। ਔਰ ਜਿਹੜੀ ਤੁਸੀਂ ਗੱਲ ਕਹੀ ਹੈ ਇਹਨਾਂ ਤੋਂ ਸਿੱਖਣ ਦੀ, ਮੈਂ ਦੇਖਿਆ ਕਿ ਬਹੁਤ ਘੱਟ ਸਮੇਂ ਦੇ ਵਿੱਚ, ਮਤਲਬ 17 ਤੋਂ ਅੱਜ 5-6 ਸਾਲ ਦਾ ਸਮਾਂ ਹੋਇਆ, ਮੈਨੂੰ ਖੁਸ਼ੀ ਆ ਕਿ ਸਾਡੀ ਜਿੰਨੀ ਸੀਨੀਅਰ ਲੀਡਰਸ਼ਿਪ ਆ, ਚਾਹੇ ਉਹ ਅੱਜ ਪਾਰਟੀ ਦੇ ਪ੍ਰੈਜੀਡੈਂਟ ਰਾਜਾ ਵੜਿੰਗ ਜੀ ਨੇ, ਚਾਹੇ ਪਿੱਛੇ ਵੀ ਜਿੰਨੇ ਪ੍ਰਧਾਨ ਰਹੇ ਨੇ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਰੰਧਾਵਾ ਸਾਹਿਬ, ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜ਼ਿਆਦਾਤਰ ਤੁਸੀਂ ਦੇਖਿਆ ਕੋਈ ਵੀ ਸਰਕਾਰ ਆਉਂਦੀ ਇੱਥੇ ਮਿਨਿਸਟਰ ਸਭ ਤੋਂ ਵੱਧ ਹੁੰਦੇ ਨੇ, ਔਰ ਉਹਨਾਂ ਦੇ ਨਾਲ ਇਹਨਾਂ ਨੇ ਬੜਾ ਆਪਣਾ ਪਿਆਰ ਅਤੇ ਇਤਫਾਕ ਬਣਾ ਕੇ ਰੱਖਿਆ ਹੋਇਆ, ਕਦੀ ਉਹਨਾਂ ਨੂੰ ਬਾਈਪਾਸ ਨਹੀਂ ਕੀਤਾ, ਇੱਕ ਮਰਿਆਦਾ ਨਹੀਂ ਲੰਘੀ। ਪਰ ਸਭ ਅਖੀਰ 'ਤੇ ਤੁਹਾਡਾ ਜ਼ਿਕਰ ਕਰਦੇ ਚੱਲੀਏ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਬੰਦਾ ਦੇਖਦਾ ਨਾਲ ਦੀ ਨਾਲ, ਬਹੁਤ ਸਾਰੀਆਂ ਚੀਜ਼ਾਂ ਲਾਈਫ ਦੇ ਵਿੱਚ ਹੁੰਦੀਆਂ, ਪਰਿਵਾਰ ਦਾ ਸਾਥ ਜਿਹੜਾ ਉਹ ਇਮੋਸ਼ਨਲ ਕਰ ਦਿੰਦਾ ਬੰਦੇ ਨੂੰ, ਮੈਨੂੰ ਲੱਗਦਾ ਥੋੜ੍ਹੇ ਜਿਹੇ ਭਾਵੁਕ ਤੁਸੀਂ ਵੀ ਹੈਗੇ ਇਸ ਵੇਲੇ, ਕਿ ਕਿਉਂਕਿ ਪਰਿਵਾਰ ਦੇ ਨਾਲ ਬੈਠਣ ਦਾ ਵੀ ਸਮਾਂ ਤੁਸੀਂ ਦੱਸਦੇ ਹੋ ਕਿ ਉਸ ਤਰੀਕੇ ਨਾਲ ਨਹੀਂ ਮਿਲਦਾ, ਮੈਨੂੰ ਲੱਗਦਾ ਕਿ ਅੱਜ ਬੜੇ ਦਿਨਾਂ ਬਾਅਦ ਇੱਦਾਂ ਸਾਰੇ ਜਣੇ ਇਕੱਠੇ ਬੈਠੇ ਹੋਵੋਗੇ, ਅਤੇ ਇਹ ਜਿਹੜੀ ਸਟਰਗਲ ਹੈ ਇਹਦੇ ਵਿੱਚੋਂ ਅਖੀਰ 'ਤੇ ਇਹ ਚੀਜ਼ ਕਿ ਜਿਸ ਤਰੀਕੇ ਨਾਲ ਇਲਜ਼ਾਮ ਲੱਗਣੇ ਸ਼ੁਰੂ ਹੋ ਜਾਂਦੇ ਨੇ ਕਿ ਬਰਿੰਦਰ ਮੀਤ ਪਾੜਾ ਨੇ ਪੈਸਿਆਂ ਦਾ ਹੇਰ ਫੇਰ ਕੀਤਾ, ਵੀ ਇੱਥੇ ਸਮਾਂ ਜਿਹੜਾ ਤੁਸੀਂ ਬੱਸ ਸਟੈਂਡ ਬਣਾਇਆ ਜਾਂ ਹੋਰ ਸਮਾਨ, ਵੀ ਉਸ ਤਰੀਕੇ ਨਾਲ ਕਾਰਵਾਈਆਂ ਨਹੀਂ ਹੋਈਆਂ, ਲੱਗਦਾ ਕਿ ਆਪਣੇ ਬੰਦੇ ਵੀ ਕਈ ਵੇਲੇ ਉਹ ਕੋਸ਼ਿਸ਼ ਕਰਦੇ ਕਿ ਉਸ ਤਰੀਕੇ ਦੇ ਹਾਲਾਤ ਨਾ ਬਣ ਪਤਾ ਕਿ ਨਾ ਵਧੇ। ਮੇਰੇ ਕਿਸੇ ਵੀ ਆਪਣੇ ਬੰਦੇ ਨੇ ਕੋਸ਼ਿਸ਼ ਨਹੀਂ ਕੀਤੀ, ਈਵਨ ਮੈਂ ਇਹ ਕਹਿ ਸਕਦਾ ਕਿ ਵਿਰੋਧੀਆਂ ਨੇ ਵੀ ਕੋਈ ਬਹੁਤੀ ਕਿਸੇ ਨੇ ਵੀ ਮੇਰੇ 'ਤੇ ਐਲੀਗੇਸ਼ਨ ਨਹੀਂ ਲਾਇਆ, ਐਕਸੈਪਟ ਇੱਕ ਅੱਧੇ ਬੰਦੇ ਨੂੰ ਛੱਡ ਕੇ ਜੀ,
ਤੇ ਜੇ 100% ਕੋਈ ਤੁਹਾਡਾ ਕੋਈ ਵਿਰੋਧੀ ਨਾ ਹੋਵੇ ਫਿਰ ਤੇ ਤੁਸੀਂ ਰੱਬ ਬਣ ਗਏ ਤੇ ਜੇ ਵਿਰੋਧ ਤੇ ਵੇਖੋ ਮੈਂ ਬੰਦਾ ਆ ਤੇ ਜਿਹੜਾ ਮੇਰਾ ਓਪੋਨੈਂਟ ਆ ਉਹਨੇ ਵਿਰੋਧ ਕਰਨਾ ਬਣਦਾ ਉਹਦਾ ਬਟ ਮੈਂ ਇੱਕ ਖੁੱਲੀ ਕਿਤਾਬ ਆ ਸਾਡਾ ਪਰਿਵਾਰ ਮੈਂ ਜਿਸ ਦਿਨ ਤੁਹਾਨੂੰ ਪਤਾ ਪਹਿਲੇ ਦਿਨ ਵਿਜੀਲੈਂਸ 'ਚ ਗਿਆ ਮੈਂ ਉੱਥੇ ਜਾ ਕੇ ਬਾਹਰ ਨਿਕਲ ਕੇ ਇੱਕੋ ਗੱਲ ਕਹੀ ਸੀਗੀ ਕਿ ਮੈਂ PWD 'ਚ 150 ਕਰੋੜ ਦੀਆਂ ਸੜਕਾਂ ਬਣਾਈਆਂ ਨੇ ਮੈਂ ਫੂਡ ਸਪਲਾਈ ਮਹਿਕਮਾ ਸਭ ਤੋਂ ਕਰਪਟ ਮਹਿਕਮਾ ਇੱਦਾਂ ਹੀ ਹੈ ਨਾ ਮੈਂ ਫਿਰ ਤੁਹਾਡੇ ਕੈਮਰੇ ਦੀ ਵੀ ਕਹਿੰਦਾ ਕਿ 150 ਕਰੋੜ ਦੀਆਂ ਸੜਕਾਂ ਬਣਾਈਆਂ JE, SDO, ਐਕਸੀਅਨ SE ਠੇਕੇਦਾਰ ਫੂਡ ਸਪਲਾਈ ਆ ਇਹਨਾਂ ਨੂੰ ਮਤਲਬ ਜੀਂਦੇ ਜਾਗਦੇ ਨੇ ਸਰਕਾਰ ਬੈਠੀ ਆ ਇੱਕ 10 ਰੁਪਏ ਦਾ ਇਲਜ਼ਾਮ ਮੇਰੇ 'ਤੇ ਨਹੀਂ ਲੱਗ ਸਕਦਾ ਕਿਉਂਕਿ ਮੈਂ ਔਨ ਗਰਾਊਂਡ ਕੰਮ ਕਰਵਾਇਆ ਇਹਨਾਂ ਕੋਲ ਪ੍ਰੈਕਟੀਕਲੀ ਕੰਮ ਲਿਆ ਅਫਸਰਾਂ ਕੋਲ ਇੱਕ ਇੱਕ ਚੀਜ਼ ਸੜਕਾਂ ਦੇ ਉੱਤੇ ਜਾ ਕੇ ਸੂਏ ਮਾਰ ਲੈਣ ਕੁਛ ਕਰ ਲੈਣ ਮਤਲਬ ਇਹ ਇੱਕ ਟ੍ਰੈਂਡ ਬਣ ਗਿਆ ਕਿ ਲੀਡਰ ਹੁੰਦੇ ਹੀ ਕਰਪਟ ਨੇ ਪਰ ਮੈਂ ਫਿਰ ਪਰਮਾਤਮਾ ਕੋਲ ਡਰ ਕੇ ਕਹਿੰਦਾ ਜਿੰਨੀ ਦੇਰ ਰਾਜਨੀਤੀ ਕਰਨੀ ਆ ਚਾਹੇ ਉਹ ਮੈਨੂੰ ਲੋਕ 3 ਵਾਰੀ ਜਿਤਾ ਦੇਣ ਚਾਹੇ 6 ਵਾਰੀ ਜਿਤਾ ਦੇਣ ਚਾਹੇ 7 ਵਾਰੀ ਜਿਤਾ ਦੇਣ ਕਰਪਸ਼ਨ ਦਾ ਇਲਜ਼ਾਮ ਨਹੀਂ ਮੇਰੇ 'ਤੇ ਲੱਗੂਗਾ ਕਿਉਂਕਿ ਮੈਨੂੰ ਮੈਂ ਤੁਹਾਨੂੰ ਦੱਸਿਆ ਸੋਰਸ ਆਫ ਇਨਕਮ ਜਿੰਨੇ ਪੈਸੇ ਚਾਹੀਦੇ ਉਹਦੇ ਨਾਲੋਂ ਕਿਤੇ ਜ਼ਿਆਦਾ ਨੇ ਕਿਤੇ ਜ਼ਿਆਦਾ ਮੈਂ ਅੱਜ ਕਪੈਸਿਟੀ ਰੱਖਦਾ ਜਿਹੜੀ ਮਰਜ਼ੀ ਗੱਡੀ ਲੈਣ ਦੀ ਮੈਂ ਕਪੈਸਿਟੀ ਰੱਖਦਾ ਜਿਹੜਾ ਮਰਜ਼ੀ ਫਾਰਮ ਹਾਊਸ ਬਣਾਉਣ ਦੀ ਪਰ ਜੋ ਮੈਨੂੰ ਅਸੀਂ 3 ਭਰਾ ਫਾਦਰ ਸਾਹਿਬ 4 ਫੈਮਿਲੀਜ਼ ਬੈਠੀਆਂ ਇੱਕ ਕੋਠੀ ਸਾਂਝੀ ਪਾਈ ਆ ਇਕੱਠੀ ਪਾਈ ਆ ਪਹਿਲਾਂ ਫੈਸਲਾ ਸੀਗਾ ਮਦਰ ਕਹਿੰਦੇ ਅਸੀਂ ਕਿਹੜੇ ਬੈਠੇ ਰਹਿਣਾ 3 ਕੋਠੀਆਂ 3 ਭਰਾ ਪਾ ਲਓ ਅਸੀਂ 3 ਬਹਿ ਗਏ 3 ਆਪਦੀ ਵਾਈਫ ਵੀ ਬਹਿ ਗਈਆਂ ਮੈਂ ਵੱਡਾ ਸੀਗਾ ਅਸੀਂ ਫੈਸਲਾ ਕੀਤਾ ਮੈਂ ਕਿਹਾ ਆਪਾਂ 3 ਨੇ ਇਕੱਠੇ ਰਹਿਣਾ ਤੁਸੀਂ ਜੇ ਤੁਹਾਡੇ 'ਚ ਜੇ ਕੋਈ ਵੱਖ ਕਹਿੰਦੀ ਵੀ ਨਹੀਂ ਵੱਖਰੀ ਕੋਠੀ ਪਾਉਣੀ ਆ ਤੇ ਤੁਸੀਂ 3 ਵੱਖ ਹੋ ਜਾਓ ਅਸੀਂ ਇਕੱਠੇ ਰਹਿਣਾ ਅਸੀਂ ਉਹ ਘਰੇ ਉਹ ਕਹਿੰਦੇ ਜਿੱਥੇ ਤੁਸੀਂ ਅਸੀਂ ਉੱਥੇ ਰਹਿਣਾ ਅਸੀਂ ਵੱਖ ਕਿਉਂ ਜਾਣਾ ਔਰ ਇਹ ਫੈਸਲਾ ਘਰੇ ਮਦਰ ਆਉਂਦੀ ਕਿ ਮੈਂ ਕਿਹਾ ਤੁਸੀਂ ਛੱਡ ਦਿਓ ਇਹ ਸਾਡਾ 3 ਦਾ ਫੈਸਲਾ ਇਹ ਤੁਹਾਡਾ ਨਹੀਂ ਹੈ ਅਸੀਂ ਇਹ ਇਕੱਠਾ ਘਰ ਪਾਇਆ ਅੱਜ ਇਕੱਠੀ ਸਾਰੀ ਫੈਮਿਲੀ ਰਹਿ ਰਹੇ ਹਾਂ ਫਰਕ ਹੀ ਨਹੀਂ ਪਤਾ ਕਿਸੇ ਨੂੰ ਕਿਹਦੇ ਬੱਚੇ ਕਿਹਦੇ ਆ ਕਿਹਦੇ ਨਹੀਂ ਮਤਲਬ ਇੰਨਾ ਪਿਆਰ ਇੱਕ ਦੂਜੇ ਜਦੋਂ ਮੈਂ ਆਉਂਦਾ ਚੰਡੀਗੜ੍ਹੋਂ ਸਭ ਤੋਂ ਪਹਿਲਾਂ ਇਹਦੀ ਬੇਟੀਆਂ ਦੋਨੋਂ ਇਹਦੀਆਂ ਦੋਨੋਂ ਬੇਟੀਆਂ ਉਹ ਉੱਥੋਂ ਆ ਗਏ ਪਾਪਾ ਆ ਗਏ ਪਾਪਾ ਆ ਗਏ ਆਣ ਕੇ ਚੰਬੜ ਜਾਂਦੀਆਂ ਸੋ ਇਹ ਚੀਜ਼ਾਂ ਪੰਜਾਬ 'ਚੋਂ ਮਿਸਿੰਗ ਆ ਇਹ ਮਤਲਬ ਤੁਸੀਂ ਨਿਊਕਲੀਅਰ ਫੈਮਲੀਆਂ ਹੋ ਗਈਆਂ ਹਾਂਜੀ ਸਾਰੇ ਵੱਖੋ ਵੱਖ ਰਹਿਣਾ ਤੁਸੀਂ ਆਪਦੇ ਕੰਮਾਂ 'ਤੇ ਦੌੜੋ ਸਵੇਰੇ ਕੰਮ ਵਾਲੀ ਨੂੰ ਡੀਕਣਾ ਵੀ ਰੋਟੀ ਉਹ ਖਵਾਊਗੀ ਸਾਡੇ ਘਰੇ ਗੁਰੂ ਦੀ ਕਿਰਪਾ ਔਰ ਇਕੱਲਾ ਇਹ ਨਹੀਂ ਕਿ ਅਸੀਂ 3 ਭਰਾ ਜਾਂ ਫਾਦਰ ਸਾਹਿਬ ਆ ਤਾਇਆ ਜੀ ਆ ਤਾਏ ਦਾ ਬੇਟਾ ਸਾਰਾ ਦਿਨ ਇੱਥੇ ਰਹਿੰਦਾ ਚਾਚਾ ਜੀ ਨੇ ਸਾਡਾ ਜਿਹੜੇ ਤੁਹਾਨੂੰ ਦੱਸਿਆ ਦਾਦਾ ਜੀ ਦੇ ਛੋਟੇ ਉਹਨਾਂ ਦੇ ਸਰਦਾਰ ਮਨਜਿੰਦਰ ਸਿੰਘ ਸਰਿੰਦਰ ਸਾਰਿਆਂ ਦੇ ਇੱਕ ਇੰਨਾ ਸੋਹਣਾ ਸਿਸਟਮ ਹੈ ਸੋ ਸਭ ਤੋਂ ਇੰਪੋਰਟੈਂਟ ਗੱਲ ਇਹ ਆ ਕਿ ਤੁਸੀਂ ਹਰ ਚੀਜ਼ ਪ੍ਰਾਪਤ ਹੋ ਜਾਂਦੀ ਆ ਪਰ ਇੱਕ ਯੂਨਿਟੀ ਇੱਕ ਪਿਆਰ ਜਿਹੜਾ ਅੱਜ ਉਹ ਸਭ ਤੋਂ ਕਮੀ ਆ ਪੰਜਾਬ ਦੇ ਵਿੱਚ ਉਹ ਸਾਡੇ ਪਰਿਵਾਰ ਦੇ ਵਿੱਚ ਬਰਕਰਾਰ ਆ ਮੈਂ ਆਖਰੀ ਸਵਾਲ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੋ ਗਈਆਂ ਪਰ ਚਿੰਤਾ ਦੀ ਗੱਲ ਇਹ ਵੀ ਹੈ ਕਿ ਪੰਜਾਬ ਦਾ ਯੂਥ ਲਗਾਤਾਰ ਵਿਦੇਸ਼ਾਂ ਦਾ ਰੁੱਖ ਕਰ ਰਿਹਾ ਹੈਗਾ ਅਤੇ ਅਸੀਂ ਬਤੌਰ ਪੋਲੀਟੀਸ਼ੀਅਨ ਤੁਹਾਨੂੰ ਕੀ ਲੱਗਦਾ ਕੀ ਕਰ ਰਹੇ ਹਾਂ ਜਾਂ ਕੀ ਕਰਨਾ ਚਾਹੀਦਾ ਕਿਉਂਕਿ ਜੇ ਪੰਜਾਬ ਦਾ ਨੌਜਵਾਨ ਪੰਜਾਬ 'ਚ ਨਹੀਂ ਰਹੂਗਾ ਤਾਂ ਪੰਜਾਬ ਦਾ ਭਵਿੱਖ ਕਿਸ ਤਰੀਕੇ ਨਾਲ ਅਸੀਂ ਦੇਖ ਸਕਦੇ ਹਾਂ ਦੇਖੋ ਇਹ ਬੜੀ ਚਿੰਤਾ ਵਾਲੀ ਗੱਲ ਆ ਔਰ ਮੈਂ ਇਸ ਕਰਕੇ ਨਹੀਂ ਕਿ ਸਰਕਾਰ ਦੇ ਐਸਾ ਓਪੋਜੀਸ਼ਨ 'ਚ ਬੈਠੇ ਹਾਂ ਅਤੇ ਤਾਂ ਪਰ ਜੋ ਡਾਟਾ ਉਹਨੇ ਝੂਠ ਨਹੀਂ ਬੋਲਣਾ ਜਿਹੜੀ ਸਪੀਡ ਦੇ ਨਾਲ ਆਹ ਹੁਣ 1 ਸਾਲ ਦੇ ਅੰਦਰ ਲੋਕਾਂ ਨੇ ਮੂਵਮੈਂਟ ਸ਼ੁਰੂ ਕੀਤੀ ਹੈ ਨਾ ਬਾਹਰ ਜਾਣੀ ਮੇਰੇ ਸਾਹਮਣੇ ਉਹ ਪਰਿਵਾਰ ਨੇ ਜਿਨ੍ਹਾਂ ਨੂੰ ਮੈਂ ਸੋਚ ਵੀ ਨਹੀਂ ਸਕਦਾ ਕਿ ਇਹ ਵੀ ਬਾਹਰ ਜਾ ਸਕਦੇ ਆ ਉਹ ਆਪਦੀਆਂ ਸਾਰੀਆਂ ਪ੍ਰੋਪਰਟੀਆਂ ਵੇਚ ਕੇ ਅਤੇ ਬਾਹਰ ਦੀ ਤਿਆਰੀ ਕਰੀ ਬੈਠੇ ਔਰ ਜਾ ਰਹੇ ਆ ਮੈਂ ਕੱਲ੍ਹ ਇੱਕ ਫੇਸਬੁੱਕ ਖੋਲ੍ਹੀ ਉਹ ਬਟਾਲੇ ਦਾ ਸੀਗਾ ਕੋਈ ਮੈਂ ਨਾਂ ਭੁੱਲ ਗਿਆ ਉਹ ਕਾਫੀ ਕੋਈ ਮਹਿਲ ਪਾਇਆ ਸੀ ਉਹਨਾਂ ਨੇ ਉਹਨਾਂ ਦੀ 4ਵੀਂ ਪੀੜ੍ਹੀ ਪਤਾ ਨਹੀਂ ਮਾਈਕਲ ਨਾਂ ਕਿ ਕੀ ਆ ਉਹ ਬਾਹਰ ਜਾ ਕੇ ਸੈਟਲ ਹੋ ਗਏ ਅਤੇ ਉਹ ਖਤਮ ਹੋ ਗਈ ਉਹਨਾਂ ਦੀ ਲੈਗੇਸੀ ਬੜਾ ਪਰਿਵਾਰ ਸੀਗਾ ਵੱਡਾ ਬਟਾਲੇ ਦਾ ਉਹਦੇ ਲੋਹਾ ਮੁੱਕ ਗਿਆ ਸੀ ਉਹ ਏਡੀਆ ਮਹਿਲ ਖੜਾ ਕੀਤਾ ਸੀ ਉਹਨਾਂ ਨੇ ਸੋ ਇਹ ਚੀਜ਼ਾਂ ਪੰਜਾਬ ਦੇ ਵਾਸਤੇ ਬੜੀਆਂ ਚਿੰਤਾਜਨਕ ਆ ਇੱਕ ਪੀੜ੍ਹੀ ਜਦੋਂ ਚਲੇਗੀ ਉਹਦੀ ਅਗਲੀ ਪੀੜ੍ਹੀ ਉੱਥੇ ਜਦੋਂ ਪੈਦਾ ਹੋ ਗਈ ਉਹਨਾਂ ਦੀ ਪਿਛੋਕੜ ਖਤਮ ਹੋ ਜਾਣਾ ਪਰ ਇਹਦੇ 'ਚ ਹਾਂ ਇਹਨੂੰ ਰੋਕਿਆ ਕਿਵੇਂ ਜਾ ਸਕਦਾ ਆ ਉਹਦੇ ਸਭ ਤੋਂ ਜ਼ਰੂਰੀ ਆ ਕਿ ਸਾਨੂੰ ਇਹ ਸਮਝਣਾ ਚਾਹੀਦਾ ਕਿ ਪੰਜਾਬ ਦੇ ਯੂਥ ਨੂੰ ਵੀ ਖਾਸ ਕਰਕੇ ਕਿ ਜਦੋਂ ਅਸੀਂ ਆਪਦੇ ਇੱਥੇ ਪੰਜਾਬ ਦੇ ਵਿੱਚ ਬਹਿੰਦੇ ਹਾਂ ਅਤੇ ਅਸੀਂ ਕੰਮ ਨੂੰ ਹੱਥ ਨਹੀਂ ਲਾ ਕੇ ਰਾਜੀ ਅਸੀਂ ਪੁਰਾਣੇ ਜ਼ਮਾਨੇ 'ਚ ਵੇਖਿਆ ਰੇੜਿਆਂ ਦੇ ਉੱਤੇ ਪੱਠੇ ਲਿਆਉਣੇ ਜਾ ਕੇ ਆਪ ਕਹੀ ਵਾਹੁਣੀ ਮੈਂ ਖੁਦ ਰੇੜੇ ਦੇ ਜਦੋਂ ਪਾੜੇ ਰਹਿੰਦੇ ਰਹੇ ਅਸੀਂ ਮੈਂ ਟਰੈਕਟਰ ਵੀ ਚਲਾਉਂਦਾ ਰਿਹਾ ਖੇਤੀਬਾੜੀ ਵੀ ਕਰਦਾ ਰਿਹਾ ਰੇੜੇ 'ਤੇ ਅਸੀਂ ਪੱਠੇ ਆਪ ਲਿਆਉਂਦੇ ਰਹੇ ਹਿੱਕਣਾ ਉਹਨੂੰ ਅੱਗੇ ਕੱਟੇ ਨੂੰ ਜੋ ਕੇ ਅਤੇ ਇਹ ਉੱਤੇ ਬਹਿ ਜਾਣਾ ਪੱਠਿਆਂ ਦੇ ਉੱਤੇ ਸਾਰੇ ਇੱਕ ਪੰਜਾਬ ਦਾ ਕਲਚਰ ਸੀ ਨਾਓ ਦੈਟ ਇਜ਼ ਮਿਸਿੰਗ ਮੈਨੂੰ ਲੱਗਦਾ ਕਿ ਚਿੰਤਾ ਦੇ ਸ਼ਬਦ ਉਦੋਂ ਹੀ ਜ਼ਿਆਦਾ ਉੱਭਰ ਕੇ ਆਉਂਦੇ ਜਦੋਂ ਅਸੀਂ ਸੀ ਕਰ ਦਿੰਦੇ ਹਾਂ ਸਾਡਾ ਕਲਚਰ ਸੀ ਹਾਂ ਬੜੀ ਚਿੰਤਾ ਦੀ ਗੱਲ ਇਹ ਚਿੰਤਾ ਦੀ ਗੱਲ ਆ ਸੋ ਹੁਣ ਕੀ ਟ੍ਰੈਂਡ ਹੋ ਗਿਆ ਅਸੀਂ ਮੋਟਰਸਾਈਕਲਾਂ ਦੇ ਉੱਤੇ ਅਤੇ ਪੱਠੇ ਲਿਆਉਂਦੇ ਹਾਂ
ਅਸੀਂ ਜੇ ਸਾਡੇ ਕੋਲ ਇੱਕ ਕਿੱਲਾ ਜ਼ਮੀਨ ਆ ਅਤੇ ਅਸੀਂ ਬੁਲਟ ਖਿਲਾ ਰਿਹਾ ਹੁੰਦਾ ਅਤੇ 10 ਲੱਖ ਵਾਲਾ ਟਰੈਕਟਰ ਖਿਲਾਰ ਲੈਂਦੇ ਹਾਂ। ਸੋ ਇਹ ਗੱਲਾਂ ਜਿਹੜੀਆਂ ਬੜੀਆਂ ਚਿੰਤਾਜਨਕ ਨੇ ਕਿ ਫਲਾਣੇ ਨੇ 10 ਲੱਖ ਵਾਲਾ ਲਿਆਉਂਦਾ, ਮੈਂ 12 ਲੱਖ ਵਾਲਾ ਲਿਆਉਣਾ ਟਰੈਕਟਰ। ਇਹ ਗੱਲਾਂ ਖਰਾਬ ਕਰ ਰਹੀਆਂ ਸਾਡੇ ਮਾਹੌਲ ਨੂੰ, ਕਿਉਂਕਿ ਜਿਹੜਾ ਮਾਂ ਪਿਓ ਜਿਨ੍ਹਾਂ ਨੇ ਹੱਥੀਂ ਪੈਸੇ ਕਮਾਏ ਆ, ਚਾਹੇ ਉਹ 1.5 ਕਿੱਲਾ ਚਾਹੇ 2 ਕਿੱਲੇ ਜ਼ਮੀਨ ਆ, ਉਹ ਜਿਨ੍ਹਾਂ ਨੇ ਪੁਰਾਣੇ ਆਪਣੇ ਹੱਥੀਂ ਕੰਮ ਕੀਤਾ ਉਹ ਖੁਸ਼ ਸੀਗੇ ਉਨੇ 'ਚ ਵੀ, ਔਰ ਉਹ ਪਰਿਵਾਰ ਵੀ ਪਾਲਦੇ ਸੀ, ਦੁੱਧ ਵੀ ਵੇਚ ਕੇ ਆਪਦਾ, ਫੀਸਾਂ ਹਰ ਚੀਜ਼ ਦੁੱਧ ਤੋਂ ਚੱਲਦੀਆਂ ਸੀਗੀਆਂ। ਪਰ ਹੁਣ ਉਹ ਚੀਜ਼ਾਂ ਖਤਮ ਹੋ ਗਈਆਂ। ਸਾਡੀ ਜਿਹੜੀ ਨਵੀਂ ਪੀੜ੍ਹੀ, ਅਸੀਂ ਬਾਹਰ ਜਾਂਦੇ ਹਾਂ, ਬਾਹਰ ਜਾ ਕੇ ਰੈਸਟੋਰੈਂਟ 'ਤੇ ਭਾਂਡੇ ਵੀ ਮਾਂਜਦੇ ਹਾਂ, ਬਾਹਰ ਜਾ ਕੇ ਉਹ ਵਾਈਪਰ ਲੈ ਕੇ ਸਫਾਈ ਵੀ ਕਰਦੇ ਹਾਂ, ਇੱਥੇ ਸਾਨੂੰ ਸ਼ਰਮ ਆਉਂਦੀ ਆ। ਸੋ ਇਸ ਕਰਕੇ ਚਾਹੇ ਤੁਸੀਂ ਕਿਸੇ ਅਹੁਦੇ 'ਤੇ ਪਹੁੰਚ ਜਾਓ, ਜਿੰਨੀ ਦੇਰ ਤੱਕ ਆ ਜਿਹੜੇ ਰੱਬ ਨੇ ਹੱਥ ਦਿੱਤੇ ਅਸੀਂ ਕੰਮ ਨਹੀਂ ਨਾ ਕਰਦੇ, ਅਤੇ ਜੇ ਤੁਸੀਂ ਇਹ ਕਹੋ ਕਿ ਸਰਕਾਰਾਂ ਇਹ ਚੀਜ਼ ਨੂੰ ਰੋਕ ਦੇਣਗੀਆਂ ਜਾਂ ਸਰਕਾਰਾਂ ਕੋਈ ਅੱਲਾ ਦੀਨ ਦਾ ਚਿਰਾਗ ਕਰਨਗੀਆਂ ਅਤੇ ਬੰਦੇ ਬਾਹਰ ਜਾਣੋਂ ਰੁਕ ਜਾਣਗੇ, ਇਹ ਸੰਭਵ ਨਹੀਂ ਆ। ਇਹ ਬਹੁਤ ਘੱਟ ਲੀਡਰ ਇਹ ਗੱਲ ਕਹਿਣਗੇ ਕਿ ਵੀ ਨਹੀਂ ਯਾਰ ਵੋਟਾਂ ਲੈਣੀਆਂ। ਮੈਂ ਸੱਚਾਈ ਜਿਹੜੀ ਬਿਆਨ ਕਰਨੀ ਸਾਨੂੰ ਬੜੀ ਜ਼ਰੂਰੀ ਆ, ਕਿਉਂਕਿ ਸਾਡੇ ਹੀ ਭੈਣ ਭਰਾ ਬਾਹਰ ਜਾ ਰਹੇ ਆ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੋਣ, ਹੈ ਤਾਂ ਯਾਰ ਸਾਡੇ ਭੈਣ ਭਰਾ ਨੇ ਪੰਜਾਬੀ। ਜੇ ਇੱਥੋਂ ਜੇ ਚੀਜ਼ਾਂ ਖਤਮ ਹੋ ਗਈਆਂ, ਹੁਣ ਤੁਸੀਂ ਦੁਆਬੇ ਚਲੇ ਜਾਓ ਹੁਸ਼ਿਆਰਪੁਰ ਸਾਈਡ 'ਤੇ, ਤਾਂ ਉੱਥੇ ਕਿਹੜੇ ਲੋਕ ਰਹਿ ਰਹੇ ਕੋਠੀਆਂ ਦੇ ਵਿੱਚ, ਤਿਗਾੜੀ ਉਹਨਾਂ ਦਾ ਕਲਚਰ ਖਤਮ ਹੋ ਗਿਆ, ਉਹਨਾਂ ਦੀ ਸਾਰੀ ਉਹ ਪਿਛੋਕੜ ਖਤਮ ਹੋ ਰਿਹਾ। ਸੋ ਮੈਂ ਯੂਥ ਨੂੰ ਬੇਨਤੀ ਕਰਦਾ ਹਾਂ ਕਿ ਇੱਥੇ ਵੀ ਬਹੁਤ ਕੁਛ ਆ। ਹਾਂ, ਇਨਫੈਕਟ ਜਿਹੜਾ ਮਾਹੌਲ ਇੱਥੇ ਹੁਣ ਕ੍ਰੀਏਟ ਹੋਇਆ ਪਿਆ ਪਿਛਲੇ ਸਾਲ ਤੋਂ ਲਾ ਐਂਡ ਆਰਡਰ ਦਾ, ਜਿਸ ਤਰ੍ਹਾਂ ਇੱਥੇ ਗੋਲੀਆਂ ਚੱਲ ਰਹੀਆਂ, ਜਿਸ ਤਰ੍ਹਾਂ ਕਤਲ ਹੋ ਰਿਹਾ, ਉਹ ਚਿੰਤਾਜਨਕ ਆ। ਜੇ ਤੁਸੀਂ ਇਸ ਚੀਜ਼ ਨੂੰ ਇਹ ਸਰਕਾਰ ਦੇ ਹੱਥ 'ਚ ਆ ਕਿ ਤੁਸੀਂ ਇੱਕ ਵਧੀਆ ਐਟਮੋਸਫੇਅਰ ਦਿਓ, ਜਦੋਂ ਵਧੀਆ ਐਟਮੋਸਫੇਅਰ ਦਿਓਗੇ, ਬਾਹਰਲੀ ਇੰਡਸਟਰੀਜ਼ ਉਸ ਸਟੇਟ 'ਚ ਪਲਾਇਨ ਕਰਨਗੀਆਂ, ਉੱਥੇ ਪਹੁੰਚਣਗੀਆਂ, ਉੱਥੇ ਇਨਵੈਸਟਮੈਂਟਸ ਹੋਣਗੀਆਂ, ਉੱਥੇ ਜੋਬ ਦੀ ਜਨਰੇਟ ਹੋਣਗੀਆਂ, ਔਰ ਯੂਥ ਨੂੰ ਇੱਕ ਕੰਮ ਕਰਨ ਦਾ ਮੌਕਾ ਮਿਲੇਗਾ। ਜੇ ਮੰਨ ਲਓ ਅਸੀਂ 10 ਜਣੇ ਹਾਂ, 3 ਬੰਦਿਆਂ ਨੂੰ ਯੂ ਪ੍ਰਾਈਵੇਟ ਸੈਕਟਰ ਚੰਗੀ ਜੋਬ ਮਿਲਦੀ ਹੈ, 7 ਮੋਟੀਵੇਟ ਹੋਣਗੇ, ਉਹ 3 ਉਹਨਾਂ ਨੂੰ ਮੋਟੀਵੇਟ, ਯਾਰ ਮੈਂ ਇੱਥੇ ਵਧੀਆ ਆ, ਤੁਹਾਨੂੰ ਵੀ ਉੱਥੇ ਲਵਾਉਣਾ। ਸੋ ਦਿਸ ਇਜ਼ ਦਾ ਵੇ ਕਿ ਉਹ ਬੰਦੇ ਉੱਥੇ ਫਿਰ ਕੰਮ ਕਰਨਾ ਸ਼ੁਰੂ ਕਰਨਗੇ, ਬਾਹਰ ਦਾ ਇੰਟਰਸਟ ਘਟੇਗਾ। ਬਟ ਬਦਕਿਸਮਤੀ ਇਹ ਆ ਕਿ ਇੱਥੋਂ ਇੰਡਸਟਰੀ ਨਿਕਲ ਕੇ ਆ, ਹੁਣ ਪਿੱਛੇ ਵੀ ਖਬਰ ਆਈ ਸੀ UP ਨੂੰ ਜਾ ਰਹੀ ਆ, ਕੋਈ ਹਿਮਾਚਲ ਨੂੰ ਜਾ ਰਹੀ ਆ, ਕਿਉਂਕਿ ਇੱਥੇ ਐਕਸਟ੍ਰੈਕਸ਼ਨ ਕਾਲਸ ਬਹੁਤ ਆ ਰਹੀਆਂ, ਇੱਥੇ ਪੈਸਿਆਂ ਦੀ ਡਿਮਾਂਡਾਂ, ਗੋਲੀਆਂ, ਮਤਲਬ ਦਿਸ ਇਜ਼ ਦਾ ਮੇਨ ਫੈਕਟਰ ਜਿਹਦੇ ਕਰਕੇ ਯੂਥ ਜਿਹੜਾ ਉਹ ਬਾਹਰ ਨੂੰ ਭੱਜ ਰਿਹਾ। ਇੱਥੇ ਇੰਡਸਟਰੀ ਨਹੀਂ ਆ ਰਹੀ, ਇੱਥੇ ਜੋਬ ਕ੍ਰੀਏਟ ਨਹੀਂ ਹੋ ਰਹੀਆਂ, ਦੈਟ ਇਜ਼ ਦਾ 1 ਫੈਕਟਰ। ਔਰ ਦੂਸਰਾ ਉਹੀ ਕਿ ਅਸੀਂ ਹੱਥੀਂ ਕੰਮ ਕਰਨਾ ਸਿੱਖੀਏ, ਚਾਹੇ 2 ਕਿੱਲੇ ਜ਼ਮੀਨ ਆ ਚਾਹੇ 3 ਕਿੱਲੇ, ਮਿਹਨਤ ਕਰੋ, ਪੰਜਾਬ ਦੇ ਵਿੱਚ ਸਾਰਾ ਕੁਛ ਹੀ ਹੈਗਾ। ਬਹੁਤ ਸ਼ੁਕਰੀਆ ਪਾਲਾ ਸਾਹਿਬ, ਅਤੇ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ। ਮੈਨੂੰ ਲੱਗਦਾ ਕਿ ਅੱਜ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਹੋਈਆਂ ਜਿਹੜੀਆਂ ਅੱਗੇ ਕਦੇ ਨਹੀਂ ਹੋਈਆਂ। ਅੱਗੇ ਜ਼ਿਆਦਾਤਰ ਇਹ ਹੁੰਦਾ ਸੀਗਾ ਕਿ ਪੋਲੀਟੀਕਲ ਜ਼ਿਆਦਾ ਗੱਲਾਂ ਬਾਤਾਂ ਅਸੀਂ ਕਰਦੇ ਸੀ, ਤੁਹਾਡੇ ਨਾਲ ਅੱਜ ਪਰਿਵਾਰ ਨਾਲ ਮੁਲਾਕਾਤ ਕਰਕੇ ਲੋਕਾਂ ਨੂੰ ਵੀ ਸਮਝ ਆਈ ਹੋਣੀ ਹੈ ਕਿ ਇੱਕ ਪੋਲੀਟੀਸ਼ੀਅਨ ਦੀ ਜ਼ਿੰਦਗੀ ਜਿਹੜੀ ਆ ਉਹ ਇੰਨੀ ਆਸਾਨ ਵੀ ਨਹੀਂ ਹੁੰਦੀ ਜਿੰਨੀ ਆਸਾਨੀ ਦੇ ਨਾਲ ਅਸੀਂ ਫੇਸਬੁੱਕ ਜਾਂ ਸੋਸ਼ਲ ਮੀਡੀਆ 'ਤੇ ਕਮੈਂਟ ਕਰ ਦਿੰਦੇ ਹਾਂ। ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਥੈਂਕ ਯੂ ਭੁੱਗਲ ਸਰ। ਤਾਂ ਗੱਲਾਂ ਬਾਤਾਂ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਸਮਝਣ ਵਾਲੀਆਂ ਅਤੇ ਸਿੱਖਣ ਵਾਲੀਆਂ ਮਿਲੀਆਂ ਨੇ ਕਿ ਜਿਹੜੀਆਂ ਸਾਡੀ ਜ਼ਿੰਦਗੀ 'ਤੇ ਅਸਰ ਪਾ ਸਕਦੀਆਂ ਨੇ। ਇਸ ਸਫ਼ਰ ਜ਼ਿੰਦਗੀ ਪ੍ਰੋਗਰਾਮ ਦੇ ਜ਼ਰੀਏ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਤੱਕ ਕੁਝ ਅਜਿਹੀਆਂ ਕਹਾਣੀਆਂ, ਅਜਿਹੇ ਕਿੱਸੇ ਅਤੇ ਅਜਿਹੀਆਂ ਚੀਜ਼ਾਂ ਲੈ ਕੇ ਆਈਏ ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਆਮ ਤੌਰ 'ਤੇ ਜਿਹੜੀਆਂ ਸਾਨੂੰ ਚੀਜ਼ਾਂ ਨਜ਼ਰ ਆ ਰਹੀਆਂ ਨੇ ਉਹ ਆਮ ਨਹੀਂ ਹੁੰਦੀਆਂ, ਉਹਦੇ ਪਿੱਛੇ ਬਹੁਤ ਖਾਸ ਕਾਰਨ ਵੀ ਹੁੰਦੇ ਨੇ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਬਹੁਤ ਸਾਰੀਆਂ ਕਹਾਣੀਆਂ ਅਪਸ ਐਂਡ ਡਾਊਨਸ ਹੁੰਦੇ ਨੇ, ਉਹਨਾਂ ਦੇ ਜ਼ਰੀਏ ਹੀ ਇੱਕ ਵਿਅਕਤੀ ਜਿਹੜਾ ਇੱਕ ਮੁਕਾਮ ਹਾਸਲ ਕਰਦਾ। ਤੁਸੀਂ ਅੱਜ ਦੇ ਇਸ ਪ੍ਰੋਗਰਾਮ ਬਾਰੇ ਕੀ ਸੋਚਦੇ ਹੋ, ਆਪਣੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਸਾਂਝੇ ਕਰਿਓ। ਫਿਲਹਾਲ ਤੁਹਾਡੇ ਤੋਂ ਅਗਲਣੀ ਹੈ, ਬਹੁਤ ਬਹੁਤ ਧੰਨਵਾਦ।